वाहिगुरु जी की फतेह। जुग जुग अटल चबर तखत दे मालक दसा गुरु साहिबान जी की आत्मक जोत धन धन साहिब श्री गुरु ग्रंथ साहिब जी महाराज सच्चे पातशाह जी की निघी गोद विच जुड़ बैठी गुरु रूप गुरु प्यारी सत्संग जीओ सतगुरु पासो बख्शी हुई फतेह प्रवान करो जी। वाहिगुरु जी का खालसा वाहिगुरु जी की फतेह। सतगुरु जी ने बड़ा ही दुर्लभ अते अणमुला मानस जामा बख्शिया है। बड़े ही लंबे समय तो बाद इस मनुखी जामे की प्राप्ति होंदी है। गुरबाणी गुरु का यह वचन है। मनुखी जामे दे विच आउण तो बाद गुरमत दे रस्ते की प्राप्ति होनी जा वो रस्ता मिल जाना ये बहुत औखा है, क्योंकि मन जिहड़ा है वह जोत स्वरूप है, जो इस देही नूं चला रहा है, जो इस देही दे विच सवासां दा धन लैके आया होया है वह मन है, और वह जोत स्वरूप है, प्रकाश की देही है। एक उहनूं इह दुनियावी देही मिली हुई है। हुण जिन्नी देर तक यह देही नहीं मिलती ओही जिहड़ा मन है वह बखरियां बखरियां होर दूजियां देहियां जिन्हां नूं गुरबाणी विच 84 लख जून कहा गया उहदे विच सफर करता है। गुरु ग्रंथ साहिब जी की बाणी दे विच वचन आया है, कई जन्म पए कीट पतंगा, कई जन्म गज मीन कुरंगा, कई जन्म पंखी सर्प होयो, कई जन्म हैवर बिरख जोयो। जिहड़ा जोत स्वरूपी मन है वह इस तरह 84 लख जून के बख बख आकारा दे विच बख बख कपड़िया दे विच इस काया नूं कपड़े का नाम दस्सिया होया वह सफर करता रहिंदा है। जिहड़ी जून दे विच जिन्ना कु ज्ञान रब ने पाया होया उस परमेशर ने पाया है। जिस तरह आप देखते हैं कि जिहड़े जानवर है, जिस तरह कोई कुत्ता है उसनू भी ज्ञान, उसनू भुख लगती है, वह भुख दे विच आ के रोटी खाता है, दुध पीता है। जे उसनू आप डंडा मारते हैं तो उस दे विच ज्ञान है, वह आपकी जान को बचाता। छोटिया छोटिया कीड़िया है वह भी देखो आपकी खुड बना, कीड़ी तुरी जाती होवे तुसी उहदे अगे आपकी एक उंगली रख लो, थोड़ी उंगली नूं देख के भाप के वह वापस मुड़ जाती है। उहदे विच भी ज्ञान, पशु विच भी ज्ञान, इस तरह पंछियां दे विच भी ज्ञान है। देखो वह उड़दे आ, बैठते आ, कदे किसी रुख ते बैठते आ, जिहड़ा वह आपदा घर बनाउंदे आ वह भी तिनका तिनका लिया के वह भी देखो ज्ञान द्वारा ही बनाउंदे आ। छोटिया छोटिया मक्खियां आप देखते हैं किवें वख वख फुलां दे विचो रस चूस के उसका शहद बनाउंदियां ने। ज्ञान सारिआं नूं दित्ता होया है, चाहे को पंछी है, चाहे को पशु है, चाहे को छोटे तो छोटे कीट पतंगे है। देखो हर कोई भी जिहड़ा भी जीव आ, चाहे छोटे तो छोटा मच्छर क्यों ना होवे, आप दी जान उस नूं प्यारी है। तुसीं उहनूं मारन लगो एक बारी उड के भज के आप दा बचा करदा, जे ज्ञान है तां ही बचा करदा। पर दूजे पासे फिर यह क्या है कि जिहड़ा मनुखी जन्म है इसनू सब तो वध ज्यादा ज्ञान बख्शिश किया होया, इहदे बराबर दा ज्ञान किसी होर जून दे विच नहीं है। जिन्नी देर तक आप इस मनुखी जन्म दे विच नहीं सी आए, यह साडी जिहड़ी मन रूपी काया है, यह जिहड़ी प्रकाश रूपी काया है, यह वक्खरियां वक्खरियां देहियां पलट रही सी, क्योंकि नाम अते सच
ਇਹਦੇ ਵਿੱਚ ਸਾਡੀ ਬਿਰਤੀ ਜਿਹੜੀ ਆ ਉਹ ਨਾ ਹੋਣ ਕਰਕੇ ਆਪਣੀ ਬਿਰਤੀ ਰਹੀ ਵਿਕਾਰਾਂ ਦੇ ਵਿੱਚ, ਆਪਣੀ ਬਿਰਤੀ ਰਹੀ ਪਰਿਵਾਰ ਦੇ ਵਿੱਚ, ਧਨ ਜੋੜਨ ਵਿੱਚ, ਬੱਚੇ ਪਾਲਣ ਵਿੱਚ, ਆਪ ਦੇ ਉਦਰ ਨੂੰ ਪਾਲਣ ਦੇ ਵਿੱਚ, ਇਹੀ ਬਿਰਤੀ ਹੈ ਹਰੇਕ ਮਨੁੱਖ ਦੀ। ਇਸੇ ਬਿਰਤੀ ਦੇ ਵਿੱਚ ਦੁਨੀਆ ਤੁਰੀ ਫਿਰਦੀ ਹੈ। ਕੋਈ ਪਰਿਵਾਰ ਨੂੰ ਪਾਲਣ ਲਈ ਤੁਰਿਆ ਫਿਰਦਾ ਹੈ, ਕੋਈ ਆਪਦੇ ਸਰੀਰ ਨੂੰ ਪਾਲਣ ਲਈ ਤੁਰਿਆ ਫਿਰਦਾ ਹੈ, ਕੋਈ ਗਾਹਾਂ ਆਉਣ ਵਾਲੇ ਦਿਨਾਂ ਦੀ ਫਿਕਰ ਵਿੱਚ ਤੁਰਿਆ ਫਿਰਦਾ ਹੈ, ਕੋਈ ਖੁਸ਼ੀ ਦੇ ਵਿੱਚ, ਕੋਈ ਗਮੀ ਵਿੱਚ। ਇਹੀ ਬਿਰਤੀ ਹੈ। ਹੁਣ ਇਸੇ ਬਿਰਤੀ ਵਿੱਚ ਹੀ ਕੁਛ ਸਿਆਣੇ ਜੀਵ ਹੁੰਦੇ ਨੇ, ਉਹ ਕਹਿੰਦੇ ਭਾਈ ਅਸੀਂ ਤਾਂ ਚੰਗੇ ਕੰਮ ਕਰਦੇ ਹਾਂ। ਉਹ ਸਿਆਣਪ ਤੋਂ ਥੋੜ੍ਹੇ ਜਿਹੇ ਦੂਰ ਹੁੰਦੇ ਨੇ, ਉਹ ਕਹਿੰਦੇ ਭਾਈ ਅਸੀਂ ਤਾਂ ਮਾੜੇ ਚੰਗੇ ਦੋਨੋਂ ਕਰ ਲਈਦੇ ਆ ਜੋ ਦਿਲ ਕਰੇ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੀ ਹੈ ਵੀ ਚਾਹੇ ਚੰਗੇ ਕੰਮ ਕਰਦਾ ਚਾਹੇ ਮਾੜੇ ਕਰਦਾ, ਜੇ ਨਾਮ ਦੀ ਪਹਿਚਾਣ ਨਹੀਂ ਹੈਗੀ ਫਿਰ ਦਰਗਾਹ ਦੇ ਵਿੱਚ ਜਗ੍ਹਾ ਨਹੀਂ ਹੈਗੀ। ਚੰਗਿਆਂ ਦੀ ਵੀ ਜਗ੍ਹਾ ਦੁਨੀਆਂ ਵਿੱਚ ਹੀ ਆ, ਮਾੜਿਆਂ ਦੀ ਵੀ ਦੁਨੀਆਂ ਦੇ ਵਿੱਚ ਹੀ ਆ। ਜਿਨ੍ਹਾਂ ਨੂੰ ਨਾਮ ਦੀ ਪਹਿਚਾਣ ਹੈ, ਨਾਮ ਦੇ ਵਿੱਚ ਆ ਗਏ, ਨਾਮ ਦੇ ਹੁਕਮ 'ਚ ਆ ਗਏ, ਉਹਨਾਂ ਦੀ ਜਗ੍ਹਾ ਸੱਚਖੰਡ 'ਚ ਹੈ। ਚੰਗਿਆਈ ਤਾਂ ਜਿੰਨੀ ਮਰਜ਼ੀ ਇਕੱਠੀ ਕਰ ਲਓ। ਇੱਥੋਂ ਤੱਕ ਬਾਣੀ ਵਿੱਚ ਵਚਨ ਕਰ ਦਿੱਤਾ, ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕੇ ਜਾਈ। ਕਿਉਂਕਿ ਕਹਿੰਦੇ ਪੁੰਨ ਦਾਨ ਕਰਕੇ, ਚੰਗਿਆਈਆਂ ਕਰਕੇ ਵੀ ਜੀਵ ਨੂੰ ਹਉਮੈ ਆ ਜਾਂਦੀ ਹੈ, ਹਉਮੈ ਤੋਂ ਰਹਿਤ ਨਹੀਂ ਹੁੰਦਾ। ਕਿਸੇ ਦਾ ਚਾਰ ਭਲਾ ਕਰ ਦੂਗਾ, ਚਾਰ ਜੀਆਂ ਦਾ ਭਲਾ ਕਰ ਦੂਗਾ, ਉਸੇ ਭਲੇ ਦੇ ਵਿੱਚੋਂ ਆਪਦੀ ਵਡਿਆਈ ਲੋਚਦਾ। ਜੇ ਕੋਈ ਚਾਰ ਜੀਵ ਰਲ ਕੇ ਉਹਨੂੰ ਆਗੂ ਬਣਾ ਦੇਣ ਵੀ ਚੱਲ ਤੈਨੂੰ ਸਰਪੰਚ ਬਣਾਉਣੇ ਆ, ਤੈਨੂੰ ਪ੍ਰਧਾਨ ਬਣਾਉਣੇ ਆ, MLA ਬਣਾਉਣੇ ਆ, ਤਾਂ ਵੀ ਹਉਮੈ ਵਿੱਚ ਆ ਜਾਂਦਾ ਵੀ ਦੇਖੋ ਮੈਨੂੰ ਤਾਂ ਲੋਕ ਚਾਹੁੰਦੇ ਬਹੁਤ। ਔਰ ਜਿਹੜੀ ਬਰਿਆਈ ਹੈ, ਬਰਿਆਈ ਦਾ ਤਾਂ ਅੰਤ ਆਪਾਂ ਨੂੰ ਪਤਾ ਹੀ ਆ ਵੀ ਮਾੜਾ ਹੀ ਹੁੰਦਾ। ਸੋ ਚੰਗਿਆਈ ਅਤੇ ਬਰਿਆਈ ਦੋਨੋਂ ਰੋਗ ਨੇ ਜੇ ਜੀਵ ਨਾਮ ਦੇ ਵਿੱਚ ਨਹੀਂ ਆਇਆ। ਮਹਾਰਾਜ ਕਹਿੰਦੇ ਚੰਗਿਆਈਆਂ ਬੁਰਿਆਈਆਂ ਦੇ ਵਿੱਚ ਫਸਿਆ ਹੋਇਆ 84 ਲੱਖ ਜੂਨ ਦਾ ਭੋਗ ਭੋਗਦਾ ਹੈ, ਅਤੇ ਫਿਰ ਹਰ ਇੱਕ ਜੂਨ ਦੇ ਵਿੱਚ ਜਿੰਨਾ ਕੁ ਗਿਆਨ ਸੀ, ਜਿੰਨਾ ਕੁ ਹਰ ਇੱਕ ਜੂਨ ਦੇ ਵਿੱਚ ਦਰਦ ਮਹਿਸੂਸ ਕੀਤਾ, ਉੱਥੇ ਧੱਕੇ ਮਹਿਸੂਸ ਕੀਤੇ। ਬਰਾਗ ਤਾਂ ਹਰ ਕੋਈ ਕਰਦਾ। ਜੇ ਆਪਾਂ ਜਾਨਵਰ ਨੂੰ ਠੰਡ ਦੇ ਵਿੱਚ ਖੁੱਲ੍ਹਾ ਛੱਡ ਦਈਏ, ਬਾਹਰ ਠੰਡ ਹੋਵੇ, ਕੋਰਾ ਹੋਵੇ, ਦੇਖੋ ਉਹ ਵੀ ਜਾਨਵਰ ਵੀ ਬਰਾਗ ਕਰਦਾ, ਉਸ ਦੇ ਅੰਦਰ ਵੀ ਫੁਰਨੇ ਆਉਂਦੇ ਆ ਵੀ ਮੈਂ ਕਿੱਥੇ ਖੜਿਆ। ਜੇ ਗਰਮੀ ਦੇ ਵਿੱਚ ਛੱਡ ਦਈਏ, ਗਰਮੀ ਦੇ ਵਿੱਚ ਵੀ ਬਰਾਗ ਕਰਦਾ। ਜੇ ਜਾਨਵਰ ਨੂੰ ਤੁਸੀਂ ਕੋਈ ਦਾਣਾ ਨਾ ਪਾਉਂਗੇ, ਉਹਦਾ ਭੋਜਨ ਨਾ ਦਿਉਂਗੇ, ਤਾਂ ਵੀ ਬਰਾਗ ਕਰਦਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਜੂਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਜਿੰਨਾ ਕੁ ਗਿਆਨ ਸੀ ਉਹਨਾਂ ਬਰਾਗ ਕਰਦਾ ਰਿਹਾ ਵੀ ਸੱਚੇ ਪਾਤਸ਼ਾਹ ਕਿੱਥੇ ਫਸਾਤਾ ਮੈਨੂੰ, ਮੈਨੂੰ ਇੱਥੋਂ ਕੱਢ, ਹੇ ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰ, ਮੈਨੂੰ ਆਪਦੇ ਘਰ ਲੈ ਜਾ। ਜਿੰਨਾ ਕੁ ਬਰਾਗ ਸੀ, ਚਾਹੇ ਕੀੜਿਆਂ ਦੀ ਜੂਨ 'ਚ ਸੀ, ਚਾਹੇ ਰੁੱਖ ਦੀ ਜੂਨ 'ਚ ਸੀ, ਮਹਾਰਾਜ ਕਹਿੰਦੇ ਹਰ ਜਨਮ ਦੇ ਵਿੱਚ ਬਰਾਗ ਕਰਦਾ ਰਿਹਾ ਵੀ ਸੱਚੇ ਪਾਤਸ਼ਾਹ ਕੱਢ ਦੇ ਮੈਨੂੰ, ਵੀ ਕੋਈ ਇਹੋ ਜਿਹਾ ਜਾਮਾ ਬਖਸ਼ ਦੇ ਵੀ ਮੈਂ ਨਿਕਲ ਦਿਆਂ। ਫਿਰ ਅਗਲੀ ਜੂਨ ਵਿੱਚ ਗਿਆ, ਫਿਰ ਅਗਲੀ ਜੂਨਾਂ ਵਿੱਚ ਗਿਆ, ਅਤੇ ਮਹਾਰਾਜ ਕਹਿੰਦੇ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਹਾਰਦਾ ਰਿਹਾ। ਅਤੇ ਫਿਰ ਗੁਰਬਾਣੀ ਗੁਰੂ ਕਹਿੰਦੇ ਵੀ ਇੱਕ ਦਿਨ ਐਸਾ ਆਇਆ, ਬੜੀਆਂ ਜੂਨਾਂ, ਬੜੇ ਜਨਮਾਂ ਅਤੇ ਬੜੇ ਯੁੱਗਾਂ ਤੋਂ ਬਾਅਦ ਕਹਿੰਦੇ ਚਿਰੰਕਾਲ ਪਾਈ ਦੁਰਲਭ ਦੇ, ਬੜੇ ਸਮੇਂ ਤੋਂ ਬਾਅਦ ਮਹਾਰਾਜ ਨੇ ਤੇਰੀਆਂ ਅਰਦਾਸਾਂ ਸੁਣੀਆਂ, ਤੇਰੇ 'ਤੇ ਵਿਸ਼ਵਾਸ ਕਰ ਲਿਆ ਵੀ ਚੱਲ ਠੀਕ ਹੈ, ਹੁਣ ਤੈਨੂੰ ਮਾਨਸ ਜਾਮੇ ਦਾ ਮੌਕਾ ਦਿੰਦੇ, ਕਰਮ ਬਣਾ ਕੇ ਦਿੰਦੇ, ਮਾਨਸ ਜਾਮੇ ਦੀ ਉਮਰ ਦੇ ਦਿੰਦੇ, ਮਾਨਸ ਜਾਮੇ ਦੀਆਂ ਸਹੂਲਤਾਂ ਵੀ ਦੇ ਦਿਆਂਗੇ, ਚਲੋ ਪਰਿਵਾਰ, ਟੱਬਰ, ਜ਼ਮੀਨ ਜਾਇਦਾਦ ਜੋ ਮਾਨਸ ਜਾਮੇ ਵਿੱਚ ਚਾਹੀਦਾ ਹੁੰਦਾ ਸਾਰਾ ਕੁਛ ਦੇ ਦਿੰਦੇ ਹਾਂ। ਅਤੇ ਦਿੱਤਾ ਕਿਸ ਵੰਡੇ, ਜਿਹੜੀਆਂ ਜੂਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਸਿਮਰਨ ਕਰਦਾ ਰਿਹਾ ਰੱਬ ਦਾ, ਜਿੰਨਾ ਕੁ ਗਿਆਨ ਸੀ ਨਾ, ਇਕੱਲਾ ਬੰਦਾ ਹੀ ਨਹੀਂ ਸਿਮਰਨ ਕਰਦਾ। ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਗਾਵਣ ਦੁਦਨੋਂ ਪਾਉਣ ਪਾਣੀ ਪੈ ਸੰਤਰ ਗਾਵੈ ਰਾਜਾ ਧਰਮ ਦੁਆਰੇ, ਗਾਵਨ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਸਾਰੇ ਦੇਵੀ ਦੇਵਤੇ, ਪੱਤਾ ਪੱਤਾ, ਹਵਾ, ਪਾਉਣ ਪਾਣੀ, ਬੇਸੰਤਰ, ਧਰਤ, ਆਕਾਸ਼, ਜਿੰਨਾ ਜਿੰਨਾ ਸਤਿਗੁਰੂ ਜੀ ਨੇ ਇਹਨਾਂ ਨੂੰ ਗਿਆਨ ਦਿੱਤਾ ਹੋਇਆ, ਆਪਦੇ ਗਿਆਨ ਦੇ ਵਿੱਚ ਆਪਦੀਆਂ ਡਿਊਟੀਆਂ ਕਰਦੇ ਹੋਏ ਮਾਲਕ ਸੱਚੇ ਪਾਤਸ਼ਾਹ ਜੀ ਦਾ ਜਾਪ ਕਰਦੇ ਆ। ਸੋ ਦਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਪਰ ਇਹਨਾਂ ਨੂੰ ਮੁਕਤੀ ਨਹੀਂ ਹੈ। ਆਕਾਸ਼ ਕਿੰਨਾ ਵੱਡਾ ਹੈ, ਆਕਾਸ਼ ਕਹਿ ਦੇਵੇ ਕਿ ਮੈਂ ਮੁਕਤ ਹੋ ਕੇ ਸੱਚਖੰਡ ਚਲਿਆ ਜਾਵਾਂ, ਜਾ ਨਹੀਂ ਸਕਦਾ।
ਧਰਤੀ ਕਿੰਨੀ ਵੱਡੀ ਹੈ, ਬਨਸਪਤੀ ਕਿੰਨੀ ਵੱਡੀ ਹੈ, ਸਮੁੰਦ ਸਾਗਰ ਪਰਬਤ ਕਿੰਨੇ ਵੱਡੇ ਹੈ, ਕੇਵਲ ਅਤੇ ਕੇਵਲ ਮਨੁੱਖ ਜਾ ਸਕਦਾ। ਮਨੁੱਖ ਜਾਮੇ ਦੇ ਵਿੱਚ ਹੀ ਸਹੂਲਤ ਰੱਖੀ ਹੈ ਕਿ ਜਦੋਂ ਮਨੁੱਖੀ ਜਾਮਾ ਮਿਲਦਾ ਉਹਦੇ ਵਿੱਚ ਫਿਰ ਗੁਰੂ ਧਾਰਨ ਕਰਕੇ ਗੁਰੂ ਤੋਂ ਗਿਆਨ ਲੈ ਕੇ, ਅਤੇ ਗੁਰੂ ਕਾਹਦਾ ਗਿਆਨ ਦਿੰਦਾ, ਸ਼ਬਦ ਦਾ ਗਿਆਨ ਦਿੰਦਾ, ਗੁਰਮੰਤਰ ਦਿੰਦਾ। ਉਹ ਗੁਰਮੰਤਰ ਦੀ ਕਮਾਈ ਕਰਕੇ ਜਿਹੜੇ ਸਾਡੇ ਅੰਦਰ ਵਿਕਾਰ ਸੀਗੇ ਜਿਨ੍ਹਾਂ ਕਰਕੇ ਅਸੀਂ ਹਾਰਦੇ ਰਹੇ, ਜਿਹੜੇ ਸਾਡੇ ਅੰਦਰ ਔਗਣ ਸੀ, ਉਹ ਗੁਰਮੰਤਰ ਦੀ ਕਮਾਈ ਦੇ ਨਾਲ ਅਤੇ ਗੁਰੂ ਦੇ ਅਣਮੁੱਲੇ ਬਚਨ ਸੁਣ ਸੁਣ ਕੇ ਉਹ ਮੈਲ ਉਤਰਦੀ ਹੈ। ਅਤੇ ਫਿਰ ਉਹ ਮੈਲ ਉਤਰਨ ਤੋਂ ਬਾਅਦ ਇਸੇ ਮਨੁੱਖੀ ਜਾਮੇ ਦੇ ਵਿੱਚ ਜਿਹੜਾ ਨਾਮ ਹੈ, ਨਾਮ ਜਿਸ ਨੂੰ ਤੁਸੀਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹੋ, ਭੁਗਤ ਗਿਆਨ ਦਇਆ ਭੰਡਾਰਨ ਘੱਟ ਘੱਟ ਵਾਜੈ ਨਾਦ, ਉਹ ਨਾਦ ਰੂਪੀ ਨਾਮ ਪ੍ਰਗਟ ਹੁੰਦਾ ਹੈ। ਨਾਮ ਵੀ ਦੋ ਤਰ੍ਹਾਂ ਦਾ, ਵੈਸੇ ਤਾਂ ਜਿਹੜਾ ਨਾਮ ਪ੍ਰਵਾਨ ਹੈ ਉਹ ਇੱਕ ਹੀ ਹੈ, ਉਹਨੂੰ ਆਪਾਂ ਨਾਦ ਕਹਿ ਦਿੱਤਾ, ਉਸੇ ਨੂੰ ਮੂਲ ਮੰਤਰ ਕਹਿ ਦਿੱਤਾ, ਉਸੇ ਨੂੰ ਸੱਚਾ ਨਾਮ ਕਹਿ ਦਿੱਤਾ, ਉਹ ਨਾਮ ਇੱਕ ਹੈ ਪਰ ਉਹ ਨਾਦੀ ਹੈ, ਉਹ ਅਨਹਦ ਰੂਪ ਹੈ ਜਿਸ ਦਾ ਉਹ ਲਗਾਤਾਰ ਨਾਮ ਇਸ ਬ੍ਰਹਿਮੰਡ ਦੇ ਵਿੱਚ ਵੱਜ ਰਿਹਾ। ਇਸ ਬ੍ਰਹਿਮੰਡ ਦੇ ਵਿੱਚ ਵੱਜਦਾ ਹੋਇਆ ਜਿਹੜਾ ਉਹ ਨਾਮ ਆ, ਜਿਸ ਤਰ੍ਹਾਂ ਜਿਵੇਂ ਸਾਜ਼ ਵੱਜਦੇ ਹਨ, ਢੋਲਕੀਆਂ ਵੱਜਦੀਆਂ, ਚਿਮਟੇ ਵੱਜਦੇ ਆ, ਘੁੰਗਰੂ ਵੱਜਦੇ ਆ, ਇਸ ਤਰ੍ਹਾਂ ਇੱਕ ਨਾਦ ਨਾਮ ਦਾ ਇੱਕ ਸਾਜ਼ ਹੁੰਦਾ ਨਾਦ। ਉਹ ਨਾਦ ਨਾਮ ਦਾ ਜਿਵੇਂ ਢੋਲਕੀ ਇੱਕ ਵੱਖਰਾ ਸਾਜ਼ ਹੈ, ਰਬਾਬ ਇੱਕ ਵੱਖਰਾ ਸਾਜ਼ ਹੈ, ਇਸ ਤਰ੍ਹਾਂ ਨਾਦ ਨਾਮ ਦਾ ਇੱਕ ਸਾਜ਼ ਹੁੰਦਾ। ਉਹ ਨਾਦ ਰੂਪੀ ਸਾਜ਼ ਦੇ ਵਿੱਚ ਨਾਮ ਚੱਲਦਾ। ਫਿਰ ਜਦੋਂ ਮੌਕਾ ਮਿਲਦਾ ਗੁਰੂ ਧਾਰਨ ਕਰਨ ਦਾ, ਮਨੁੱਖੀ ਜਾਮਾ ਮਿਲ ਗਿਆ, ਗੁਰੂ ਧਾਰਨ ਕੀਤਾ, ਗਿਆਨ ਲਿਆ, ਗੁਰਮੰਤਰ ਲਿਆ, ਉਸ ਤੋਂ ਬਾਅਦ ਆਪਦੇ ਵਿਚਾਰਾਂ ਦੇ ਨਾਲ ਜੰਗ ਕਰਕੇ ਜਦੋਂ ਉਹ ਨਾਦ ਰੂਪੀ ਨਾਮ ਮਿਲ ਗਿਆ, ਨਾਮ ਮਿਲਣ ਦੀ ਨਿਸ਼ਾਨੀ ਹੁੰਦੀ ਹੈ ਕਿ ਉਹਦੇ ਵਿੱਚੋਂ ਮਿੱਠਾ ਅੰਮ੍ਰਿਤ ਰਸ ਮੁੱਖ ਦੇ ਵਿੱਚ ਆਉਂਦਾ, ਉਸ ਵਕਤ ਜਾ ਕੇ ਮੁਕਤ ਹੁੰਦਾ। ਔਰ ਉਸੇ ਦੇ ਨਾਲ ਹੀ ਫਿਰ ਜਿਹੜਾ ਮਨੁੱਖ ਨੂੰ ਜਿਹੜੀ ਆਤਮਾ ਹੈ, ਜਿਹੜੀ ਅੱਜ ਤੱਕ ਅੰਦਰ ਬੋਲ ਰਹੀ ਸੀ, ਚੰਗੇ ਮਾੜੇ ਦੀ ਸਲਾਹ ਦੇ ਰਹੀ ਸੀ, ਅੰਦਰੋਂ ਵਿਰਾਗ ਕਰਦੀ ਸੀ ਵੀ ਬੰਦਿਆਂ ਤੂੰ ਭੁੱਲ ਗਿਆ, ਬੰਦਿਆਂ ਤੂੰ ਔਗਣਾਂ 'ਚ ਪੈ ਗਿਆ, ਬੰਦਿਆਂ ਤੂੰ ਨਸ਼ਿਆਂ 'ਚ ਪੈ ਗਿਆ, ਬੰਦਿਆਂ ਤੂੰ ਗੁਰੂ ਤੋਂ ਟੁੱਟ ਗਿਆ, ਅੰਦਰੋਂ ਆਵਾਜ਼ਾਂ ਤਾਂ ਦੇ ਰਹੀ ਸੀ, ਜਦੋਂ ਫਿਰ ਸ਼ਬਦ ਦੀ ਕਮਾਈ ਕਰਦਾ ਉਹਦੇ ਦਰਸ਼ਨ ਹੁੰਦੇ ਆ। ਜਦੋਂ ਫਿਰ ਉਹਦੇ ਦਰਸ਼ਨ ਹੋ ਗਏ, ਨਾਮ ਸੁਣਨ ਲੱਗ ਗਿਆ, ਮੁੱਖ ਦੇ ਵਿੱਚ ਅੰਮ੍ਰਿਤ ਆਉਣ ਲੱਗ ਗਿਆ, ਉਦੋਂ ਫਿਰ ਮੁਕਤ ਹੁੰਦਾ। ਹੁਣ ਇੰਨੀ ਵਡਿਆਈ, ਇੰਨੀ ਵੱਡੇ ਭਾਗ ਕਿਸ ਦੇ ਹੋਣ? ਅਤੇ ਮਹਾਰਾਜ ਕਹਿੰਦੇ ਫਿਰ ਜਿਹੜੀਆਂ ਅਨੇਕਾਂ ਜੂਨਾਂ ਦੇ ਵਿੱਚ ਆਪਾਂ ਸਾਰੇ ਜੋਦੜੀਆਂ ਕਰਦੇ ਰਹੇ ਵੀ ਸੱਚੇ ਪਾਤਸ਼ਾਹ ਜੂਨਾਂ ਭੋਗਣੀਆਂ ਬਹੁਤ ਔਖੀਆਂ ਨੇ, ਜਨਮ ਮਰਨ ਦੁੱਖ ਭਾਰੀ, ਬੜਾ ਵੱਡਾ ਦੁੱਖ ਹੈ। ਸਾਰੀਆਂ ਜੂਨਾਂ ਦੇ ਵਿੱਚ ਜਾ ਕੇ ਦੇਖ ਲਿਆ, ਪੰਛੀਆਂ ਦੀ, ਪਸ਼ੂਆਂ ਦੀ, ਬਨਸਪਤੀ ਦੀ, ਪਹਾੜਾਂ ਦੀ, ਪਰਬਤਾਂ ਦੀ, ਜਲ ਦੀਆਂ ਜੂਨਾਂ, ਆਕਾਸ਼ ਦੀਆਂ ਜੂਨਾਂ, ਧਰਤ ਦੀਆਂ ਜੂਨਾਂ, ਅਤੇ ਗੁਰਬਾਣੀ ਗੁਰੂ ਦੇ ਵਿੱਚ ਇਹਨਾਂ ਨੂੰ ਗਿਣ ਕੇ ਦੱਸਿਆ। ਮਹਾਂਪੁਰਸ਼ਾਂ ਨੇ ਆਪਦੀ ਮਨ ਦੀ ਕਮਾਈ ਦੇ ਨਾਲ ਕਹਿੰਦੇ 184 ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਕਹਿੰਦੇ 84 ਲੱਖ ਜੂਨ ਹੈ ਇਸ ਧਰਤੀ ਦੇ ਉੱਪਰ, ਗੁਰਬਾਣੀ ਵਿੱਚ ਮੋਹਰ ਲੱਗੀ ਹੈ, 84 ਲੱਖ ਜੂਨ ਹੈ ਕਹਿੰਦੇ ਇਸ ਧਰਤੀ ਦੇ ਉੱਪਰ ਪ੍ਰਗਟ ਕੀਤੀ ਹੈ। ਫਿਰ ਅੱਗੇ ਕਹਿੰਦੇ ਮਾਨਸ ਕੋ ਪ੍ਰਭ ਦੀ ਵਡਿਆਈ, ਪਰ ਇਹਨਾਂ ਦੇ ਵਿੱਚੋਂ ਮਨੁੱਖ ਨੂੰ ਵਡਿਆਈ ਦਿੱਤੀ ਹੈ ਪਰਮੇਸ਼ਰ ਨੇ। ਅਤੇ ਫਿਰ ਕਹਿੰਦੇ ਇਸ ਪੌੜੀ 'ਤੇ ਜੋ ਨਰ ਚੁੱਕੈ, ਕਹਿੰਦੇ ਪਰ ਜਿਹੜਾ ਮਨੁੱਖੀ ਜਾਮੇ ਦੇ ਵਿੱਚ ਆ ਕੇ, ਜੋ ਇਹ ਮਨੁੱਖੀ ਜਾਮੇ ਦੀ ਪੌੜੀ ਦਿੱਤੀ ਹੈ, ਪੌੜੀ ਲਾ ਕੇ ਉੱਪਰ ਚੜ੍ਹ ਸਕਦਾ, ਆਹ 10ਵੇਂ ਘਰ ਦੇ ਵਿੱਚ ਚੜ੍ਹ ਸਕਦਾ, ਪਰ ਕਹਿੰਦਾ ਪੌੜੀ ਦੇ ਦਿੱਤੀ, ਅਤੇ ਕਹਿੰਦੇ ਇਸ ਪੌੜੀ 'ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਈਂਦਾ, ਉਹ ਫਿਰ ਆਉਣ ਜਾਣ ਦਾ ਫਿਰ ਦੁੱਖ ਦੇ ਵਿੱਚ ਪੈ ਜਾਂਦਾ। ਹੁਣ ਪਹਿਲੀ ਗੱਲ ਤਾਂ ਕਹਿੰਦੇ ਵੀ ਮਨੁੱਖੀ ਜਾਮਾ ਕਿ ਹਰ ਇੱਕ ਨੂੰ ਨਹੀਂ ਮਿਲਦਾ, ਇਸ ਬ੍ਰਹਿਮੰਡ ਦੇ ਵਿੱਚ, ਇਸ ਪੂਰੀ ਵਿਸ਼ਵ ਦੇ ਵਿੱਚ ਇੰਨੀ ਜ਼ਿਆਦਾ ਮਨ ਦੀ ਤਾਦਾਦ ਹੈ ਜਿਹੜੇ ਦਿਨ ਰਾਤ ਬੇਨਤੀਆਂ ਕਰ ਰਹੇ ਨੇ ਕਿ ਸਾਨੂੰ ਮਨੁੱਖੀ ਜਾਮਾ ਦੇ ਦਿਓ, ਸਾਨੂੰ ਮਨੁੱਖੀ ਜਾਮਾ ਦੇ ਦਿਓ। ਇੱਥੋਂ ਤੱਕ ਮਹਾਰਾਜ ਨੇ ਤਾਂ ਬਾਣੀ ਵਿੱਚ ਕਹਿ ਦਿੱਤਾ, ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ
ਭਜ ਹਰ ਕੀ ਸੇਵ ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ। ਕਹਿੰਦੇ ਦੇਵਤੇ ਜਿਹੜੇ ਕਿਸੇ ਸਮੇਂ ਦੇ ਵਿੱਚ ਇਸ ਸੰਸਾਰ 'ਤੇ ਆਏ ਸੀ, ਇੱਥੇ ਆ ਕੇ ਚੰਗੇ ਕੰਮ ਕੀਤੇ ਪਰ ਨਾਮ ਨੂੰ ਬੁੱਝ ਨਹੀਂ ਸਕੇ, ਆਪਦੀ ਸੋਭਾ ਦੇ ਵਿੱਚ ਫਸ ਗਏ, ਕਾਮ ਦੇ ਵਿੱਚ ਫਸ ਗਏ, ਲੋਭ ਦੇ ਵਿੱਚ ਰਾਜ ਦੇ ਵਿੱਚ ਫਸ ਗਏ, ਨਾਮ ਨੂੰ ਬੁੱਝ ਨਹੀਂ ਸਕੇ। ਵਾਪਸ ਉਹਨਾਂ ਨੂੰ ਚੰਗਿਆਈਆਂ ਕਰਕੇ ਸਵਰਗ ਤਾਂ ਮਿਲ ਗਿਆ ਪਰ ਨਾਮ ਦਾ ਖੰਡ ਸੱਚਖੰਡ ਨਹੀਂ ਮਿਲਿਆ। ਉਹ ਵੀ ਹੁਣ ਸਿਮਰਦੇ ਪਏ ਆ, ਉਹ ਵੀ ਹੁਣ ਬੇਨਤੀਆਂ ਕਰਦੇ ਆ ਵੀ ਸਾਨੂੰ ਵੀ ਦੇਹੀ ਦੇ ਦਿਓ। ਅਸੀਂ ਦੇਹੀ ਲੈ ਕੇ ਪਹਿਲਾਂ ਚੰਗਿਆਈਆਂ 'ਚ ਫਸ ਗਏ, ਆਪਦੀ ਸੋਭਾ ਵਿੱਚ ਫਸ ਗਏ, ਲੋਕ ਸਾਨੂੰ ਪੂਜਣ ਲੱਗ ਗਏ, ਲੋਕ ਸਾਡੇ ਤੋਂ ਵਰ ਲੈਣ ਲੱਗ ਗਏ, ਲੋਕ ਸਾਡੀਆਂ ਜੈ ਜੈਕਾਰ ਕਰਨ ਲੱਗ ਗਏ ਅਤੇ ਅਸੀਂ ਆਪਦੀ ਸੋਭਾ ਵਿੱਚ ਫਸ ਗਏ। ਅਸੀਂ ਜਾ ਕੇ ਨਾਮ ਨੂੰ ਪ੍ਰਗਟ ਨਹੀਂ ਕੀਤਾ, ਹੁਣ ਕਿਰਪਾ ਕਰ ਦਿਓ ਸਾਡੇ ਉਹਨੂੰ ਮਾਣ ਸਜਾਮਾ ਦੇ ਦਿਓ। ਅਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਵੀ ਨਹੀਂ ਮਿਲਦਾ, ਬਹੁਤ ਔਖਾ ਮਿਲਦਾ। ਅਤੇ ਮਹਾਰਾਜ ਕਹਿੰਦੇ ਜੇ ਤੈਨੂੰ ਮਿਲਿਆ, ਜੇ ਆਪਾਂ ਨੂੰ ਮਾਣ ਸਜਾਮਾ ਮਿਲਿਆ ਤਾਂ ਸਮਝ ਤੇਰੇ ਉੱਪਰ ਬਹੁਤ ਵੱਡਾ ਵਿਸ਼ਵਾਸ ਕੀਤਾ ਪਰਮੇਸ਼ਰ ਨੇ। ਸਾਹਮਣੇ ਦੇਖੋ ਕਿੰਨੀ ਬਨਸਪਤੀ ਹੈ, ਕਿੰਨੇ ਪਸ਼ੂ ਪੰਛੀ ਫਿਰਦੇ ਆ, ਕੀੜੀਆਂ ਮਕੌੜੇ ਬਿਸ਼ਟਾ ਦੇ ਕੀੜੇ ਕਿੰਨੇ ਤੱਤ ਫਿਰਦੇ ਆ। ਦੇਖੋ ਦੁੱਖ ਭੋਗਦੇ ਪਏ ਆ ਤੁਹਾਡੇ ਸਾਹਮਣੇ। ਇੱਕ ਰੁੱਖ ਹੈ, ਨਾ ਆਪਦੀ ਜਗ੍ਹਾ ਤੋਂ ਹਿੱਲ ਸਕਦਾ, ਨਾ ਆਪਦਾ ਦੁੱਖ ਦੱਸ ਸਕਦਾ। ਪਸ਼ੂ ਪੰਛੀ ਹੈ, ਨਾ ਉਹਨਾਂ ਨੂੰ ਦੁਨਿਆਵੀ ਤੌਰ 'ਤੇ ਕੋਈ ਕੱਪੜਾ ਦਿੱਤਾ ਹੋਇਆ, ਨਾ ਉਹਨਾਂ ਦੇ ਖਾਸ ਤਰ੍ਹਾਂ ਦੇ ਕੋਈ ਘਰ ਨੇ। ਹਜ਼ਾਰ ਸਾਲ ਪਹਿਲਾਂ ਵੀ ਪਸ਼ੂ ਪੰਛੀ ਨੰਗੇ ਸੀਗੇ, ਅੱਜ ਵੀ ਨੰਗੇ ਦੇ ਨੰਗੇ ਆ। ਉਹਨਾਂ ਨੂੰ ਵੀ ਕੋਹਰੇ ਆਉਂਦੇ ਆ, ਉਹਨਾਂ ਦੇ ਉੱਪਰ ਵੀ ਗਰਮੀਆਂ ਆਉਂਦੀਆਂ, ਉਹ ਵੀ ਝੱਖੜ ਵੀ ਸਹਿੰਦੇ ਹੀ ਹੈ, ਕੋਈ ਸਹੂਲਤ ਨਹੀਂ। ਅਤੇ ਆਪਾਂ ਨੂੰ ਕਿੰਨੀ ਸਹੂਲਤ ਦਿੱਤੀ ਹੈ, ਦੁਨਿਆਵੀ ਧੰਦਾ ਕੱਪੜਾ ਦਿੱਤਾ ਹੋਇਆ, ਐਡੇ ਐਡੇ ਮਹਿਲ ਮਨਾਰੇ ਬਣਾ ਕੇ ਦਿੱਤੇ ਹੈ, ਹੀਟਰ ਏ ਸੀ ਕਾਰਾਂ ਗੱਡੀਆਂ ਕਿੰਨਾ ਕੁਛ ਦਿੱਤਾ ਹੈ। ਅਤੇ ਮਹਾਰਾਜ ਕਹਿੰਦੇ ਹਰ ਇੱਕ ਨੂੰ ਨਹੀਂ ਮਿਲਦਾ ਹੈ। ਸੋਭਾ ਦਿੱਤੀ ਹੈ, ਪਰਿਵਾਰ ਦਿੱਤਾ ਹੈ, ਪੈਸਾ ਦਿੱਤਾ ਹੈ, ਜ਼ਮੀਨਾਂ ਜਾਇਦਾਦਾਂ ਦਿੱਤੀਆਂ, ਇਹ ਕਿਹਨੇ ਦਿੱਤੀਆਂ? ਜਿਹਨੇ ਮਨੁੱਖੀ ਜਾਮੇ ਦੇ ਸਾਹ ਦਿੱਤੇ ਆ, ਉਹਨੇ ਫਿਕਰ ਸੀ। ਜਿਸ ਤਰ੍ਹਾਂ ਆਪਾਂ ਬੱਚੇ ਨੂੰ ਕਿਤੇ ਬਾਹਰ ਘੁੰਮਣ ਲਈ ਭੇਜਦੇ ਹਾਂ, ਚਾਹੇ ਰਿਸ਼ਤੇਦਾਰੀ ਵਿੱਚ ਭੇਜੀਏ, ਚਾਹੇ ਹੁਣ ਜਿਵੇਂ ਅੱਜ ਕੱਲ੍ਹ ਵਿਦੇਸ਼ਾਂ 'ਚ ਭੇਜ ਰਹੇ ਹਾਂ, ਤੁਹਾਨੂੰ ਪਤਾ ਵੀ ਬੱਚੇ ਨੇ ਵਿਦੇਸ਼ 'ਚ ਜਾਣਾ, ਵਿਦੇਸ਼ ਵਿੱਚ ਜਾਣ ਦੇ ਲਈ ਇਹਨੂੰ ਕੱਪੜੇ ਦੀ ਲੋੜ ਹੈ, ਇਹਨੂੰ ਘਰ ਦੀ ਵੀ ਲੋੜ ਹੈ, ਇਹਨੂੰ ਪੈਸੇ ਦੀ ਵੀ ਲੋੜ ਹੈ, ਇਹਨੂੰ ਸਹਾਰੇ ਦੀ ਵੀ ਲੋੜ ਹੈ। ਆਪਾਂ ਸਾਰਾ ਪਹਿਲਾਂ ਉਹ ਇੰਤਜ਼ਾਮ ਕਰਦੇ ਹਾਂ ਵੀ ਬੱਚਾ ਜਾਊਗਾ। ਇਸੇ ਤਰ੍ਹਾਂ ਅਸੀਂ ਇਸ ਦੇਸ਼ ਦੇ ਤਾਂ ਰਹਿਣ ਨਹੀਂ ਵਾਲੇ, ਕਿਉਂਕਿ ਇਹ ਧਰਤੀ ਜਿਹੜੀ ਹੈ ਇਹਦਾ ਥੋੜ੍ਹੇ ਸਮੇਂ ਦੇ ਲਈ ਆਪਾਂ ਇੱਥੇ ਵਿਜਿਟ ਕੀਤਾ, ਥੋੜ੍ਹੇ ਸਮੇਂ ਦੇ ਲਈ ਇੱਥੇ ਘੁੰਮਣ ਫਿਰਨ ਆਏ ਹਾਂ ਅਸੀਂ। ਅਸੀਂ ਸਾਰੇ ਰਹਿਣ ਵਾਲੇ ਹਾਂ ਉਸ ਪ੍ਰਕਾਸ਼ ਮਹਿਲ ਦੇ, ਉਸ ਸੱਚਖੰਡ ਦੇ, ਉਸ ਜੋਤ ਦੇ ਘਰ ਦੇ। ਉੱਥੋਂ ਆਪਾਂ ਨੂੰ ਜਦੋਂ ਆਪਣੇ ਪਿਤਾ ਨੇ ਵਿਸ਼ਵਾਸ ਕਰਕੇ ਇੱਧਰ ਭੇਜਿਆ, ਉਹਨਾਂ ਨੂੰ ਪਤਾ ਵੀ ਧਰਤੀ 'ਤੇ ਟਾਈਮ ਕੱਟਣਾ ਇਹਨਾਂ ਨੇ, ਇਹਨਾਂ ਨੇ ਧਰਤੀ ਦੇ ਉੱਪਰ ਸਵਾਸਾਂ ਦਾ ਧੰਨ ਹੈ। ਕਿਸੇ ਨੂੰ 60 ਸਾਲ ਦੇ ਤੇ, ਕਿਸੇ ਨੂੰ 70, ਕਿਸੇ ਨੂੰ 80, ਕਿਸੇ ਨੂੰ 50, ਕਿਸੇ ਨੂੰ 40। ਜਿੰਨੀ ਜਿੰਨੀ ਸਾਡੀ ਜਨਮਾਂ ਦੀ ਪੂੰਜੀ ਸੀ, ਜਿੰਨਾ ਪਿਛਲੀਆਂ ਜੂਨਾਂ ਵਿੱਚ ਅਸੀਂ ਸਿਮਰਨ ਕੀਤਾ, ਬੇਨਤੀਆਂ ਕੀਤੀਆਂ, ਉਹਨੂੰ ਦੇਖ ਕੇ ਉਹਨੂੰ ਜੋੜ ਕੇ ਲੈ ਵੀ ਤੇਰਾ ਇੰਨਾ ਕੁ ਬਣਦਾ, ਇੰਨੀ ਤੇਰੀ ਅਮੀਰੀ ਗਰੀਬੀ ਹੈ, ਇੰਨੇ ਤੇਰੇ ਦੁੱਖ ਸੁੱਖ ਹੈ, ਬੋਲ ਤੈਨੂੰ ਭੇਜ ਦਈਏ ਸਲਾਹ ਕਰਕੇ, ਸਾਡੇ ਨਾਲ ਸਾਡੇ ਉੱਪਰ ਕਿਰਪਾ ਕਰਕੇ। ਕੀ ਕਹਿੰਦੇ? ਦੁੱਖ ਸੁੱਖ ਪੂਰਬ ਲਿਖੇ ਕਾ ਪਾਈਐ, ਦੁੱਖ ਰੀਤ ਸੁਕ੍ਰਿਤ ਥਾਰੋ ਕਰਮ ਰੀ। ਉਹ ਸਾਡੇ ਕਰਮ ਬਣਾਏ, ਸਾਨੂੰ ਇੱਥੇ ਭੇਜ ਦਿੱਤਾ। ਜਿੰਨੀ ਕੁ ਸਾਡੀ ਪੂੰਜੀ ਸੀ, ਜਿੰਨਾ ਕੁ ਅਸੀਂ ਪੁੰਨ ਇਕੱਠੇ ਕੀਤੇ ਹੋਏ ਸੀ, ਜਿੰਨੀ ਕੁ ਅਸੀਂ ਮਾਲਕ ਦਾ ਸਿਮਰਨ ਕੀਤਾ ਸੀ, ਵੱਖ ਵੱਖ ਜੂਨਾਂ ਵਿੱਚ ਰਹਿ ਕੇ ਉਹਨੂੰ ਯਾਦ ਕੀਤਾ ਸੀ, ਉਹਨਾਂ ਕੁ ਬਣਿਆ। ਔਰ ਕਹਿੰਦੇ ਭਾਈ ਤੇਰਾ ਇੰਨਾ ਕੀ ਬਣਦਾ, ਅਸੀਂ ਉਦੋਂ ਕਾਹਲੇ ਬਹੁਤ ਹੁੰਦੇ ਹਾਂ। ਅਸੀਂ ਕਹਿੰਦੇ ਹਾਂ ਜੀ ਜਦੋਂ ਮਾਲਕ ਦੀ ਗੋਦ ਦੇ ਵਿੱਚੋਂ ਇੱਧਰੋਂ ਆਉਂਦੇ ਹਾਂ ਵੀ ਇੱਕ ਵਾਰ ਭੇਜ ਦੇ, ਮੈਨੂੰ ਲਾਹਾ ਦੇ ਦੇ, ਮੈਂ ਤੇਰੇ ਵਿੱਚ ਸਮਾਉਣਾ ਚਾਹੁੰਦਾ, ਸਾਨੂੰ ਭੇਜਤਾ। ਔਰ ਉਸ ਤੋਂ ਦੇਖੋ ਇਕੱਲਾ ਮਨੁੱਖੀ ਜਮਾ ਨਹੀਂ ਦਿੱਤਾ, ਅੱਜ ਪੂਰੇ ਵਿਸ਼ਵ ਦੇ ਵਿੱਚ 900 ਕਰੋੜ ਦੀ ਆਬਾਦੀ ਹੈ, ਪੂਰੇ ਵਿਸ਼ਵ 'ਚ ਤਕਰੀਬਨ 900 ਕਰੋੜ ਦੀ ਆਬਾਦੀ ਹੈ, 180-90 ਕਰੋੜ ਇਕੱਲੀ ਇਸ ਭਾਰਤ ਦੀ ਹੈ, 900 ਕਰੋੜ ਦੀ ਆਬਾਦੀ ਪੂਰੇ ਵਿਸ਼ਵ 'ਚ। ਔਰ ਦੇਖ ਲਓ ਫਿਰ ਗੁਰੂ ਦਾ ਸਹਾਰਾ ਕਿੰਨਿਆਂ ਕੁ ਨੂੰ ਮਿਲਿਆ ਹੋਇਆ। ਆਪਾਂ ਵਿਦੇਸ਼ਾਂ ਵਿੱਚ ਜਾਂਦੇ ਹਾਂ, ਕੌਮਾਂ ਨੇ ਉਹਨਾਂ ਨੇ ਤਰੱਕੀਆਂ ਤਾਂ ਬਹੁਤ ਕਰੀਆਂ ਹੋਈਆਂ ਪਰ ਗੁਰੂ ਵਾਲੇ ਨਹੀਂ ਹੈਗੇ।
ਆਪਾਂ ਨੂੰ ਮਨੁੱਖੀ ਜਨਮ ਦਿੱਤਾ ਹੈ ਔਰ ਇਸ ਤਰ੍ਹਾਂ ਦਾ ਪਰਿਵਾਰ ਦਿੱਤਾ ਹੈ, ਇਸ ਤਰ੍ਹਾਂ ਦਾ ਸਮਾਜਿਕ ਢਾਂਚਾ ਦਿੱਤਾ ਹੈ ਵੀ ਇਹਨਾਂ ਨੂੰ ਜਾਮਾ ਲੈਣ ਤੋਂ ਬਾਅਦ ਜਿਵੇਂ ਜਿਵੇਂ ਵੱਡੇ ਹੋਣਗੇ ਗੁਰਬਾਣੀ ਦੇ ਨਾਲ ਆਪੇ ਜੁੜ ਜਾਣਗੇ। ਢਾਂਚਾ ਬਣਾ ਕੇ ਦਿੱਤਾ ਇਸ ਤਰ੍ਹਾਂ ਦਾ। ਆਪਣੇ ਘਰ ਪਰਿਵਾਰ 'ਚ ਆਪਾਂ ਜਨਮ ਲਿਆ, ਉੱਥੇ ਮਾਂ ਬਾਪ ਸਹਿਜ ਸੁਭਾਅ ਆਪਾਂ ਨੂੰ ਕਹਿੰਦੇ ਵੀ ਗੁਰਦੁਆਰੇ ਜਾਣਾ ਚਾਹੀਦਾ, ਬਾਣੀ ਪੜ੍ਹਨੀ ਚਾਹੀਦੀ ਹੈ। ਜੇ ਸਾਨੂੰ ਜੰਮਦਿਆਂ ਨੂੰ ਕੋਈ ਸਮਝਾਵੇ ਨਾ, ਤੁਸੀਂ ਗੁਰੂ ਵਾਲੇ ਕਿਵੇਂ ਬਣ ਜਾਓਗੇ? ਬਾਹਰ ਵਾਲੀਆਂ ਜਿਹੜੀਆਂ ਦੇਸ਼ਾਂ ਦੀਆਂ ਕੌਮਾਂ ਹੈ, ਜਨਮ ਤਾਂ ਉਹ ਵੀ ਲੈਂਦੇ ਹੈ, ਉਹ ਤਾਂ ਕਹਿੰਦੇ ਵੀ ਰੱਬ ਹੁੰਦਾ ਹੀ ਨਹੀਂ, ਕੋਈ ਰੱਬ ਨਹੀਂ ਹੈ, ਕਿਸੇ ਨੂੰ ਜਪਣਾ ਨਹੀਂ ਹੈ, ਕਿਸੇ ਨੂੰ ਖੇਡਣਾ ਨਹੀਂ, ਬਸ ਆਏ ਹੋ ਭੋਗ ਭੋਗੋ, ਇੱਥੇ ਆਨੰਦ ਲਓ, ਪੈਸਾ ਕਮਾਓ, ਖਾਓ, ਪੀਓ, ਪਰਿਵਾਰ ਟੱਬਰ ਦੇ ਨਾਲ ਰਹੋ, ਆਪਦਾ ਚੱਲਦੇ ਬਣੋ। ਅਤੇ ਫਿਰ ਉਹ ਕੀ ਹੋਇਆ, ਮਾਨਸ ਜਾਮਾ ਕਿਤੇ ਭੋਗ ਭੋਗਣ ਲਈ ਦਿੱਤਾ? ਭੋਗ ਭੋਗ ਤਾਂ ਸਾਰੇ ਪਸ਼ੂ ਪੰਛੀ ਭੋਗੀ ਜਾਂਦੇ ਆ, ਖਾਈ ਪੀ ਸੌਂ ਉਹ ਵੀ ਜਾਂਦੇ ਆ, ਨਾਲੇ ਉਹਨਾਂ ਨੂੰ ਟੈਨਸ਼ਨ ਵੀ ਮਨੁੱਖਾਂ ਤੋਂ ਘੱਟ। ਜੇ ਸਿਰਫ ਖਾ ਕੇ ਢਿੱਡ ਵਧਾਉਣਾ, ਸਿਰਫ ਰਾਤ ਨੂੰ ਸੌਂ ਲਿਆ ਸਵੇਰੇ ਉੱਠ ਲਿਆ, ਤਾਂ ਕਹਿੰਦੇ ਪਸ਼ੂ ਪੰਛੀ ਵੀ ਇਹੀ ਕਰਦੇ ਆ, ਫਿਰ ਉਹ ਸੌਖੇ ਆ ਤੁਹਾਡੇ ਨਾਲੋਂ, ਉਹਨਾਂ ਨੂੰ ਜ਼ਿਆਦੀਆਂ ਫਿਕਰਾਂ ਵੀ ਨਹੀਂ ਹੈਗੀਆਂ, ਫਿਰ ਉਹੀ ਜਾਮੇ ਠੀਕ ਸੀ। ਕਹਿੰਦੇ ਧ੍ਰਿਗ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਕਹਿੰਦਾ ਫਿਰ ਧ੍ਰਿਗ ਹੈ ਜੀਵਨ ਵੀ ਜੇ ਖਾ ਕੇ ਸਿਰਫ ਢਿੱਡ ਵਧਾਉਣ 'ਤੇ ਜ਼ੋਰ ਦਿੱਤਾ ਹੋਇਆ। ਮਾਨਸ ਜਾਮਾ ਤਾਂ ਦਿੱਤਾ ਵੀ ਰੋਟੀ ਪਾਣੀ ਖਾ ਲਓ, ਠੰਡਾ ਪੀ ਲਓ, ਸੌਂ ਲਓ, ਹੀਟਰ ਚਲਾ ਲਓ, ਏ ਸੀ ਚਲਾ ਲਓ, ਗੱਡੀਆਂ 'ਚ ਘੁੰਮ ਲਓ, ਤਾਂ ਦਿੱਤਾ। ਗੁਰਬਾਣੀ ਨੂੰ ਪੁੱਛੋ, ਇਹਨਾਂ ਨੂੰ ਕੀ ਪਤਾ ਸਮਾਜ ਵਾਲਿਆਂ ਨੂੰ, ਇਹ ਤਾਂ ਕਹਿਣਗੇ ਹਾਂ ਤਾਂ ਹੀ ਦਿੱਤਾ, ਆਨੰਦ ਲਓ ਆਪਦਾ। ਹੁਣ ਸਾਨੂੰ ਦੇਖੋ, ਐਸਾ ਮਾਨਸ ਜਾਮਾ ਦਿੱਤਾ ਐਸੀ ਧਰਤੀ 'ਤੇ, ਐਸੇ ਪਰਿਵਾਰਾਂ ਦੇ ਵਿੱਚ, ਐਸੇ ਸਮਾਜਿਕ ਢਾਂਚੇ ਵਿੱਚ ਦਿੱਤਾ ਵੀ ਜਿਹਦੀ ਮੰਜ਼ਿਲ ਗੁਰੂ ਗ੍ਰੰਥ ਸਾਹਿਬ ਆ। ਆਪਾਂ ਨੂੰ ਮਾਨਸ ਜਾਮਾ ਦਿੱਤਾ, ਮਾਨਸ ਜਾਮੇ ਦੇਣ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦਿੱਤੀ, ਸਿੱਖੀ ਦੇ ਵਿੱਚ ਖਾਲਸੇ ਦੇ ਘਰ ਆਪਾਂ ਨੂੰ ਜਨਮ ਦਿੱਤਾ। ਕਿਉਂ, ਪੈਸਾ ਤਾਂ ਲਾਭਾਂ ਨੂੰ ਵੀ ਦਿੱਤਾ, ਕਾਰਾਂ ਗੱਡੀਆਂ ਆਪਾਂ ਨੂੰ ਵੀ ਦਿੱਤੀਆਂ ਹੋਈਆਂ ਨੇ, ਪਰ ਨਾਲ ਆਪਾਂ ਨੂੰ ਗੁਰੂ ਦੀ ਅਗਵਾਈ ਦਿੱਤੀ ਹੈ ਵੀ ਹੁਣ ਦੇਖੋ ਭੋਗ ਭੋਗੋ, ਦੇਸ਼ ਵਿਦੇਸ਼ ਰਹੋ, ਅਤੇ ਆਪਦੇ ਜੀਵਨ ਦੀ ਸੋਝੀ ਲੈ ਕੇ ਗੁਰਮੰਤਰ ਦਾ ਅਭਿਆਸ ਕਰਕੇ, ਨਾਮ ਦੇ ਵਿੱਚ ਖੋਜ ਕਰਕੇ, ਅਤੇ ਆਪਦਾ ਨਾਲੋ ਨਾਲ ਨਾਲੇ ਤਾਂ ਸੰਸਾਰੀ ਜੀਵਨ ਭੋਗ ਲਓ, ਅਤੇ ਨਾਲੇ ਫਿਰ ਆਪਦਾ ਜਦੋਂ ਸਵਾਸਾਂ ਦਾ ਧਨ ਖਤਮ ਹੋਊਗਾ, ਅਤੇ ਜਿਹੜੀ ਚਾਰ ਯੁੱਗ ਦੀ ਯਾਤਰਾ ਉਹਨੂੰ ਖਤਮ ਕਰਕੇ ਸੱਚ ਦੇ ਵਿੱਚ ਜਾ ਕੇ ਆਸਣ ਲਾਓ। ਇਸ ਕਰਕੇ ਦਿੱਤਾ। ਹੁਣ ਇੰਨੇ ਵੱਡੇ ਭਾਗ, ਨਾਲੇ ਮਾਨਸ ਜਾਮਾ ਦੇ ਦਿੱਤਾ, ਨਾਲੇ ਗੁਰੂ ਦੀ ਅਗਵਾਈ, ਨਾਲੇ ਫਿਰ ਸਿੱਖਿਆ, ਨਾਲੇ ਸ਼ਬਦ। ਹੁਣ ਆਪਾਂ ਜਿਹੜੇ ਸਾਰੇ ਬੈਠੇ ਹੈ, ਕੋਈ ਕਿਸੇ ਜੂਨ 'ਚੋਂ ਇੱਥੇ ਆਇਆ ਹੋਇਆ, ਕੋਈ ਕਿਸੇ ਜੂਨ 'ਚੋਂ ਇੱਥੇ ਆਇਆ ਹੋਇਆ, ਸਾਰੇ ਦੇਵਤੇ ਥੋੜ੍ਹੀ ਨਾ ਹੈਗੇ ਆਪਾਂ, ਜਾਂ ਕੋਈ ਸਾਰੇ ਆਪਾਂ ਬ੍ਰਹਮ ਪੁਰਸ਼ ਥੋੜ੍ਹੀ ਨਾ, ਕੋਈ ਪਤਾ ਨਹੀਂ ਕਿਹੜੀ ਭੂਮ ਲੋਕ ਦੀਆਂ ਜੂਨਾਂ ਭੋਗ ਕੇ ਇੱਥੇ ਬੈਠਾ ਹੈ, ਕੋਈ ਆਕਾਸ਼ ਦੀਆਂ ਭੋਗ ਕੇ ਇੱਥੇ ਬੈਠਾ ਹੋਇਆ, ਕੋਈ ਪਤਾਲ ਦੇ ਵਿੱਚੋਂ ਬੈਠਾ ਹੋਇਆ। ਸਾਡਾ ਇੱਕ ਪਰਿਵਾਰ ਹੈ, ਪਰਿਵਾਰ ਦੇ ਵਿੱਚ ਪੰਜ ਜੀਅ ਹੈ, ਮਾਂ ਕਿਸੇ 'ਚੋਂ ਉਹਨਾਂ 'ਚੋਂ ਆ ਕੇ ਰਲੀ ਹੋਈ ਹੈ, ਪਿਤਾ ਕਿਸੇ 'ਚੋਂ ਰਲਿਆ, ਪੁੱਤ ਕਿਸੇ 'ਚੋਂ ਆ, ਧੀ ਕਿਸੇ 'ਚੋਂ। ਇੱਥੇ ਆ ਕੇ ਧਰਤੀ 'ਤੇ ਇੱਕ ਮਾਤਾ ਦੇ ਗਰਭ ਦੇ ਰਾਹੀਂ ਜਨਮ ਦੇ ਕੇ ਸਾਨੂੰ ਇਕੱਠੇ ਕਰਤਾ ਕੁਦਰਤ ਨੇ, ਅਕਾਲ ਪੁਰਖ ਨੇ। ਕਿਸੇ ਕਿਸੇ ਜਾਮੇ ਦੇ ਵਿੱਚ ਸਾਡੇ ਉਹਨਾਂ ਨਾਲ ਸੰਯੋਗ ਰਹੇ ਸੀ, ਪਸ਼ੂਆਂ ਨਾਲ, ਪੰਛੀਆਂ ਦੇ ਵਿੱਚ ਪਿਆਰ ਜਿਵੇਂ ਰਿਹਾ ਸੀ, ਸਭ ਤੋਂ ਵੱਧ ਜਿਹੜਾ ਪਿਆਰਾ ਸੀ ਉਹ ਸਾਡੇ ਨੇੜੇ ਕਰ ਦਿੱਤਾ, ਜਿਹੜਾ ਜਿਹਨੂੰ ਜਿੰਨਾ ਘੱਟ ਪਿਆਰ ਕੀਤਾ ਦੂਰ ਦਾ ਸੰਯੋਗ ਹੀ ਬਣਾਤਾ। ਆਏ ਤਾਂ ਇਸ ਤਰ੍ਹਾਂ ਹੀ ਹੋਏ। ਮਹਾਰਾਜ ਨੇ ਸਾਨੂੰ ਕਿਹਾ ਨਾ, ਇਹ ਜੀ ਤੂੰ ਕੌਣ, ਕਹਾਂ 'ਤੇ ਆਇਓ, ਸਵਾਲ ਪਾਇਆ, ਦੱਸ ਬਈ ਕੌਣ ਹੈ ਤੂੰ, ਕਿੱਥੋਂ ਆਇਆ? ਅਸੀਂ ਤਾਂ ਕਹਿ ਦਿਆਂਗੇ ਜੀ ਇੱਥੇ ਮੂਣਕ ਤੋਂ ਆਇਆ, ਤਾਂ ਪਾਤੜਾਂ ਤੋਂ ਆਇਆ, ਇੱਥੇ ਢੀਂਡਸੇ ਤੋਂ ਆਇਆ, ਇਹ ਤਾਂ ਦੁਨਿਆਵੀ ਹੈ। ਸਾਡੇ ਮਨ ਨੂੰ ਪੁੱਛਦੇ ਆ, ਮਾਤਾ ਦੇ ਗਰਭ ਦੇ ਵਿੱਚ ਤੈਨੂੰ ਜੋੜ ਕੇ ਇੱਥੇ ਲਿਆਂਦਾ, ਬੋਲ ਬਈ ਕੌਣ ਆ ਤੂੰ? ਕੋਈ ਪਤਾ ਨਹੀਂ ਸਾਨੂੰ, ਤਾਂ ਦੁਨਿਆਵੀ ਜੀਵਨ ਜਿਹੜਾ ਸਕੂਲਾਂ 'ਚੋਂ ਸਿੱਖਿਆ, ਜਿਹੜਾ ਮਾਤਾ ਪਿਤਾ ਤੋਂ ਸਿੱਖਿਆ, ਭਰਾਵਾਂ ਭੈਣਾਂ ਤੋਂ, ਉਹਦਾ ਹੀ ਪਤਾ, ਹਿਸਾਬ ਕਿਤਾਬ ਦਾ ਪਤਾ, ਜ਼ਮੀਨਾਂ ਜਦਾਦਾਂ ਦਾ ਪਤਾ, ਅਮਰੀਕਾ ਕਨੇਡਾ ਦਾ ਪਤਾ, ਸਾਨੂੰ ਕੱਖ ਨਹੀਂ ਪਤਾ। ਆਹਦੇ ਫਿਰ ਜੇ ਨਹੀਂ ਪਤਾ ਫਿਰ ਦੁਬਾਰੇ ਚੱਲ ਜੂੰਗਾ, ਅਗਿਆਨਤਾ ਵਿੱਚ ਪਤਾ ਲਾਉਣਾ ਪਊ ਵੀ ਮੈਂ ਕਿੱਥੋਂ ਆਇਆ। ਅਤੇ ਕਹਿੰਦੇ ਤੈਨੂੰ ਨਹੀਂ ਪਤਾ ਹੈਗਾ, ਗੁਰੂ ਨਾਨਕ ਦੇਵ ਮਹਾਰਾਜ ਨੇ ਲਿਖ ਕੇ ਦੱਸਿਆ ਵੀ ਤੂੰ ਕਿੱਥੋਂ ਆਇਆ, ਪੜ੍ਹ ਲਾ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪਿੰਡ ਪਿੰਡ ਕੀਤੇ ਹੋਏ ਆ, ਕਿਸੇ ਪਿੰਡ 'ਚ ਤਾਂ ਦੋ ਦੋ ਤਿੰਨ ਤਿੰਨ ਗੁਰਦੁਆਰੇ ਹੈ, ਕਿਸੇ ਵਿੱਚ ਵੱਡੇ ਵੱਡੇ ਮਹਿਲ ਬਣੇ ਹੋਏ ਆ, ਇਹ ਤਾਂ ਹੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਵੀ ਪੜ੍ਹਨਾ ਪੈਣਾ ਵੀ ਆਪਾਂ ਕੌਣ ਆ, ਇਹ ਬ੍ਰਹਮ ਦਾ ਆਪਣਾ ਜਿਹੜਾ ਭੇਤ ਹੈ ਵੀ ਆਪਾਂ ਕਿਹੜੀਆਂ ਜੂਨਾਂ 'ਚੋਂ ਆਏ ਹਾਂ, ਇੱਥੇ ਕਿਵੇਂ ਆ ਗਏ, ਆਪਾਂ ਕਿੰਨੇ ਚਿਰ ਦੇ ਸਵਾਸ ਨੇ ਆਪਣੇ।
ਤੇ ਜਾਣਾ ਕਿੱਧਰ ਨੂੰ ਹੁਣ ਆਪਾਂ ਆ ਤਾਂ ਗਏ ਇੱਥੇ ਦਿਨ ਤਾਂ ਚੜ੍ਹਦਾ ਉੱਤਰ ਜਾਂਦਾ ਆਪਦੀ ਆਪਣੀ ਮਰਜ਼ੀ ਨਾਲ ਤਾਂ ਦਿਨ ਚੜ੍ਹਦਾ ਨਹੀਂ ਆਪਣੀ ਮਰਜ਼ੀ ਨਾਲ ਦਿਨ ਖਤਮ ਨਹੀਂ ਹੁੰਦਾ ਅਤੇ ਆਪਣੀ ਮਰਜ਼ੀ ਨਾਲ ਆਪਣਾ ਕਰਮ ਨਹੀਂ ਚੱਲ ਰਿਹਾ ਤੁਸੀਂ ਦੇਖੋ ਕਿੰਨਾ ਕਿੰਨਾ ਉਦਮ ਕਰੀ ਜਾਂਦੇ ਹੋ ਫਿਰ ਵੀ ਤੁਹਾਡੀ ਮਰਜ਼ੀ ਨਹੀਂ ਚੱਲਦੀ ਹੋਣਾ ਉਹੀ ਹੈ ਜੋ ਕੁਦਰਤ ਕਿਉਂਕਿ ਉਹ ਲਿਖਿਆ ਹੋਇਆ ਜੋ ਲਿਖਿਆ ਸੋ ਮਿਲਿਆ ਹੁਣ ਜਿਹੜਾ ਲਿਖ ਕੇ ਲਿਆਏ ਹਾਂ ਉਹ ਮਿਲੀ ਜਾਂਦਾ ਉਦਮ ਤਾਂ ਇੱਕ ਤੁਹਾਡੇ ਮਨ ਦਾ ਭਰਮ ਹੈ ਵੀ ਮੈਂ ਆਹ ਕਰੂੰਗਾ ਆਹ ਮਿਲ ਜੂ ਆਹ ਕਰੂੰਗਾ ਆਹ ਮਿਲ ਜੂ ਹੁਣ ਆਪਾਂ ਤਾਂ ਇਹੀ ਸੋਚ ਕੇ ਬੀ ਪਾਇਆ ਸੀਗਾ ਪੌਦ ਲਾਈ ਸੀਗੀ ਵੀ ਝੋਨੇ ਦਾ ਝਾੜ ਬਹੁਤ ਵਧੀਆ ਹੋਊਗਾ ਪਰ ਉਹ ਜਿਹੜਾ ਕਰਮ ਸੀ ਸਾਹਮਣੇ ਆ ਗਿਆ ਡੋਬਤਾ ਸਾਰਾ ਹਰਿਆਣਾ ਪੰਜਾਬ ਉੱਥੇ ਆਪਣਾ ਕੀ ਜ਼ੋਰ ਸੀਗਾ ਆਪਾਂ ਤਾਂ ਇਹੀ ਸੋਚ ਕੇ ਧੀ ਪੁੱਤ ਨੂੰ ਵੱਡਾ ਕਰਦੇ ਹਾਂ ਵੀ ਇਹਨੂੰ ਕੋਈ ਦੁੱਖ ਨਾ ਆਵੇ ਇਹ ਕਮਾ ਕੇ ਸਾਡੇ ਘਰ ਭਰ ਦੂਗਾ ਪਰ ਧੀ ਪੁੱਤ ਨੂੰ ਦੁੱਖ ਵੀ ਆਉਂਦੇ ਆ ਕਮਾਵੇ ਨਾ ਕਮਾਵੇ ਉਹਦੀ ਕਿਸਮਤ ਸਾਡੇ ਵੱਸ ਹੈ ਨਹੀਂ ਸਵੇਰ ਨੂੰ ਜੇਬ ਦੇ ਵਿੱਚ ਪੈਸੇ ਪਾ ਲਓ ਵੀ ਇੱਥੇ ਲਾਉਣੇ ਉੱਥੇ ਨਹੀਂ ਲਾਉਣੇ ਉਹ ਵੀ ਤੁਹਾਡੀ ਮਰਜ਼ੀ ਨਾਲ ਨਹੀਂ ਲੱਗਦੇ ਪਤਾ ਨਹੀਂ ਕਿੱਥੋਂ ਦਾ ਖਰਚਾ ਕਿੱਥੇ ਆ ਜਾਂਦਾ ਫਿਰ ਵੱਸ ਤਾਂ ਕੁਛ ਨਹੀਂ ਹੈਗਾ ਫਿਰ ਵੀ ਗੁਰੂ ਦੇ ਉੱਪਰ ਭਰੋਸਾ ਨਹੀਂ ਸਿਰਫ ਆਪ ਦੇ ਉੱਪਰ ਭਰੋਸਾ ਹੈ ਇਹ ਅਗਿਆਨਤਾ ਹੈ ਫਿਰ ਵੀ ਕੁਦਰਤ ਦੇ ਨਿਯਮ ਉੱਪਰ ਹੁਕਮ ਉੱਪਰ ਭਰੋਸਾ ਨਹੀਂ ਹੈ ਫਿਰ ਵੀ ਐਂ ਹੀ ਸੋਚੀ ਜਾਂਦਾ ਕਿ ਮੈਂ ਹੀ ਤਾਂ ਕਰਦਾ ਪਿਆ ਮੇਰੇ ਕੀਤੇ ਹੀ ਤਾਂ ਸਭ ਕੁਛ ਹੋ ਰਿਹਾ ਹੁੰਦਾ ਕੁਛ ਵੀ ਨਹੀਂ ਪਿਆ ਸਵੇਰ ਤੋਂ ਲੈ ਕੇ ਆਥਣ ਤੱਕ ਨਹੀਂ ਪਤਾ ਵੀ ਕੀ ਹੋਣਾ ਹੈ ਔਰ ਸਵੇਰ ਤੋਂ ਪਤਾ ਰਾਤ ਨੂੰ ਚੜ੍ਹਨੀ ਹੈ ਕਿ ਨਹੀਂ ਚੜ੍ਹਨੀ ਔਰ ਦੇਖ ਵੀ ਰਿਹਾ ਮੇਰੇ ਮਾਂ ਬਾਪ ਦਾਦੇ ਦਾਦੀ ਭੈਣ ਭਾਈ ਜਿਹੜੇ ਇੱਥੋਂ ਚਲੇ ਜਾਂਦੇ ਹੈ ਬਿਨਾਂ ਦੱਸ ਕੇ ਹੀ ਜਾਂਦੇ ਆ ਕੀ ਹੈ ਇਹਦੇ ਵਿੱਚ ਔਰ ਨੀਹਾਂ ਇੰਨੀਆਂ ਗਹਿਰੀਆਂ ਕਰਕੇ ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ ਬੜੀਆਂ ਡੂੰਘੀਆਂ ਡੂੰਘੀਆਂ ਨੀਹਾਂ ਪੱਟ ਕੇ ਕਹਿੰਦੇ ਮਕਾਨ ਪਾਉਂਦਾ ਬੜੇ ਵੱਡੇ ਵੱਡੇ ਮਹਿਲ ਪਾਉਂਦਾ ਵੀ ਮਿਸਤਰੀ ਜੀ ਇਹੋ ਜਿਹੀ ਗਰੰਟੀ ਦਿਓ ਵੀ 100 ਸਾਲ ਤੱਕ ਮਕਾਨ ਨੂੰ ਕੁਛ ਨਾ ਹੋਵੇ ਅਤੇ ਮਹਾਰਾਜ ਕਹਿੰਦੇ ਹਮ ਆਦਮੀ ਹਾਂ ਇੱਕਦਮੀ ਮਹੌਲਤ ਮਹੁੱਤ ਨਾ ਜਾਣਾ ਆਪ ਇੱਕ ਸਾਹ ਦਾ ਵਣਜਾਰਾ ਹੈ ਇੱਕ ਸਾਹ ਦੀ ਉਮਰ ਲੈ ਕੇ ਆਇਆ ਵੀ ਅਗਲਾ ਆਉਣਾ ਕਿ ਨਹੀਂ ਆਉਣਾ ਦਾਅਵੇ ਇਸ ਤਰ੍ਹਾਂ ਕਰਦਾ ਵੀ ਆਪਾਂ ਇੱਥੋਂ ਜਾਣਾ ਹੀ ਨਹੀਂਗਾ ਮਹਾਰਾਜ ਕਹਿੰਦੇ ਇਹੀ ਅਗਿਆਨਤਾ ਹੈ ਇਹੀ ਤੇਰੇ ਅੰਦਰ ਭੁਲੇਖਾ ਹੈ ਕੋਈ ਕਹਿੰਦਾ ਮੈਂ ਜੱਟ ਹੈ ਕੋਈ ਕਹਿੰਦਾ ਮੈਂ ਸਿੱਖ ਹੈ ਕੋਈ ਕਹਿੰਦਾ ਮੈਂ ਹਿੰਦੂ ਹੈ ਕੋਈ ਕੁਛ ਮਹਾਰਾਜ ਕਹਿੰਦੇ ਬੜਾ ਵੱਡਾ ਭੁਲੇਖਾ ਹੈ ਤੇਰਾ ਬਹੁਤ ਵੱਡਾ ਭੁਲੇਖਾ ਹੈ ਇਹ ਤਾਂ ਮਾਲਕ ਨੇ ਤੇਰੇ ਉੱਪਰ ਕਿਰਪਾ ਕਰਕੇ ਜਨਮ ਰਤਨ ਜਿੰਨੀ ਖੱਟਿਆ ਭਲੇ ਸੇ ਵਣਜਾਰੇ ਜਨਮ ਰਤਨ ਦਿੱਤਾ ਸਹੂਲਤ ਦਿੱਤੀ ਜਾਤ ਮਜ਼ਹਬ ਦਿੱਤਾ ਸਾਰਾ ਕੁਛ ਉਹਨੇ ਦਿੱਤਾ ਪਰ ਤੂੰ ਗਲਤ ਰਸਤੇ 'ਤੇ ਜਾ ਰਿਹਾ ਕਿਹੜੇ ਗਲਤ ਰਸਤੇ 'ਤੇ ਨਾਮ ਦੀ ਖੋਜ ਹੀ ਨਹੀਂ ਕਰ ਰਿਹਾ ਚੰਗਿਆਈਆਂ ਦੇ ਬੁਰਿਆਈਆਂ 'ਚ ਪੈ ਗਿਆ ਚੰਗਿਆਈ ਕਿਉਂ ਕਰਦਾ ਵੀ ਮੇਰੀ ਸ਼ੋਭਾ ਹੋਊਗੀ ਅਤੇ ਬੁਰਿਆਈ ਕਿਉਂ ਕਰਦਾ ਵੀ ਜਿਹੜਾ ਧਨ ਆ ਉਹ ਕਮਾ ਲਾਂ ਛੇਤੀ ਨਾਲ ਮੈਂ ਆਪਦਾ ਧਨ ਕਮਾ ਲਾਂ ਛੇਤੀ ਨਾਲ ਮੈਂ ਆਪਦਾ ਸਰੀਰ ਕਮਾ ਲਾਂ ਪਰ ਜਿਹੜਾ ਸੱਚ ਹੈ ਨਾਮ ਉਹਦੀ ਕੋਈ ਖੋਜ ਨਹੀਂ ਹੁਣ ਇਸ ਤਰ੍ਹਾਂ ਕਰਕੇ ਫਿਰ ਮਹਾਰਾਜ ਕਹਿੰਦੇ ਵੀ ਹੁਣ ਮਾਣ ਸਜਾਮਾ ਮਿਲ ਗਿਆ ਤੁਹਾਡੇ 'ਤੇ ਕਿਰਪਾ ਹੋਈ ਹੈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਵੀ ਮਿਲ ਗਈ ਅਤੇ ਅੱਜ ਦੇਖੋ ਕਿੰਨੀ ਵੱਡੀ ਕਿਰਪਾ ਕਰਤੀ ਆਪਾਂ ਨੂੰ ਸਾਰਿਆਂ ਨੂੰ ਇਕੱਤਰ ਕਰਕੇ ਗੁਰੂ ਘਰ ਦੇ ਵਿੱਚ ਸੰਯੋਗ ਬਣਾਇਆ ਵੀ ਹੁਣ ਭਾਈ ਭੇਤ ਲੈ ਲਓ ਬੜਾ ਸਮਾਂ ਹੋ ਗਿਆ ਸੰਸਾਰ ਦਾ ਜੀਵਨ ਜਿਉਂਦਿਆਂ ਜਿਉਂਦਿਆਂ ਬੜਾ ਤਿਰ ਹੋ ਗਏ ਬੜਾ ਚਿਰ ਹੋ ਗਿਆ ਕੰਮ ਵੀ ਕਰੀ ਜਾਂਦੇ ਹਾਂ ਕੰਮ ਖਤਮ ਹੋਣ 'ਤੇ ਨਹੀਂ ਆਉਂਦੇ ਪੈਸਾ ਵੀ ਕਮਾਈ ਜਾਂਦੇ ਹਾਂ ਪੈਸਾ ਕਮਾ ਕੇ ਵੀ ਰੁਕਦਾ ਨਹੀਂ ਖਰਚ ਹੀ ਖਰਚ ਹੋਈ ਜਾਂਦਾ ਕਦੇ ਆਈ ਜਾਂਦਾ ਕਦੇ ਜਾਈ ਜਾਂਦਾ ਪਰਿਵਾਰ ਬੱਚਿਆਂ ਦੇ ਦੁੱਖ ਸੁੱਖ ਵੀ ਆਈ ਜਾਂਦੇ ਆ ਦਿਨ ਰਾਤ ਵੀ ਚੜ੍ਹੇ ਜਾਂਦੇ ਜਾਈ ਜਾਂਦੇ ਵੀ ਬਸ ਕਰੋ ਹੁਣ ਵਾਪਸ ਆ ਜਾਓ ਕਿੱਥੇ ਕੁ ਵਾਪਸ ਆਈਏ ਜਿਹੜਾ 50 ਸਾਲ ਦਾ ਉਹ ਵੀ ਕਹੀ ਜਾਂਦਾ ਮੇਰੇ ਕੰਮ ਪਏ ਆ 70 ਵਾਲਾ ਵੀ ਕਹੀ ਜਾਂਦਾ ਮੇਰੇ ਕੰਮ ਪਏ ਆ 30 ਵਾਲਾ ਵੀ ਪਿਆ ਮੇਰੇ ਕੰਮ ਪਏ ਆ ਕਿਹੜੀ ਉਮਰ ਦੇ ਵਿੱਚ ਆ ਕੇ ਠਹਿਰਾ ਕਰੋਗੇ ਜੇ ਮਾਇਆ ਵਸ ਰਹੇ ਮਾਇਆ 4 ਯੁੱਗ ਨਹੀਂ ਠਹਿਰਾ ਹੋਣ ਦਿੰਦੀ ਇਹ ਕੀ ਹੈ ਇਹ ਆਪਾਂ ਨੂੰ ਤ੍ਰਿਸ਼ਨਾ ਦਾ ਰੋਗ ਲੱਗਿਆ ਹੋਇਆ ਇਹ ਜਿਹੜਾ ਆਪਾਂ ਕਹਿੰਦੇ ਹਾਂ ਨਾ ਵੀ ਕੰਮ ਕਰਨਾ ਸਮਾਂ ਹੈ ਨਹੀਂ ਜਪਣ ਦਾ ਸਮਾਂ ਹੈ ਨਹੀਂ ਇਹਨੂੰ ਕਹਿੰਦੇ ਆ ਇਹ ਤਿਸਨਾ ਵੱਡਾ ਰੋਗ ਲੱਗਾ ਇਹ ਰੋਗ ਹੈ ਆਪਾਂ ਤਾਂ ਸਰੀਰ ਦੇ ਰੋਗ ਦੇਖਦੇ ਹਾਂ ਵੀ ਮੇਰੇ ਲੱਤ ਗੋਡੇ ਪੀੜ ਹੁੰਦੇ ਆ ਜੀ ਮੈਨੂੰ ਸ਼ੂਗਰ ਆ ਮੈਨੂੰ ਬਲੱਡ ਪ੍ਰੈਸ਼ਰ ਆ ਕਹਿੰਦੇ ਇਹਨਾਂ ਦਾ ਤਾਂ ਇਲਾਜ ਫਿਰ ਵੀ ਹੋਜੂ ਪਰ ਆਹ ਜਿਹੜਾ ਤ੍ਰਿਸ਼ਨਾ ਦਾ ਰੋਗ ਲੱਗਿਆ ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ ਵਸਾਰਿਆ ਮਰਨਾ ਮਨੋ ਵਸਾਰਿਆ ਹੋਇਆ ਵਾਪਸ ਜਿੱਧਰ ਨੂੰ ਜਾਣਾ ਹੈ ਅੱਗੇ ਦਾ ਰਸਤਾ ਨਹੀਂ ਪਤਾ ਹੈਗਾ ਔਰ ਤ੍ਰਿਸ਼ਨਾ ਇੰਨੀ ਦ੍ਰਿੜ ਹੋਈ ਹੋਈ ਹੈ ਵੀ ਜੇ ਕਿਸੇ ਨੂੰ ਕਹਿ ਦਿਓ ਵੀ ਭਾਈ ਗੁਰਮੁਖ ਅਭਿਆਸ ਕਰ ਲਾ ਤੇਰੀ ਦੇਹੀ ਵਿੱਚ ਨਾਮ ਦਾ ਧੰਨ ਆ ਉਹਨੂੰ ਪ੍ਰਗਟ ਕਰ ਤੈਂ ਵਾਪਸ ਜਾਣਾ ਆਪਾਂ ਸਾਰੇ ਨਹੀਂ ਜਾਣਾ ਮੈਂ ਵੀ ਜਾਣਾ ਤੁਸੀਂ ਵੀ ਆਪਾਂ ਜਨਮ ਦਾ ਲਾਹਾ ਲੈ ਲਓ
गुरु नानक साहब तो कहते नहीं भी ग्रिस्त छड़ो परिवार छड़ो घर बार छड़ दो तुसी आ वो तो महाराज कहते तो तेनों दित्ती मैं आप ग्रिस्त भी मैं आप दित्ती आ परिवार भी आप दिता जमीन जदात आप दित्तियां भी टाइम सौखा कटने का इन्हों छड़न लिए तो कहा नहीं महाराज कहते पर विचे माया पाया माया दे विच रहिंदे पर उदी प्राप्ति कर पर सुनना नहीं चाहता जी को कहते ना भी नाम की प्राप्ति कर लै अंदर इन्ना बजर हो चुके मन भी कहण वाले की गल नहीं सुनता ध्यान नहीं दिता उधर इत्थे बैठा शरीर कन्न अखा नक इत्थे मौजूद है पर जिहड़े पंजां दूतां नाल दोस्ती पाई आ ना इत्थे बैठे नूं कढ के बाहर लै गए बैठा इत्थे कन्न भी इत्थे है शरीर भी इत्थे है कह दिओ सुणदा होवे तां कह दिओ सुन नहीं दिंदे बैठे इत्थे है सुन नहीं देंदे की सुना रहे हैं सुरती गई हुई किसी की घर में किसी की खेतों में किसी की बाजार के किसी की माँ बाप के कोई इत्थे घूमी जाता बैठा इत्थे है हाजिर नहीं है तो कौन लै जाते हैं यही काम करो लो मोहंकार जेडे पंजे दूत चोर आ ठग आ यही सानू हरा रहे हैं गल नहीं सुन देंदे यही इत्थे कोई दुनियावी गल चल जाए निंदा दुबदा की त्रिश्ना की बड़े ध्यान नाल सुनूंगा दुनियावी गीत होंगे आ दुनियावी राजनीति दल्ला होंदियाँ दुनियावी समाज दल्ला होंदियाँ काम दल्ला करो दी उत्थे पूरा ध्यान ला लूगा भी की गल कहता है उसकी गल तो सौ मतलब कढ़ूगा तो जो हूँ आप की गल है भी ब्रह्म च किवें समाउणा कहता जी लिब जी नहीं जुड़ती तुम पता नहीं की कही जाते मेरा तो ध्यान ही कित होर चल गया यही तो है पंजे लाहा नहीं लैन देंगे बाणी पढ़न लग जूगा ध्यान उठ जाता सिमरन कर लग जूगा कहिंदा पांच मिनट सत्त मिनट भी नहीं बैठा जाता मेरे तो उबासियां आउंदियां जी पता नहीं की अगे चल पैंदा वो पाप आ वो जिहड़ा अखां बंद करके गाहां चलदे आ ना भी जदों सिमरन करदे आ कदे उबासियां आ गईयां कदे शरीर खिचिया लैन लग गया कदे अखां चों पानी आ गया कदे बैठिया नहीं जाता चल सवेरे नहीं दुपहरे कर लो तां भी नहीं बैठा जाता शामी कर लो तां वो पाप आ उहनूं कहिंदे पापां दा भंडारा भरिया होया वह जपण नहीं दिंदा वह जपण नहीं दिता जदों सिमरन करता हूँ पाप सामने आ जाते हैं चाहे तो जड़िया चंगियाइया की अखा मूहरे चल पैंदियां ने मैं उत्थे गया सी मैं वह आह काम किया कदे त्रिश्ना अखा मूहरे चल पैंदी है कदे पाप अखा मूहरे चल पैंदे है कदे कुछ वह चल पैंदे है कहिंदा गाहां निकल ही नहीं जांदा मेरे तो आंदा फिर देख ला हुण तेरे ज्यौंदियां जी सारा कुछ बल हैगा जोर हैगा ध्यान हैगा ज्ञान हैगा हुण नहीं तू निकल सकता तो दरगाह दे विच जाके किवें निकल जाएगा तू यही लेखा है तेरा जिहड़ा आपां कहिंदे मैं तो करदा ही चंगिया ही है जी मैं तो माड़ा काम कदे कीता ही नहीं गा कहिंदे फिर तेरा तो मन साफ होऊ कहिंदा हाँ जी बिल्कुल साफ है मेरा मन आपां कदे ही नहीं किसी का गलत किया दसा नहां दी काई दी आ जिहदा देना घर जाके दे के आई दा चोरी ठगी कदे कीती नहीं आपां तो साफ हाँ जी बिल्कुल आंदा चैक करिए किन्ना साफ है अखा बंद कर महाराज कहिंदे अखा बंद कर जोगियां नूं कहिंदे अखा बंद करके कहिंदे बोल वाहिगुरू जदों पंज सत्त मिनट लाया मन फुरनिया चुट पिया कोई तो घोड़े लैन चलिया गया कोई काबल में फिरे कोई कंधार में फिरे कहिंदा तू तो कहिंदे मन साफ है तेरा जे मन साफ होवे तो काबू में होवे मन साफ नहीं हैगा अंदर का पता नहीं की भरिया पाया तो जिहड़ा भरिया तेरे सामने उही आया मैं तो नहीं कढ़िया तेरिया कीतियां तेरे सामने आ रही चंगियां भी आ रही माड़ियां भी आ रही कहिंदा सिमरन करन लगी है पता नहीं कि गल्लां दस दस साल पंद्रह साल पुरानियां गल्लां सामने आउंदियां कहिंदा भरिया होया भांडा जो भांडे च भरिया उही निकलना एक संदूक आ वो बेबे ने बंद करता पोतिया ने खोल लिया जो हाथ मार दिया कोटियां निकल दियाँ खेस निकल दियाँ कपड़े जो पाया बेबे ने उही निकलना हुण जो मन दे विच भरिया होया भरे तो विचार ही होया होर तो कुछ है नहीं एक भगत है भगत नूं कहिंदे जी इहदा मन साफ है तो करिए चैक उहनूं नेत्र बंद करके कहिंदे कर वाहिगुरू वह एक बारी करता उहदे नाल लखां वारी रोम करदे आ उहदे अंदरों वाहिगुरू वाहिगुरू उहदे रोमां चों उह निकलदा उहदी भी ओ भी मनुख जामे च वह भी मनुख जामे च उहदी भी शकल अकल उहो जी आ उहदी भी शकल अकल उहो जी आ वह भी रोटी खांदा वह भी रोटी खांदा पर वह जदों एक बार बोलदा कहिंदा एक दू जीभै लख होवै लख बीस लख लख गेड़ा आखिया एक नाम लगे वो एक बार जीवा तो बोलन से लखा रोम वो जपते हैं
ਉਹ ਕਹਿੰਦਾ ਮੈਨੂੰ ਤਾਂ ਆਨੰਦ ਹੀ ਬਹੁਤ ਆਉਂਦਾ ਜੀ, ਦੋ ਚਾਰ ਵਾਰ ਵਾਹਿਗੁਰੂ ਕਿਹਾ ਹਾ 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 ਅੰਦਰ ਆਨੰਦ ਆ ਰਿਹਾ। ਉਹ ਕਹਿੰਦਾ ਮੈਨੂੰ ਤਾਂ ਫੁਰਨੇ ਹੀ ਬਹੁਤ ਆਉਂਦੇ ਆ, ਮੇਰੇ ਤਾਂ ਕੋਈ ਆਨੰਦ ਨੁੰਦ ਨਹੀਂ ਆਉਂਦਾ, ਮੈਨੂੰ ਤਾਂ ਕੁਛ ਨਹੀਂ ਸੁਣਦਾ ਅੰਦਰੋਂ, ਮੈਨੂੰ ਤਾਂ ਕੋਈ ਮਿੱਠਾ ਮੁੱਠਾ ਕੁਛ ਨਹੀਂ ਆਉਂਦਾ। ਸੰਤ ਬੜੇ ਸਾਲ, 20-20 ਸਾਲ ਹੋ ਗਏ ਗੁਰਦੁਆਰੇ ਆਉਂਦੇ, ਸੰਤਾਂ ਤਾਂ ਕੁਛ ਨਹੀਂ ਦਿਖਿਆ। ਪਤਾ ਨਹੀਂ ਕਿੱਥੋਂ ਕਹੀ ਜਾਂਦੇ ਆ ਵੀ ਦੇਖਦਾ ਸੁਣਦਾ ਬੋਲਦਾ। ਆਹੀ ਹੈ ਉਹ ਨਾਮ ਕਮਾ ਰਿਹਾ, ਨਾਲੇ ਮਾਣ ਸਜਾਮਾ ਜੀ ਰਿਹਾ, ਨਾਲੇ ਬੱਚੇ ਪਾਲ ਰਿਹਾ, ਰੋਟੀ ਪਾਣੀ ਕਮਾ ਰਿਹਾ, ਉਹੀ ਖੇਤੀ ਕਰ ਰਿਹਾ, ਉਹੀ ਬਿਜ਼ਨਸ ਕਰ ਰਿਹਾ, ਪਰ ਨਾਲ ਨਾਮ ਦੀ ਟੇਕ ਲਈ ਹੋਈ ਹੈ। ਹੁਣ ਇਹ ਵੀ ਰੋਟੀ ਪਾਣੀ ਖਾ ਰਿਹਾ, ਇਹ ਵੀ ਬੱਚੇ ਪਾਲ ਰਿਹਾ, ਇਹਨੇ ਨਾਲ ਸ਼ਰਾਬ ਦੀ, ਨਿੰਦਿਆ ਦੀ, ਚੁਗਲੀ ਦੀ, ਦੁਬਦਾ ਦੀ, ਨਸ਼ਿਆਂ ਦੀ ਟੇਕ ਲਈ ਹੋਈ ਹੈ। ਜੀਵਨ ਉਹ ਵੀ ਜੀ ਰਿਹਾ, ਉਹ ਵੀ ਜੀ ਰਿਹਾ। ਉਹ ਧਾਰ ਦੇ ਰਸਤੇ 'ਤੇ ਜੀਂਦਾ ਮਨਮੁੱਖ, ਉਹ ਲਿਵ ਦੇ ਰਸਤੇ 'ਤੇ ਜੀਵਨ ਜਿਉਂਦਾ। ਤਰੱਕੀ ਉਹ ਵੀ ਕਰਦਾ, ਨਾਮ ਜਪਣ ਵਾਲਾ ਇਹ ਨਹੀਂ ਹੈ ਵੀ ਤਰੱਕੀ ਨਹੀਂ ਕਰ ਸਕਦਾ, ਉਹ ਜ਼ਿਆਦਾ ਕਰਦਾ, ਉਹਦੀ ਮਾਲਕ ਨੇ ਬਾਂਹ ਫੜੀ ਹੁੰਦੀ ਹੈ। ਉਹਨੂੰ ਦੁੱਖ ਸੁੱਖ ਪਿਛਲੇ ਕਰਮਾਂ ਦੇ ਆ ਵੀ ਜਾਣ, ਡੋਲਣ ਨਹੀਂ ਦਿੰਦਾ, ਉਹ ਤਪ ਬਣ ਕੇ ਉਹਨਾਂ ਨੂੰ ਕੱਟ ਲੈਂਦਾ ਅਤੇ ਉਹਦੀ ਤਰੱਕੀ ਹੋਰ ਵੀ ਜ਼ਿਆਦਾ ਹੁੰਦੀ ਹੈ। ਉਹਦੀ ਸੰਸਾਰ ਵਿੱਚ ਸੋਭਾ ਵੀ ਕਰਾਉਂਦਾ, ਦੂਰ ਦੂਰ ਤੱਕ ਪਤਾ ਲੱਗਦਾ ਪਿੰਡਾਂ ਮਹਾਂਨਗਰਾਂ ਦੇ ਵਿੱਚ, ਨਗਰਾਂ ਦੇ ਵਿੱਚ, ਫਲਾਣੇ ਪਿੰਡ ਇੱਕ ਗੁਰਮੁਖ ਆ ਵੀ ਬੜਾ ਨਾਮ ਜਪਦਾ। ਅਤੇ ਜਦੋਂ ਉਹ ਸਾਹਮਣੇ ਆਉਂਦਾ, ਪਾਪੀ ਬੰਦਾ ਵੀ ਗਊ, ਇਹਦਾ ਤਾਂ ਕੰਮ ਹੀ ਇਹੀ ਆ, ਵਾਹਿਗੁਰੂ ਵਾਹਿਗੁਰੂ ਕਰਨਾ। ਉਹਦੀ ਸ਼ਕਲ ਦੇ ਵਿੱਚ ਇੰਨੀ ਖਿੱਚ ਆ ਵੀ ਜਿਹੜਾ ਨਾ ਜਪਣ ਵਾਲਾ ਪਾਪੀ ਬੰਦਾ ਨਾ, ਉਹ ਵੀ ਉਹਨੂੰ ਦੇਖ ਕੇ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਂਦਾ, ਬੇਸ਼ੱਕ ਦੀ ਉਹਨੂੰ ਦੁਬਧਾ 'ਚ ਹੀ ਕਹੇ, ਉਹ ਇਹਦਾ ਤਾਂ ਕੰਮ ਹੀ ਆ ਵਾਹਿਗੁਰੂ ਵਾਹਿਗੁਰੂ ਕਰਨਾ। ਅਤੇ ਜਿਹੜੇ ਸੱਜਣ ਉਹ ਦੂਰੋਂ ਦੇਖ ਕੇ ਵੀ ਗੁਰਮੁਖ ਤੁਰਿਆ ਆਉਂਦਾ, ਵਾਹਿਗੁਰੂ ਵਾਹਿਗੁਰੂ, ਉਹਦੀ ਸ਼ਕਲ ਨੂੰ ਦੇਖ ਕੇ ਵਾਹਿਗੁਰੂ ਚੇਤੇ ਆਉਣ ਲੱਗ ਜਾਂਦਾ। ਅਤੇ ਅਸੀਂ ਜਿਹੜੇ ਕੰਮ ਕਰਦੇ ਹਾਂ, ਸੰਤ ਦੂਰੋਂ ਦੇਖ ਕੇ ਕਹਿੰਦੇ ਵੀ ਉਹ ਕਿੱਥੋਂ ਆ ਗਿਆ, ਲੋਕ ਲੁਕ ਜਾਂਦੇ, ਸੰਤ ਦੇਖ ਕੇ ਵੀ ਇਹਨੂੰ ਹੋਰ ਹੀ ਪੁੱਠੀਆਂ ਗੱਲਾਂ ਕਰੂਗੇ। ਤਾਂ ਕਰਨੀ 'ਚ ਫਰਕ ਹੈ। ਮਾਲਕ ਗੁਰੂ ਨਾਨਕ ਨੇ ਤਾਂ ਹੀ ਸਾਨੂੰ ਪਰਿਵਾਰ ਨਹੀਂ ਛਡਾਇਆ, ਜ਼ਮੀਨਾਂ ਜਾਇਦਾਦਾਂ ਨਹੀਂ ਛਡਾਈਆਂ, ਇਹ ਨਹੀਂ ਕਿਹਾ ਵੀ ਜਤੀ ਹੋ ਜਾਓ, ਵਿਆਹ ਨਾ ਕਰਾਓ, ਆਹ ਨਾ ਖਾਓ, ਉਹ ਨਾ ਖਾਓ। ਮਹਾਰਾਜ ਕਹਿੰਦੇ ਕਰਨ ਦਾ ਤਰੀਕਾ ਸਿੱਖ ਲੈ, ਗੁਰਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੀ ਦੁੱਖ। ਗੁਰੂ ਮਿਲ ਕੇ ਚੱਜ ਅਚਾਰ ਸਿੱਖ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਆ ਵੀ ਪੈਸਾ ਕਮਾਉਣਾ ਦਸਾਂ ਨੌਹਾਂ ਦਾ, ਦੋ ਨੰਬਰ ਦਾ ਪੈਸਾ ਨਹੀਂ ਕਮਾਉਣਾ। ਕਿਉਂ? ਕਹਿੰਦੇ ਪੁਰਾਣੀ ਬੁਝਾਰਤ ਹੁੰਦੀ ਸੀ ਦੇਸੀ ਭਾਸ਼ਾ 'ਚ, ਕਹਿੰਦੇ ਪੈਸਾ ਤਾਂ ਕੰਜਰਾਂ ਦੇ ਵਿੱਚ ਵੀ ਬਹੁਤ ਹੁੰਦਾ, ਨਾਲੇ ਲੋਕ ਵਾਰ ਵਾਰ ਸਿੱਟਦੇ ਆ, ਉਹਨਾਂ ਤੋਂ ਵਾਰ ਵਾਰ ਕੇ ਸਿੱਟਦੇ ਆ। ਪਰ ਕਰਨੀ ਕੀ ਹੈ? ਵੀ ਨੱਚਣਾ, ਤਨ ਦਿਖਾਉਣਾ, ਤਨ ਵੇਚਣਾ, ਫਿਰ ਇਹੋ ਜਿਹਾ ਕਮਾਉਣਾ ਤੂੰ? ਕਹਿੰਦਾ ਨਾ। ਕਹਿੰਦਾ ਰੁੱਖੀ ਮਿੱਸੀ ਖਾ ਲਈ, ਮਿਹਨਤ ਦਾ ਕਰਕੇ ਕਮਾਉਣਾ। ਠੀਕ ਹੈ ਨਾ ਜੀ? ਹੁਣ ਉਹ ਮਿਹਨਤ ਵਾਲੇ ਆਪਾਂ ਤੁਰੇ ਜਾਂਦੇ ਹਾਂ, ਸਾਡੀ ਭਗਤੀ ਬਣ ਗਈ। ਹੁਣ ਗੁਰੂ ਇਹ ਕਹਿੰਦਾ, ਗੁਰੂ ਕਹਿੰਦਾ ਵੀ ਜੀਵਨ ਤਾਂ ਸਾਰੇ ਹੀ ਜਿਉਂਦੇ ਆ, ਜੀਵਨ ਤਾਂ ਸਾਰਾ ਸੰਸਾਰ ਜਿਉਂ ਰਿਹਾ, ਸਵੇਰੇ ਉੱਠ ਲਏ, ਬਾਦਸ਼ਾਹੀਆਂ ਪਿਛਲੇ ਕਰਮਾਂ ਦੀਆਂ ਮਿਲੀਆਂ ਹੋਈਆਂ ਨੇ, ਪਰ ਇਸ ਤਰ੍ਹਾਂ ਨਹੀਂ। ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ, ਕਾਮ ਕਰੋ ਲੋਹ ਮੋਜੀ ਤੋਂ ਐਸੀ ਖੇਲਰ ਪਿਆਰੀ। ਸਿਮਰਨ ਕਰਦੇ ਆ ਕਰਮ ਕਰਨਾ, ਉਧਰੋਂ ਕਰਮ ਕਰੀ ਜਾਇਆ ਕਰ, ਉਧਰੋਂ ਗੁਰਮੰਤਰ ਨਹੀਂ ਵਿਸਰਨ ਦੇਣਾ, ਉਧਰੋਂ ਕਰਮ ਕਰੀ ਜਾਇਆ ਕਰ, ਉਧਰੋਂ ਸਾਹਮਣੇ ਆ ਸੱਚ ਦੀ ਜਿਹੜੀ ਜੋਤ ਆ ਇਹਨੂੰ ਦੇਖੀ ਜਾਇਆ ਕਰ, ਨਾਮ ਨੂੰ ਸੁਣੀ ਜਾਇਆ ਕਰ। ਦੇਖ ਨਾ ਤਾਂ ਪਰਿਵਾਰ 'ਚ ਦੁਬਧਾ ਪੈਣੀ ਆ, ਕਰਮ ਵੀ ਸਿਰੇ ਚੜ੍ਹ ਜਾਊ, ਤੇਰੀ ਸੋਭਾ ਵੀ ਹੋਊ, ਨਾਲੇ ਜਦੋਂ ਸਵਾਸਾਂ ਦਾ ਧਨ ਖਤਮ ਹੋਇਆ, ਵਾਹਿਗੁਰੂ ਕਹਿ ਕੇ ਸਰੀਰ ਛੱਡਦੀ ਆ ਜੀ ਮੇਰੇ ਚਰਨਾਂ ਦੇ ਵਿੱਚ। ਇੰਨਾ ਫਰਕ ਹੈ, ਪਰ ਇਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਉਹੀ ਮਿਹਨਤ ਆਪਾਂ ਸਿੱਖਣੀ ਹੈ। ਗੁਰਮੁਖ ਪਿਆਰਿਓ, ਆਪਾਂ ਨੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਜਨਮ ਮਿਲਿਆ, ਗੁਰੂ ਨਾਨਕ ਦੇ ਦਿੱਤੇ ਹੋਏ ਕੇਸ, ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਅਸਤਰ, ਸ਼ਸਤਰ, ਚੋਲੇ, ਸਭ ਕੁਛ ਮਿਲਿਆ ਆਪਾਂ ਨੂੰ। ਸਾਰਾ ਗੁਰੂ ਨਾਨਕ ਦਾ ਖਜ਼ਾਨਾ ਦਿੱਤਾ ਉਹਨਾਂ ਨੇ ਆਪਾਂ ਨੂੰ, ਆਪ ਨਹੀਂ ਲਿਆ, ਆਪ ਤਾਂ ਵਾਰ ਦਿੱਤਾ, ਸਾਨੂੰ ਦਿੱਤਾ। ਪੁੱਤ ਧੀ ਆਪ ਤਾਂ ਲਏ ਨਹੀਂ, ਆਪ ਤਾਂ ਵਾਰਤੇ। ਕਹਿੰਦੇ ਸਾਡੇ ਵਾਰਨ ਪਿੱਛੇ ਇਹਨਾਂ ਨੂੰ ਮਿਲਦੇ ਨੇ, ਇਹਨਾਂ ਨੂੰ ਦੇ ਦਿਓ। ਦੇਖੋ ਕਿੱਡੇ ਫਕੀਰ ਸੀ, ਜੇ ਸਾਡੇ ਵਾਰਨ ਪਿੱਛੇ ਇਹਨਾਂ ਦੇ ਧੀਆਂ ਪੁੱਤ ਸੁੱਖ ਰਹਿੰਦੇ, ਅਸੀਂ ਵਾਰ ਦਿੰਦੇ ਹਾਂ। ਜੇ ਸਾਡਾ ਤਖ਼ਤ ਛੱਡਣ ਪਿੱਛੇ ਇਹਨਾਂ ਨੂੰ ਤਖ਼ਤ ਮਿਲ ਜਾਂਦਾ, ਅਸੀਂ ਛੱਡ ਦਿੰਦੇ ਹਾਂ। ਤਾਂ ਹੀ ਛੱਡਿਆ ਨਾ, ਉਹਨਾਂ ਦੀ ਕੁਰਬਾਨੀਆਂ, ਉਹਨਾਂ ਦੇ ਸ਼ਬਦ ਦੀ ਤਾਕਤ, ਉਹਨਾਂ ਦੀਆਂ ਸ਼ਹੀਦੀਆਂ ਕਿਹਨਾਂ ਲਈ? ਸਾਡੇ ਸੁੱਖ ਦੇ ਲਈ ਹੈ। ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਕਹਿੰਦਾ ਇਹਨਾਂ ਗਰੀਬਾਂ ਨੂੰ ਪਾਤਸ਼ਾਹੀ ਦਊਂਗਾ, ਗੁਰਿਆਈ ਯੁੱਗ ਯੁੱਗ ਤੱਕ ਯਾਦ ਕਰਨਗੇ ਵੀ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਏ ਸੀ, ਉਹਨਾਂ ਦੇ ਸਿਦਕ ਦੇ ਪਿੱਛੇ, ਉਹਨਾਂ ਦੇ ਬਲ ਓਟ ਆਸਰੇ ਭਗਤੀ ਦੇ ਪਿੱਛੇ ਅੱਜ ਅਸੀਂ ਮੌਜਾਂ ਮਾਣ ਰਹੇ ਹਾਂ ਘਰ ਦੇ ਵਿੱਚ। ਦੇਖੋ ਬੈਠੇ ਉੱਤੇ ਪੱਖੇ ਚੱਲਦੇ, ਏ ਸੀ ਚੱਲਦੇ ਆ, ਉਹਨਾਂ ਦੀ ਦਿੱਤੀਆਂ ਸਤਿਗੁਰਾਂ ਦੀਆਂ ਬਖਸ਼ਿਸ਼ਾਂ। ਨਾ ਕੋਈ ਧਾਗਾ, ਨਾ ਤਵੀਤ, ਨਾ ਮੜੀ, ਨਾ ਮਸਾਣੀ, ਕਿਸੇ ਗ੍ਰਹਿ ਦੇ ਚੱਕਰਾਂ 'ਚ, ਕਿਸੇ ਥਿੱਤਵਾਰ ਦੇ ਚੱਕਰਾਂ 'ਚ ਨਹੀਂ ਪਾਇਆ। ਬਸ ਕਹਿੰਦੇ ਵਾਹਿਗੁਰੂ ਦਾ ਨਾਮ ਕਰਕੇ ਕੰਮ ਕਰਿਆ ਕਰੋ, ਦਸਾਂ ਨੌਂ ਦੀ ਕਿਰਤ ਕਰਿਆ ਕਰੋ।
ਪਰ ਡੋਲਣ ਵਾਲੇ ਤਾਂ ਅੱਜ ਵੀ ਡੋਲੀ ਜਾਂਦੇ ਆ, ਕੋਈ ਮੜੀਆਂ 'ਤੇ ਫਿਰਦਾ, ਕੋਈ ਦੀਵੇ ਲਾਉਂਦਾ ਫਿਰਦਾ, ਕੋਈ ਸਵਾ ਮਣੀ ਸੁੱਖਦਾ, ਕੋਈ ਨੀਲੇ ਕੱਪੜੇ ਚੜ੍ਹਾਉਂਦਾ, ਕੋਈ ਪੀਲੇ ਚੜ੍ਹਾਉਂਦਾ, ਕੋਈ ਕਹਿੰਦਾ ਬਾਬਿਆਂ ਦੀ ਜਗ੍ਹਾ, ਕੋਈ ਕਹਿੰਦਾ ਭਾਰੀ ਜਗ੍ਹਾ, ਕੋਈ ਫਲਾਣਾ, ਉਹ ਡੋਲ ਰਹੇ ਆ, ਡੋਲ ਰਹੇ ਆ। ਇੱਕ ਘਰ ਹੁੰਦਾ, ਸਾਰੇ ਸਿਆਣੇ ਨਹੀਂ ਹੁੰਦੇ, ਮਾੜੇ ਵੀ ਹੁੰਦੇ ਆ। ਪਰ ਮਹਾਰਾਜ ਨੇ ਨਹੀਂ ਕਿਹਾ, ਦੁਬਦਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਕਹਿੰਦਾ ਦੁਬਦਾ 'ਚ ਨਾ ਪੈ ਜਾਓ ਕਿਤੇ ਰੱਬ ਤੋਂ ਬਿਨਾਂ ਮੜੀਆਂ ਮਸਾਣੀਆਂ 'ਤੇ ਜਾਣ ਲੱਗ ਜਾਓ। ਗੁਰਬਾਣੀ ਦਾ ਫਰਮਾਨ ਕਹਿੰਦਾ ਜਾਣਾ ਨਹੀਂ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬਜਾਈ। ਕਹਿੰਦੇ ਮੜੀਆਂ ਮਸਾਣੀਆਂ 'ਤੇ ਕੌਣ ਜਾਂਦਾ, ਵੀ ਮੇਰਾ ਦੁੱਖ ਨਹੀਂ ਟੁੱਟਦਾ ਜੀ, ਸਾਡਾ ਬੀਜਾ ਨਹੀਂ ਲੱਗਦਾ ਜੀ, ਸਾਡੇ ਘਰ ਦੇ ਕੰਮ ਨਹੀਂ ਪੂਰੇ ਹੁੰਦੇ ਜੀ। ਮੜੀ 'ਤੇ ਕਹਿੰਦੇ ਦੀਵਾ ਲਾ ਦਿਓ, ਬੀਜੇ ਲੱਗ ਜਾਣਗੇ। ਮੜੀ ਦੇ ਉੱਤੇ ਸਵਾ ਮਣੀ ਲਾ ਦਿਓ, ਤੁਹਾਡਾ ਦੁੱਖ ਦੂਰ ਹੋ ਜਾਊ। ਮਹਾਰਾਜ ਕਹਿੰਦੇ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਵਿੱਚ ਨਾ ਮੜੀਆਂ ਮਸਾਣੀ 'ਤੇ ਲੈ ਜਾਓ। ਜੇ ਕੋਈ ਲੋੜ ਵੀ ਹੋਵੇ ਕੋਈ ਸਰੀਰ ਦੀ, ਕੋਈ ਕਿਰਤ ਦੀ, ਕੋਈ ਅਰਦਾਸ ਨਹੀਂ ਪੂਰੀ ਹੁੰਦੀ, ਕੋਈ ਤੁਹਾਡਾ ਕੰਮ ਖੜ ਗਿਆ, ਤ੍ਰਿਸ਼ਨਾ ਨਾ ਬਜਾਈ, ਗੁਰਮੰਤਰ ਦਾ ਅਭਿਆਸ ਵਧਾ ਦਿਓ, ਖੜ੍ਹੇ ਹੋਏ ਕੰਮ ਸਾਰੇ ਨਿਕਲ ਜਾਣਗੇ। ਕਿਤੇ ਵੀ ਜਾਣ ਦੀ ਉਹਨਾਂ ਨੇ ਕਿਹਾ ਨਹੀਂ ਵੀ ਕਿਤੇ ਨਹੀਂ ਜਾਣਾ, ਸਿਮਰਨ ਕਰੋ। ਅਤੇ ਸੁਖਮਣੀ ਸਾਹਿਬ ਦੇ ਵਿੱਚ ਸਾਰਾ ਦੱਸ ਦਿੱਤਾ, ਪ੍ਰਭ ਕਹਿ ਸਿਮਰਨ ਰਿੱਧ ਸਿੱਧ ਨੌ ਨਿਧ। ਤੁਸੀਂ ਸਿਮਰਨ ਕਰਿਓ, ਪਰਿਵਾਰ ਬੈਠ ਕੇ ਤੁਸੀਂ ਇੱਕ ਹਫ਼ਤਾ 10 ਦਿਨ ਸਿਮਰਨ ਕਰੋ, 2-2 ਘੰਟੇ 4-4 ਘੰਟੇ ਲਾਓ। ਜਿਹੜਾ ਆਖਿਓ, ਜਿਹੜਾ ਕੰਮ ਰੁਕਿਆ ਨਾ ਨਿਕਲੇ। ਗੁਰਮੰਤਰ ਦਾ ਅਭਿਆਸ ਕਰਕੇ ਬੇਨਤੀ ਕਰ ਦਿਓ, ਸਾਰਾ ਪਰਿਵਾਰ ਅਭਿਆਸ ਕਰੋ, ਆਖਿਓ ਕਿਹੜੇ ਦੀਵੇ ਦੂਵੇ ਲਾਉਣੇ, ਕਿਹੜੀਆਂ ਸਵਾ ਮਣੀਆਂ ਬੋਤਲਾਂ ਸਰੋਂ ਦੀਆਂ ਚੜ੍ਹਾਉਣੀਆਂ, ਕੋਈ ਬੋਕਰਾਂ ਚੜ੍ਹਾਈ ਜਾਂਦਾ, ਕੋਈ ਲੂਣ ਦੀਆਂ ਥੈਲੀਆਂ ਚੜ੍ਹਾਈ ਜਾਂਦਾ ਨਿਸ਼ਾਨ ਸਾਹਿਬ 'ਤੇ। ਕਹਿੰਦੇ ਜੀ ਇਹ ਕਿਹ ਚੜ੍ਹਾਉਂਦੇ ਆ, ਕਹਿੰਦੇ ਜੀ ਉਹ ਪਿੰਡੇ 'ਤੇ ਖੁਰਕ ਦੂਰ ਹੋ ਜੂਗੀ। ਪਿੰਡੇ 'ਤੇ ਖੁਰਕ ਦਾ ਲੂਣ ਦਾ ਤਾਂ ਉਹਦਾ ਕੀ ਸੰਬੰਧ ਆ, ਧਮਧਾਨ ਸਾਹਿਬ ਆਪਣੇ ਕਹਿੰਦੇ ਜੀ ਜੇ ਪਿੰਡੇ 'ਤੇ ਪਿੱਤ ਨਿਕਲੀ ਹੋਵੇ, ਕਿਸੇ ਨੂੰ ਐਲਰਜੀ ਹੋਵੇ ਨਾ, ਧਮਧਾਨ ਸਾਹਿਬ ਨਿਸ਼ਾਨ ਸਾਹਿਬ 'ਤੇ ਜਾ ਕੇ ਇੱਕ ਮਾਂਜਾ ਅਤੇ ਇੱਕ ਲੂਣ ਦੀ ਥੈਲੀ ਚੜ੍ਹਾ ਦਿਓ। ਲੈ ਕਮਾਲ ਦੀ ਗੱਲ, ਇਹਦੇ ਨਾਲ ਕੀ ਹੋ ਜੂਗਾ, ਸਰੀਰ ਦਾ ਇਲਾਜ ਵੈਦਾਂ ਪਾਸ ਆ, ਮਨ ਦਾ ਇਲਾਜ ਸਤਿਗੁਰ ਪਾਸ ਆ, ਤੁਹਾਨੂੰ ਕਿੰਨੇ ਭਰਮ ਪਾ ਦਿੱਤੇ। ਇਹ ਸਾਰੇ ਕਾਲ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭਰਮ ਪਾਏ ਹੋਏ ਆ। ਬਈ ਜੇ ਗੁਰੂ ਘਰ ਵੀ ਜਾਣ, ਇਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਗੁਰੂ ਘਰ ਕਰਨ ਕੀ ਜਾਣਾ, ਉੱਥੇ ਵੀ ਤ੍ਰਿਸ਼ਨਾ ਦੇ ਵਿੱਚ ਹੀ ਭੇਜ ਦਿਓ। ਤਾਂ ਹੀ ਤਾਂ ਹੁਣ ਕੌਮ ਦਾ ਇਹ ਹਾਲ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੀ ਜਾਂਦੇ ਹੈ, ਅੱਜ ਤੱਕ ਕਿਸੇ ਨੇ ਵੀ ਅੰਗ ਨਹੀਂ ਪੜ੍ਹ ਕੇ ਦੇਖਿਆ। ਬਹੁਤ ਵਿਰਲੇ ਆ, ਪੁਰਾਣੇ ਬਜ਼ੁਰਗ ਆ ਜਾਂ ਜਿਹੜੇ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਜੁੜੇ ਸੀ, ਉਹਨਾਂ 'ਤੇ ਕਿਰਪਾ। ਨਵੀਂ ਪਨੀਰੀ ਵਾਲੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਕੋਹਾਂ ਦੂਰ ਹੋ ਗਏ, ਉੱਪਰੋਂ ਕਹੀ ਜਾਂਦੇ ਆ, ਫੇਸਬੁੱਕ 'ਤੇ ਲੜੀ ਜਾਂਦੇ ਆ, ਅਸੀਂ ਸਿੱਖ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਜੇ ਪੁੱਛ ਲਈਏ ਵਿੱਚ ਕਿੰਨੇ ਗੁਰੂ ਸਾਹਿਬ ਦੀ ਬਾਣੀ ਹੈ, ਅੰਗ ਕਿੰਨੇ ਆ, ਉਹ ਪਤਾ ਨਹੀਂ। ਫੇਸਬੁੱਕ 'ਤੇ ਲੜਨਾ ਬਸ ਸਾਰਾ ਦਿਨ, ਪਤਾ ਪੁਤਾ ਕੁਛ ਵੀ ਨਹੀਂ, ਨਾ ਪੜ੍ਹ ਕੇ ਦੇਖਿਆ ਕਦੇ ਵੀ ਅਸੀਂ ਸਿੱਖ ਹੈ। ਕਾਹਦੇ ਸਿੱਖ ਹੋ ਤੁਸੀਂ? ਗੁਰੂ ਗ੍ਰੰਥ ਸਾਹਿਬ ਜੀ ਦੇ 2 ਸ਼ਬਦ ਹੀ ਸੁਣਾ ਦਿਓ ਵਿੱਚੋਂ, ਕੋਈ ਯਾਦ ਆ ਤੁਹਾਨੂੰ? ਅਤੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਨਹੀਂ ਲੈਣਾ, ਪੜ੍ਹਨਾ ਨਹੀਂ, ਕਾਹਦਾ ਸਿੱਖ ਹੈ? ਮਹਾਰਾਜ ਨੇ ਦੀ ਬਾਣੀ ਕਹਿੰਦੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਸਿੱਖ ਸਖਾ ਉਹ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆਊਗਾ, ਆਪਣੇ ਭਾਣੇ ਜੋ ਚੱਲੇ ਭਾਈ ਉੱਜੜ ਚੋਟਾਂ ਖਾਵੇ, ਉਹ ਉਜਾੜ ਦਾ ਘਰ ਆ, ਚੋਟਾਂ ਖਾਊਗਾ। ਸੋ ਇਸ ਕਰਕੇ ਗੁਰਮੁਖੋ, ਤੁਹਾਡੇ ਬਹੁਤ ਵੱਡੇ ਭਾਗ ਨੇ, ਤੁਹਾਨੂੰ ਮਾਨਸ ਜਾਮਾ ਮਿਲਿਆ, ਉਸ ਤੋਂ ਵੀ ਵੱਡੇ ਭਾਗ ਆ ਵੀ ਮਾਨਸ ਜਾਮੇ ਦੇ ਵਿੱਚ ਤੁਹਾਨੂੰ ਪੈਸਾ ਜ਼ਮੀਨ ਜਾਇਦਾਦ ਘਰ ਪਰਿਵਾਰ ਦਿੱਤਾ, ਸਤਿਗੁਰੂ ਜੀ ਨੇ ਚੜ੍ਹਦੀ ਕਲਾ ਬਖਸ਼ੀ ਹੈ। ਫਿਰ ਉਸ ਤੋਂ ਹੋਰ ਵੱਡੇ ਭਾਗ ਆ ਵੀ ਤੁਹਾਨੂੰ ਆਪਦੀ ਗੋਦ ਦੇ ਵਿੱਚ ਲਿਆ ਕੇ ਗੁਰਬਾਣੀ ਗੁਰੂ ਦਾ ਭੇਤ ਦੇ ਰਹੇ ਆ, ਵਾਹਿਗੁਰੂ ਨਾਮ ਜਪਾ ਰਹੇ ਆ, ਵੀ ਹੁਣ ਬਹੁਤ ਹੋ ਗਿਆ, ਜਿਹੇ ਜਿਹੇ ਦਿਨ ਪਿਛਲੀ ਉਮਰ 'ਚ ਚੜ੍ਹ ਗਏ, ਹੁਣ ਅੱਗੇ ਵੀ ਉਹੋ ਜਿਹੀ ਚੜ੍ਹਨੇ ਆ, ਹੁਣ ਵਾਪਸ ਆ ਜਾ। ਵਾਪਸ ਕਿੱਥੇ ਆਉਣਾ? ਜਬ ਲੱਗ ਜਰਾ ਰੋਗ ਨਹੀਂ ਆਇਆ, ਜਬ ਲੱਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲੱਗ ਵਿਕਲ ਭਈ ਨਹੀਂ ਬਾਣੀ, ਭੱਜ ਲੇ ਰੇ ਮਨ ਸਾਰੰਗ ਪਾਣੀ। ਕਹਿੰਦੇ ਜਿੰਨੀ ਦੇਰ ਤੱਕ ਸਰੀਰ ਸਾਥ ਨਹੀਂ ਛੱਡਦਾ, ਜਿੰਨੀ ਦੇਰ ਤੱਕ ਇਸ ਸਰੀਰ ਦੇ ਸਵਾਸ ਨਹੀਂ ਖਤਮ ਹੁੰਦੇ, ਛੇਤੀ ਕਰ ਉਹਦੇ ਤੋਂ ਪਹਿਲਾਂ ਵਾਪਸ ਆ ਜਾ। ਵਾਪਸ ਕਿੱਥੇ ਆਉਣਾ? ਇਹ ਦੇਹੀ ਜਿਹੜੀ ਹੈ 10 ਦਰਵਾਜ਼ਿਆਂ ਦੀ ਬਣੀ ਆ, ਇਹ ਸਰੀਰ ਜਿਹੜਾ ਨਾ ਇਹ 10 ਦਰਵਾਜ਼ਿਆਂ ਦਾ ਬਣਿਆ। ਦਰਵਾਜ਼ੇ ਕਹਿ ਦਿੱਤਾ ਆ 2 ਅੱਖਾਂ, 2 ਦਰਵਾਜ਼ੇ, 2 ਨਾਸਕਾ, 4, 2 ਕੰਨ, 6 ਔਰ 1 ਮੁੱਖ, 7 ਔਰ 2 ਸਾਡੇ ਮਲਮੂਤ ਇੰਦਰੇ, 9 ਹੋ ਗਏ। ਮਲਮੂਤ ਇੰਦਰੇ ਹੋ ਗਏ, ਅੱਖਾਂ ਹੋ ਗਈਆਂ, ਕੰਨ ਹੋ ਗਏ, ਨੱਕ ਹੋ ਗਏ, ਮੁੱਖ ਹੋ ਗਿਆ। ਹੁਣ ਇਹ 9 ਦਰਵਾਜ਼ੇ ਆ ਦੇਹੀ 'ਚੋਂ, 9 ਖੁੱਲ੍ਹਦੇ ਆ ਦਰਵਾਜ਼ੇ ਆ, ਅੱਖਾਂ ਖੁੱਲ੍ਹਦੀਆਂ, ਕੰਨ ਖੁੱਲ੍ਹਦੇ ਆ, ਨੱਕ ਖੁੱਲ੍ਹਦਾ, ਮੁੱਖ ਖੁੱਲ੍ਹਦਾ, ਮਲਮੂਤ ਇੰਦਰੇ ਖੁੱਲ੍ਹਦੇ ਆ। ਔਰ ਫਿਰ ਕਹਿੰਦੇ ਵੀ ਇਹਨਾਂ ਵਿੱਚ ਨਹੀਂ, ਇਹਨਾਂ ਨਾਲ ਤਾਂ ਦੁਨਿਆਵੀ ਭੋਗ ਦੇ ਭੋਗਣੇ ਆ, ਅੱਖਾਂ ਰਾਹੀਂ ਦੁਨੀਆ ਦੇਖਣੀਆਂ, ਕੰਨਾਂ ਰਾਹੀਂ ਬਚਨ ਸੁਣਨੇ, ਮੁੱਖ ਰਾਹੀਂ ਬੋਲਣਾ, ਨਾਸਕਾਂ ਰਾਹੀਂ ਇੱਧਰ ਚਮੜੇ ਦੇ ਰਾਹੀਂ ਠੰਡਾ ਗਰਮ ਦੇਖਣਾ, ਲੱਤਾਂ ਨੇ ਲੈ ਕੇ ਤੁਰਨਾ, ਹੱਥਾਂ ਨਾਲ ਕੰਮ ਕਰਨਾ, ਮਲਮੂਤ ਇੰਦਰੀਆਂ ਰਾਹੀਂ ਵਿਸ਼ਟਾ ਕਰਨੀ ਹੈ।
ਪਰ ਜਿਹੜਾ ਉਹ ਨਾਮ ਧੰਨ ਆ ਉਹ ਆ ਦਸਵੇਂ ਵਿੱਚ, ਉਹ ਦਸਵਾਂ। ਦਸਵਾਂ ਕਿਹੜਾ? ਵੀ ਜਦੋਂ ਆਪਾਂ ਨੇਤਰ ਬੰਦ ਕਰ ਲੈਂਦੇ ਹਾਂ, ਜਿੱਥੇ ਸਾਡੇ ਵਿਚਾਰ ਖਤਮ ਹੋ ਗਏ, ਆਕਾਰ ਖਤਮ ਹੋ ਗਿਆ, ਜਿੱਥੇ ਸਾਨੂੰ ਸਾਡਾ ਸਰੀਰ ਵੀ ਮਹਿਸੂਸ ਨਹੀਂ ਹੁੰਦਾ, ਜਿਵੇਂ ਆਪਾਂ ਨੀਂਦ ਦੇ ਵਿੱਚ ਹੁੰਦੇ ਹਾਂ ਅਤੇ ਸਾਨੂੰ ਸਰੀਰ ਨਹੀਂ ਨਾ ਮਹਿਸੂਸ ਹੁੰਦਾ, 8-10 ਘੰਟੇ ਨੀਂਦ ਆਉਂਦੀ ਆ, ਕੋਈ ਪਤਾ ਨਹੀਂ ਸਰੀਰ ਕਿੱਥੇ ਆ, ਪਰਿਵਾਰ ਕਿੱਥੇ ਆ, ਬੱਚੇ ਕਿੱਥੇ ਆ, ਮੈਂ ਕੌਣ ਆ, ਮੈਂ ਕਿੰਨੇ ਕਮਾਏ ਆ। ਸਾਰੇ ਦਿਨ ਦੀ ਆਪਾਂ ਦਿਹਾੜੀ ਕਰਦੇ ਹਾਂ, ਦਿਨ ਤੱਕ ਚਾਹੇ ਤੁਸੀਂ 1,00,000 ਰੁਪਇਆ ਕਮਾਉਂਦੇ ਹੋ, ਜਦੋਂ ਰਾਤ ਨੂੰ ਅੱਖਾਂ ਬੰਦ ਕੀਤੀਆਂ, ਮਨ ਸੁੰਨ ਵਿੱਚ ਗਿਆ, ਕੋਈ ਪਤਾ ਨਹੀਂ ਕੀ ਕਮਾਇਆ, ਦਿਨ ਦਾ ਧੰਨ ਰਾਤ ਨੂੰ ਛੱਡ ਜਾਂਦੇ ਹੋ। ਹੁਣ ਜੇ ਅਗਲੇ ਵਾਪਸ ਨਾ ਆਉਣ ਦੇਣ, ਸਾਰੇ ਦਿਨ ਦਾ ਧੰਨ ਇੱਕ ਰਾਤ ਨੂੰ ਨਾਲ ਨਹੀਂ ਲਿਜਾ ਸਕਦੇ, ਅਤੇ ਸਾਰੀ ਉਮਰ ਦਾ ਤਾਂ ਲਿਜਾਣਾ ਹੀ ਕੀ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੱਥੇ ਮਰਜ਼ੀ ਘੁੰਮ ਲਏ, ਸਵੇਰ ਤੋਂ ਲੈ ਕੇ ਸ਼ਾਮ ਤੱਕ 1,00,000 ਰੁਪਇਆ ਕਮਾਰਿਆ, ਸਿਰਹਾਣੇ ਥੱਲੇ ਰੱਖ ਲਿਓ ਵੀ ਨੀਂਦ ਚੰਗੀ ਆ ਜੂਗੀ। ਜਦੋਂ ਘਰਾੜਾ ਵੱਜਿਆ, ਮਨ ਸਰੀਰ ਦੇ ਵਿੱਚੋਂ ਨਿਕਲਿਆ, ਭੁੱਲ ਗਿਆ ਮੈਂ ਕੌਣ ਆ, ਮਾਂ ਬਾਪ ਕੌਣ ਸੀ, ਸਾਰਾ ਕੋਈ ਪਤਾ ਨਹੀਂ, 8-10 ਘੰਟੇ ਉਹ ਸੁਣ। ਉੱਥੋਂ ਦਸਵਾਂ ਦੁਆਰ ਸ਼ੁਰੂ ਹੁੰਦਾ। ਦਸਵਾਂ ਉਸ ਨੂੰ ਕਿਹਾ ਜਿੱਥੇ ਕੋਈ ਵੀ ਸਰੀਰ ਮਹਿਸੂਸ ਨਹੀਂ ਹੋ ਰਿਹਾ, ਜਿੱਥੇ ਕੋਈ ਆਕਾਰ ਨਹੀਂ ਦਿੰਦਾ, ਜਿੱਥੇ ਕੋਈ ਹਵਾ ਨਹੀਂ ਹੈ ਉਸ ਘਰ ਵਿੱਚ, ਪਾਣੀ ਨਹੀਂ ਹੈ, ਅਗਨੀ ਨਹੀਂ ਹੈ, ਧਰਤੀ ਆਕਾਸ਼ ਦਾ ਕੋਈ ਤੱਤ ਨਹੀਂ ਹੈ, ਉੱਥੇ ਕੀ ਹੈ? ਜਾਂ ਤਾਂ ਉੱਥੇ ਸ਼ਬਦ ਚੱਲਦਾ, ਸ਼ਬਦ ਆ ਨਹੀਂ ਵਾਹਿਗੁਰੂ ਹਰੀ ਰਾਮ ਅੱਲਾ ਜਾਂ ਗੁਰਬਾਣੀ ਦਾ ਸ਼ਬਦ ਨਹੀਂ, ਆਵਾਜ਼ ਚੱਲਦੀ ਹੈ, ਜਿਵੇਂ ਘੁੰਗਰੂ ਦੀ ਆਵਾਜ਼ ਹੁੰਦੀ ਹੈ। ਜਿਵੇਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਆਉਂਦੀ ਆ, ਉਹ ਅੱਗੇ ਅੱਗੇ ਨਰਸਿੰਘਾ ਵੱਜਦਾ ਨਾ, ਸਵੇਰੇ ਵੱਜਦਾ ਨਰਸਿੰਘਾ, 3:30-4 ਵਜੇ ਸਵਾਰੀ ਆਉਂਦੀ ਆ, ਉਸ ਤਰ੍ਹਾਂ ਦੀ ਧੁੰਨ ਵੱਜਦੀ ਹੈ ਸਾਡੇ ਅੰਦਰ। ਇਹ ਕੰਨ ਨਹੀਂ ਸੁਣਦੇ, ਇਹਨਾਂ ਕੰਨਾਂ ਦੇ ਅੰਦਰਲੇ ਪਾਸੇ ਜਿਹੜਾ ਮਨ ਆ, ਮਨ ਦੇ ਕੰਨਾਂ ਨੇ ਸੁਣਨਾ, ਧਿਆਨ ਦੇ ਕੰਨਾਂ ਨੇ ਉਹਨਾਂ ਨੇ ਸੁਣਨਾ। ਹੁਣ ਜਿਹੜੀ ਆਪਣੀ ਮਨ ਦੇ ਵਿੱਚ ਗੱਲ ਚੱਲਦੀ ਆ, ਆਪਾਂ ਮਨ ਦੇ ਵਿੱਚ ਕੋਈ ਵੀ ਵਿਉਂਤਬੰਦੀ ਬਣਾਉਂਦੇ ਹਾਂ ਵੀ ਮੈਂ ਐਂ ਕਰਨਾ, ਉਹ ਆਹ ਕੰਨ ਥੋੜ੍ਹੀ ਨਾ ਸੁਣਦੇ ਆ, ਅੰਦਰਲੇ ਕੰਨ ਸੁਣਦੇ, ਠੀਕ ਹੈ ਨਾ। ਜਦੋਂ ਆਪਾਂ ਕੋਈ ਸੋਚਦੇ ਹਾਂ ਵੀ ਮੈਂ ਫਲਾਣੀ ਜਗ੍ਹਾ 'ਤੇ ਜਾਣਾ, ਅੱਖਾਂ ਬੰਦ ਕਰਕੇ ਸੋਚਦੇ ਹਾਂ ਵੀ ਉੱਥੇ ਜਾ ਕੇ ਆਵਾਂ, ਉਹ ਜਿਹੜੇ ਦ੍ਰਿਸ਼ ਦੇਖਦੇ ਆ ਉਹ ਆਹ ਅੱਖਾਂ ਥੋੜ੍ਹੀ ਨਾ ਦੇਖਦੀਆਂ, ਉਹ ਮਨ ਦੀਆਂ ਅੱਖਾਂ ਦੇਖਦੀਆਂ, ਧਿਆਨ ਦੀਆਂ। ਜਿਵੇਂ ਹੁਣ ਤੁਸੀਂ ਇੱਥੇ ਬੈਠੇ ਹੋ, ਤੁਸੀਂ ਆਪਦੇ ਪਿਤਾ ਦਾ ਧਿਆਨ ਲੈ ਲਓ, ਤੁਹਾਡੇ ਪਿਤਾ ਦਾ ਕੀ ਸਰੂਪ ਸੀਗਾ, ਆਪਦੀ ਪਿਤਾ ਦੀ ਫੋਟੋ ਦਾ ਧਿਆਨ ਲਓ। ਹੁਣ ਆਹ ਅੱਖਾਂ ਥੋੜ੍ਹੀ ਨਾ ਦੇਖ ਰਹੀਆਂ, ਮਨ ਦੀਆਂ ਅੱਖਾਂ ਦੇਖ ਰਹੀਆਂ, ਇੱਥੇ ਬੈਠਾ ਪਿਤਾ ਦਾ ਧਿਆਨ ਆ ਗਿਆ, ਮਨ ਦੀ ਅੱਖ, ਮਨ ਦੇ ਕੰਨ, ਜਿਹੜੇ ਵਿਚਾਰ ਹੁੰਦੇ ਆ ਉਹ ਅੰਦਰਲੇ ਮਨ ਦੇ ਕੰਨ ਸੁਣਦੇ ਆ। ਇਸੇ ਤਰ੍ਹਾਂ ਜਿਹੜਾ ਨਾਮ ਚੱਲਣਾ, ਗੁਰਮੰਤਰ ਅਭਿਆਸ ਦੀ ਕਮਾਈ ਕਰਨ ਤੋਂ ਬਾਅਦ ਜਿਹੜੀ ਸਰੀਰ ਦੇ ਵਿੱਚ ਧੁੰਨ ਉਪਜੈ, ਸ਼ਬਦ ਜਗਾਇਆ, ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ। ਜਾਂ ਉਹਦੇ ਬਾਰੇ ਕਹਿੰਦੇ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿੱਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੈ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਉਣੇ। ਸਿਮਰਨ ਕਰਕੇ, ਔਰ ਸਿਮਰਨ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੋਰ ਕੋਈ ਨਹੀਂ, ਤੁਹਾਡੇ ਵਿਚਾਰ, ਤੁਹਾਡੇ ਪਾਪ, ਤੁਹਾਡੀ ਜਿਹੜੀ ਚਾਹਨਾ ਹੈ, ਤੁਹਾਡੀ ਜਿਹੜੀਆਂ ਇੱਛਾਵਾਂ ਨੇ, ਉਹੀ ਹੈ। ਜਦੋਂ ਸਿਮਰਨ ਕਰੋਗੇ ਉਹ ਸਾਹਮਣੇ ਆਉਂਦੀਆਂ ਨੇ, ਉਹ ਕਰਨ ਨਹੀਂ ਦਿੰਦੀਆਂ, ਉਹ ਕਹਿੰਦੇ ਛੱਡ ਦੇ, ਨਾ ਕਰ, ਛੱਡ ਪਰੇ ਫੇਰ ਕਰ ਲਾਂਗੇ, ਛੱਡ ਪਰੇ ਸੌਂ ਜਾ, ਛੱਡ ਪਰੇ ਸੰਗਤ 'ਚੋਂ ਬਾਹਰ ਚਲਿਆ ਜਾ। ਬਾ ਉਹਨਾਂ ਦੇ ਨਾਲ ਯੁੱਧ ਕਰਨਾ, ਆਪ ਦੇ ਨਾਲ ਆਪ ਯੁੱਧ ਕਰਨਾ। ਕਬੀਰ ਸਾਹਿਬ ਨੇ ਇਹ ਯੁੱਧ ਕੀਤਾ, ਉਹਨਾਂ ਨੇ ਦੁਨਿਆਵੀ ਯੁੱਧ ਨਹੀਂ ਕੀਤਾ, ਇਹ ਮਨ ਦਾ ਯੁੱਧ ਕੀਤਾ। ਉਹਨਾਂ ਨੇ ਕੀ ਕਿਹਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ, ਸਰੀਰ ਨੂੰ ਖੇਤ ਕਹਿਤਾ, ਖੇਤ ਜੋ ਮਾਂਡਿਓ ਸੂਰਮਾ, ਸੂਰਮਾ ਹੋ ਗਿਆ ਮਨ, ਅਬ ਜੂਝਣ ਕਾ ਦਾਓ, ਹੁਣ ਜੂਝ, ਟਾਈਮ ਆ ਗਿਆ, ਸੰਗਤ ਵਿੱਚ ਆ ਗਿਆ, ਖੇਤ ਦੇ ਵਿੱਚ ਸੂਰਮਾ ਬਾਹਰ ਆ ਜਾਵੇ। ਅਤੇ ਕਹਿੰਦੇ, ਸੂਰਾ ਸੋ ਪਹਿਚਾਨੀਏ, ਔਰ ਸੂਰਮਾ ਤਾਂ ਹੋਵੇਗਾ ਜੋ ਲੜੈ ਦੀਨ ਕੇ ਹੇਤ, ਮਨ ਨੂੰ ਬਚਾਉਣ ਦੇ ਲਈ ਇਹਨਾਂ ਫੁਰਨਿਆਂ ਦੇ ਨਾਲ ਲੜੇਗਾ। ਪੁਰਜਾ ਕੱਟ ਮਰੈ, ਸਰੀਰ ਦਾ ਜੋ ਮਰਜ਼ੀ ਹੋ ਜੇ ਫਿਕਰ ਨਾ ਕਰੀ, ਕਬਹੂ ਨਾ ਛੱਡੈ ਖੇਤ। ਜਿੰਨੀ ਦੇਰ ਤੱਕ ਅੰਦਰੋਂ ਧੁੰਨ ਨਹੀਂ ਚੱਲਦੀ, ਜਿੰਨੀ ਦੇਰ ਤੱਕ ਉਹ ਅੰਦਰੋਂ ਅੰਮ੍ਰਿਤ ਰਸ ਨਹੀਂ ਆਉਂਦਾ, ਜਿੰਨੀ ਦੇਰ ਤੱਕ ਉਹ ਆਤਮਾ ਤੈਨੂੰ ਤੇਰੇ ਮਸਤਕ ਦੇ ਉੱਪਰ ਆ ਕੇ ਦਰਸ਼ਨ ਨਹੀਂ ਦਿੰਦੀ, ਤੂੰ ਅਭਿਆਸ ਨਹੀਂ ਛੱਡਣਾ। ਸਾਨੂੰ ਕਹਿਤਾ ਭਗਵਤ ਭੀਰ, ਸਖਤ ਸਿਮਰਨ ਕੀ ਕਟੀ ਕਾਲ ਭੈ ਫਾਸੀ, ਦਾਸ ਕੰਬੀਰ ਚੜ੍ਹਿਓ ਗੜ ਉੱਪਰ ਰਾਜ ਲਿਓ ਬਨਾਸੀ। ਮਹਾਰਾਜ ਕਹਿੰਦੇ, ਕਰਨ ਦਾ ਤਰੀਕਾ ਵੀ ਦੱਸ ਦਿੰਦੇ ਹਾਂ, ਸਾਰੇ ਭਗਤ ਇਕੱਠੇ ਹੋ ਜਿਓ, ਜਿਨ੍ਹਾਂ ਦੇ ਮਨ ਨੂੰ ਇਹ ਸਮਝ ਆ ਗਈ ਨਾ ਵੀ ਦੁਨੀਆ 'ਚ ਤਾਂ ਕੱਖ ਨਹੀਂ ਰੱਖਿਆ, ਆਪਾਂ ਤਾਂ ਰੁਲੇ ਫਿਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਾਰ ਚੱਲੀ ਜਾਂਦੇ ਆ, ਇੱਛਾਵਾਂ ਚੱਲੀ ਜਾਂਦੀਆਂ,
ਅੱਜ ਦੀਆਂ ਪੂਰੀਆਂ ਕਰ ਲਈਆਂ ਕੱਲ੍ਹ ਨੂੰ ਨਵੀਆਂ ਪਰਸੋਂ ਨਵੀਆਂ ਤਾਂ ਇਹੀ ਚੱਲੀ ਜਾਂਦਾ ਇੰਨੀ ਇੰਨੀ ਉਮਰ ਹੋ ਗਈ ਹੋਰ ਤਾਂ ਜੀਵਨ ਵਿੱਚ ਕੁਛ ਦੇਖਿਆ ਨਹੀਂ ਗਾ ਕੰਮ ਦਿਮਾਗ 'ਚ ਆ ਗਿਆ ਕਰ ਲਿਆ ਫਿਰ ਆ ਗਿਆ ਕਰ ਲਿਆ ਕੰਮ ਆ ਗਿਆ ਕਰ ਲਿਆ ਇਹਦੇ ਤੋਂ ਵੱਧ ਹੋਰ ਜੀਵਨ 'ਚ ਕੀ ਕੀਤਾ ਕੁਛ ਨਹੀਂ ਕੀਤਾ ਵਿਚਾਰ ਆ ਗਿਆ ਫੁਰਨਾ ਲੈ ਕੇ ਚੱਲ ਪਏ ਕੋਈ ਕੰਮ ਬਣ ਗਏ ਉਹਨਾਂ ਦੀ ਖੁਸ਼ੀ ਹੋ ਗਈ ਜਿਹੜਾ ਨਹੀਂ ਬਣਿਆ ਉਹਦਾ ਝੋਰਾ ਕਰ ਲਿਆ ਇਹੀ ਹੈ ਹੋਰ ਕੀ ਨਿਕਲਿਆ ਵਿੱਚੋਂ ਇਹਦੇ ਅਤੇ ਇਹੀ ਹੈ ਇਹ ਤ੍ਰਿਸ਼ਨਾ ਹੈ ਮਾਲਕ ਕਹਿੰਦਾ ਇਹੀ ਮਾਇਆ ਨੇ ਜਾਲ ਪਾਇਆ ਸਾਰੀ ਉਮਰ ਤੈਨੂੰ ਐ ਸੁੱਧ ਨਹੀਂ ਲੈਣ ਦਊਗੀ ਬਸ ਨਾ ਨਾ ਪਹਿਲਾਂ ਆਹ ਕਰ ਲਾ ਅੰਦਰੋਂ ਬੋਲਣਾ ਨਾ ਉਹਨੇ ਮਾਇਆ ਨੇ ਬਾਹਰੋਂ ਨਹੀਂ ਕੋਈ ਸਲਾਹ ਦੇਣਾ ਅੰਦਰੋਂ ਬੋਲਦੀ ਹੈ ਨਾ ਨਾ ਤੂੰ ਪਹਿਲਾਂ ਆਹ ਕਰ ਲਾ ਫਿਰ ਆਹ ਕਰ ਲਾ ਜਿਹੜੇ ਮਾਂ ਬਾਪ ਭੈਣ ਭਾਈ ਬੱਚੇ ਆ ਇਹ ਕਿੱਥੋਂ ਪਿਆਰੇ ਲੱਗਦੇ ਆ ਅੰਦਰੋਂ ਹੀ ਲੱਗਦੇ ਆ ਅੰਦਰੋਂ ਜਾਲ ਪਾਇਆ ਹੋਇਆ ਅੰਦਰੋਂ ਹੀ ਕਹਿੰਦੇ ਵੀ ਬੱਚਿਆਂ ਦਾ ਆਹ ਕਰ ਲਾ ਉਹ ਕਰ ਲਾ ਔਰ ਕੀ ਹੁੰਦਾ ਸਵਾਸਾਂ ਦਾ ਧਨ ਖਤਮ ਹੋ ਜਾਂਦਾ ਕੰਮਾਂ ਦੇ ਵਿੱਚ ਕਰਮ ਦੇ ਵਿੱਚ ਧਿਆਨ ਰਹਿੰਦਾ ਫਿਰ ਜੁੜਨਾ ਜਿਹੜੇ ਬੱਚਿਆਂ ਲਈ ਕਮਾ ਰਿਹਾ ਸੀ ਉਹ ਵੀ ਕੋਈ ਪਤਾਲ ਲੋਕ 'ਚੋਂ ਆਇਆ ਕੋਈ ਭੂਮ ਲੋਕ 'ਚੋਂ ਆਇਆ ਕੋਈ ਆਕਾਸ਼ ਲੋਕ 'ਚੋਂ ਆਈ ਰੂਹ ਹੈ ਸਾਡੇ ਸੰਜੋਗੀ ਨੇ ਉਹ ਆਪਾਂ ਉਹਨਾਂ ਦੇ ਉਹ ਆਪਣੇ ਸੰਜੋਗੀ ਹੁਣ ਆਪਣਾ ਸਵਾਸਾਂ ਦਾ ਧਨ ਪੂਰਾ ਹੋਇਆ ਅੱਗੋਂ ਪ੍ਰਾਪਤੀ ਹੋਈ ਨਹੀਂ ਆਪਾਂ ਵੱਖਰੀ ਜੋਨ 'ਚ ਚਲੇ ਗਏ ਜਿਹੜੇ ਬੱਚਿਆਂ ਲਈ ਕਮਾ ਰਿਹਾ ਸੀ ਪੁੱਤ ਕਿਤੇ ਗਿਆ ਧੀ ਕਿਤੇ ਗਈ ਮਾਂ ਕਿਤੇ ਗਈ ਅੱਡੋ ਅੱਡ ਨਖੇੜ ਦਿੱਤੇ ਹੁਣ ਜਿਹਨਾਂ ਲਈ ਕਮਾਉਂਦੇ ਸੀ ਉਹ ਵੀ ਜੂਨਾਂ 'ਚ ਆਪਾਂ ਵੀ ਜੂਨਾਂ ਵਿੱਚ ਮਹਾਰਾਜ ਕਹਿੰਦੇ ਇਹ ਕਿਹੋ ਜਿਹਾ ਫਿਰ ਸੰਯੋਗ ਹੋਇਆ ਨਾਲੇ ਤਾਂ ਇੱਕ ਦੂਜੇ ਦੇ ਮੋਹ ਵਿੱਚ ਫਸ ਗਏ ਫਿਰ ਨਿਖੜ ਗਏ ਫਿਰ ਪਤਾ ਨਹੀਂ ਕਿੰਨੇ ਯੁੱਗ ਬਾਅਦ ਇਕੱਠੇ ਹੋਈਏ ਪਤਾ ਨਹੀਂ ਉਹ ਕਿੱਧਰ ਨੂੰ ਗਿਆ ਆਪਾਂ ਕਿੱਧਰ ਨੂੰ ਗਏ ਕੱਤ ਕੀ ਮਾਈ ਬਾਪ ਕੱਤ ਖੇਰਾ ਕਿਦੂ ਥਾ ਵੋ ਹਮ ਆਏ ਅਤੇ ਜਦੋਂ ਫਿਰ ਅਗਲਾ ਜਾਮਾ ਮਿਲਿਆ ਉੱਥੇ ਨਵੇਂ ਮਾਤਾ ਪਿਤਾ ਮਿਲ ਗਏ ਨਵੀਂ ਮਾਤਾ ਦੇ ਗਰਭ 'ਚੋਂ ਗਏ ਬਾਹਰ ਉਸ ਮਾਤਾ ਨਾਲ ਪਿਆਰ ਪੈ ਗਿਆ ਉੱਥੇ ਪਿਤਾ ਮਿਲ ਗਿਆ ਉੱਥੇ ਫਿਰ ਜਿਵੇਂ ਜਿਵੇਂ ਫੁਲਵਾੜੀ ਚੱਲੀ ਉੱਥੇ ਨਵੀਂ ਘਰ ਵਾਲੀ ਆ ਗਈ ਨਵੇਂ ਉਹਨਾਂ ਨਾਲ ਪੈ ਗਿਆ ਫਿਰ ਉਹਨਾਂ ਲਈ ਇਹ ਸਭ ਕਰਨ ਲੱਗ ਗਿਆ ਫਿਰ ਉੱਥੋਂ ਹਾਰਿਆ ਗਾਹਾਂ ਗਿਆ ਨਵਾਂ ਫਿਰ ਮਾਂ ਬਾਪ ਮਿਲ ਗਿਆ ਨਵੇਂ ਨਵੇਂ ਮਾਂ ਬਾਪ ਮਿਲਦੇ ਆ ਨਵੀਂ ਨਵੀਆਂ ਘਰ ਵਾਲੀਆਂ ਮਿਲਦੀਆਂ ਨਵੇਂ ਨਵੇਂ ਬੱਚੇ ਮਿਲਦੇ ਆ ਨਵੇਂ ਪਿੰਡ ਨਵੀਆਂ ਜ਼ਮੀਨਾਂ ਦਾ ਕਹਿੰਦਾ ਇਹੀ ਕੁਛ ਕਰੀ ਜਾਣਾ ਤਾਂ ਕਿੱਡਾ ਪ੍ਰੈਕਟੀਕਲ ਆ ਗੁਰਬਾਣੀ ਦਾ ਦੇਖੋ ਇਹ ਗੱਲਾਂ ਕੋਈ ਹੋਰ ਨਹੀਂ ਦੱਸਦਾ ਗੁਰੂ ਨਾਨਕ ਹੀ ਦੱਸ ਸਕਦਾ ਅਨਾੜੀਏ ਸੰਤਾਂ ਨੇ ਤਾਂ ਇਹ ਕਹਿਣਾ ਵੀ ਸਾਡੇ ਡੇਰੇ ਦੀ ਚੌਂਕੀ ਭਰੀ ਜਾ ਇੱਥੇ ਝਾੜੂ ਦੇਈ ਜਾ ਬਸ ਤੇਰੀ ਕਿਰਪਾ ਹੋ ਜੂ ਇਹ ਕਿਵੇਂ ਕਿਰਪਾ ਹੋ ਜੂ ਜਿੰਨੀ ਦੇਰ ਤੱਕ ਮਨ ਨੂੰ ਗਿਆਨ ਨਹੀਂ ਹੁੰਦਾ ਜਪਜੀ ਸਾਹਿਬ 'ਚ ਲਿਖਿਆ ਬੰਦ ਖਲਾਸੀ ਭਾਣਾ ਹੋਏ ਭਾਣੇ ਵਿੱਚ ਨਹੀਂ ਨਾ ਜਿੰਨੀ ਦੇਰ ਤੱਕ ਆਉਂਦਾ ਤੇਰੇ ਬੰਦ ਦੀ ਖਲਾਸੀ ਨਹੀਂ ਹੋਣੀ ਬੰਦ ਕਿਆ ਸਰੀਰ ਨੂੰ ਖਤਮ ਨਹੀਂ ਹੋਣਾ ਤੂੰ ਹੋਰ ਆਖ ਨਾ ਸਕਿਆ ਕੋਈ ਜੇ ਤੈਨੂੰ ਕੋਈ ਕਵੇ ਵੀ ਮੈਂ ਤੇਰੀ ਮੁਕਤੀ ਕਰਾ ਦੂੰਗਾ ਕੋਈ ਨਹੀਂ ਕਰਾ ਸਕਦਾ ਜੇ ਕੋ ਖਾਇਕ ਆਖਣ ਪਾਏ ਅਤੇ ਜੇ ਫਿਰ ਵੀ ਕੋਈ ਦਾਅਵਾ ਕਰਦਾ ਵੀ ਤੂੰ ਮੇਰੇ ਡੇਰੇ 'ਤੇ ਝਾੜੂ ਦੇ ਮੇਰੀ ਦਰਸ਼ਨ ਕਰਿਆ ਕਰ ਮੈਂ ਤੈਨੂੰ ਉਤਾਰ ਦੂੰਗਾ ਉਹ ਜਾਣੇ ਜਿੱਤੀਆਂ ਮੂੰਹ ਖਾਏ ਕਹਿੰਦੇ ਉਹ ਫਿਰ ਦਰਗਾਹ ਵਿੱਚ ਜਾਂ ਤਾਂ ਧਰਮਰਾਜ ਜਾਣਦਾ ਜਾਂ ਰੱਬ ਜਾਣਦਾ ਜਿੰਨੀਆਂ ਜੁੱਤੀਆਂ ਉਹਦੇ ਮੂੰਹ 'ਤੇ ਪੈਣੀਆਂ ਜੇ ਕੋਈ ਦਾਅਵਾ ਕਰਦਾ ਵੀ ਮੈਂ ਤੈਨੂੰ ਪਾਰ ਕੱਢ ਦੂੰਗਾ ਨਹੀਂ ਇੱਕ ਹੀ ਦਾਅਵਾ ਕਰੋ ਇੱਕ ਹੀ ਭੇਤ ਦਿਓ ਵੀ ਗੁਰਮੁਖੋ ਸ਼ਬਦ ਦਾ ਅਭਿਆਸ ਕਰਕੇ ਨਾਮ ਦੀ ਪ੍ਰਾਪਤੀ ਕਰ ਲਓ ਨਾਮ ਤੁਹਾਨੂੰ ਕੱਢ ਲੂਗਾ ਜੇ ਮੈਂ ਕਹਾਂ ਵੀ ਮੇਰੇ ਡੇਰੇ ਦੇ ਉੱਤੇ ਤੁਸੀਂ ਲਾਈਟਾਂ ਲਵਾ ਦਿਉ ਉੱਥੇ ਆ ਕੇ ਝਾੜੂ ਮਾਰੋ ਘਰ ਭਾਵੇਂ ਮਾਰੋ ਨਾ ਤੁਸੀਂ ਮੁਕਤ ਹੋ ਜਾਓਗੇ ਇਹ ਭਰਮ ਦੇ ਵਿੱਚ ਫੈਲਾਉਣ ਦੀਆਂ ਗੱਲਾਂ ਚਾਰ ਮੱਸਿਆ ਸੁੱਖ ਕੇ ਪੰਜ ਪੁੰਨਿਆ ਸੁੱਖ ਕੇ ਦਸਵੀਆਂ 'ਤੇ ਜਾ ਕੇ ਦੁਨਿਆਵੀ ਕੰਮ ਤਾਂ ਬੇਸ਼ੱਕ ਸਾਡਾ ਬਣ ਜੇ ਮੁਕਤੀ ਹੋ ਜੂ ਨਹੀਂ ਹੁੰਦੀ ਉਹੀ ਭੇਡ ਚਾਲ ਆ ਇੱਕ ਜਾਮੇ ਵਿੱਚ ਆਏ ਇਹੀ ਕਰਮ ਕੀਤੇ ਸਵਾਸਾਂ ਦਾ ਧਨ ਖਤਮ ਹੋਇਆ ਗਾਹਾਂ ਚਲੇ ਗਏ ਫਿਰ ਗਾਹਾਂ ਕਰਨ ਲੱਗੇ ਜਦੋਂ ਪਸ਼ੂਆਂ ਦੇ ਵਿੱਚ ਚਲੇ ਗਏ ਉੱਥੇ ਵੀ ਮਾਂ ਬਾਪ ਮਿਲਦੇ ਨੇ ਉੱਥੇ ਵੀ ਬੱਚੇ ਮਿਲਦੇ ਨੇ ਉਹਨਾਂ ਦਾ ਵੀ ਗਰਭ ਹੈ ਉੱਥੇ ਵੀ ਖਾਣ ਪੀਣ ਨੂੰ ਮਿਲ ਜਾਂਦਾ ਪਸ਼ੂਆਂ ਦਾ ਵੀ ਪਸ਼ੂਆਂ ਨਾਲ ਪਿਆਰ ਪੈ ਜਾਂਦਾ ਪਸ਼ੂਆਂ ਦਾ ਮਾਲਕ ਨਾਲ ਵੀ ਪੈ ਜਾਂਦਾ ਫਿਰ ਗਾਹਾਂ ਜਾਨਵਰਾਂ ਦੀ ਉਹਨਾਂ ਵਿੱਚ ਚਲੇ ਗਏ ਪੰਛੀਆਂ ਚਲੇ ਗਏ ਉੱਥੇ ਵੀ ਪਰਿਵਾਰ ਮਿਲ ਗਿਆ ਉੱਥੇ ਮਾਂ ਬਾਪ ਮਿਲ ਗਏ ਬੱਚੇ ਮਿਲ ਗਏ ਅਤੇ ਮਹਾਰਾਜ ਕਹਿੰਦੇ ਇਹ ਮਾਂ ਬਾਪ ਜਿਹਨਾਂ ਦੇ ਪਿੱਛੇ ਤੈਂ ਸਾਰਾ ਜੀਵਨ ਉਜਾੜ ਦਿੰਦਾ ਆਪਦਾ ਇਹ ਬੱਚੇ ਇਹ ਮੋਹ ਇਹ ਤਾਂ ਹਰ ਜਾਮੇ 'ਚ ਮਿਲਦੇ ਹੈ ਉਹਨਾਂ ਨੇ ਕਿਹਾ ਕਤੰਚ ਮਾਤਾ ਕਤੰਚ ਪਿਤਾ ਕਹਿੰਦਾ ਝੂਠੀ ਮਾਂ ਹੈ ਝੂਠਾ ਪਿਓ ਹੈ ਇਹਨਾਂ ਪਿੱਛੇ ਕਿਉਂ ਉਜੜਦਾ ਤੈਂ ਮਾਤ ਪਿਤਾ ਬਨਤਾ ਸੁੱਤ ਬੰਧਪ ਇਸ਼ਟ ਮੀਤ ਅਰ ਭਾਈ ਪੂਰਵ ਜਨਮ ਕੇ ਮਿਲੇ ਸੰਜੋਗੀ ਇਹ ਤਾਂ ਤੈਨੂੰ ਤਾਂ ਦਿੱਤਾ ਹੈ ਤੇਰਾ ਸਵਾਸਾਂ ਦਾ ਟਾਈਮ ਜਿਹੜਾ ਹੈ ਕੱਟਣਾ ਸੌਖਾ ਹੋ ਜਾਵੇ ਨਾਲੇ ਆਪਸ ਵਿੱਚ ਅਭਿਆਸ ਕਰੀ ਜਾਓ ਇੱਕ ਦੂਜੇ ਨਾਲ ਰਲ ਮਿਲ ਕੇ ਖਾਈ ਜਾਓ ਖਵਾਈ ਜਾਓ ਔਰ ਯਾਦ ਰੱਖੋ ਤੁਸੀਂ ਸਗੇ ਨਹੀਂ ਹੈਗੇ ਇੱਕ ਦੂਜੇ ਦੇ ਸਿਮਨ ਕਰੋ ਲਾਹਾ ਲਓ ਜਦੋਂ ਸਵਾਸਾਂ ਦਾ ਧਨ ਜਿੰਦਾ ਪਹਿਲਾਂ ਪੂਰਾ ਹੋ ਗਿਆ ਚੱਲ ਪਈ ਦੂਜਾ ਅਰਦਾਸ ਕਰੇ ਸਿਮਨ ਕਰੇ ਦੂਜਾ ਨਿਕਲ ਗਿਆ ਤੀਜਾ ਨਿਕਲ ਗਿਆ ਵਾਪਸ ਜਾਓ ਇਹ ਤਾਂ ਇੱਕ ਖੇਡ ਬਣਾਇਆ ਤੁਹਾਡਾ ਹੋਰ ਕੁਛ ਨਹੀਂ
ਤੁਸੀਂ ਕਹਿਤਾ ਮੇਰੇ ਸੱਕੇ ਆ ਮੇਰੇ ਪਰਾਏ ਆ, ਫਿਰ ਉਹਨਾਂ ਦੇ ਨਾਲ ਦੁਬਧਾ ਪਾ ਲਈ, ਫਿਰ ਧੜੇ ਬਣ ਗਏ, ਫਿਰ ਰਿਸ਼ਤੇਦਾਰੀਆਂ 'ਚ ਧੜੇ ਬਣ ਗਏ, ਜੋ ਉਹਦੇ ਨਾਲ ਬੋਲੂ ਮੇਰੇ ਨਾਲ ਨਾ ਬੋਲੂਗਾ, ਜੋ ਮੇਰੇ ਨਾਲ ਬੋਲੂ ਉਹਦੇ ਨਾਲ ਨਾ ਬੋਲੂਗਾ, ਤੁਸੀਂ ਤਾਂ ਇਹ ਖੇਡਾਂ ਕਰਨ ਲੱਗ ਗਏ। ਤਾਂ ਹੀ ਉੱਜੜ ਗਏ, ਤਾਂ ਹੀ ਅੱਜ ਸਿੱਖੀ ਜਿਹੜੀ ਹੈ ਧੜਿਆਂ ਦੇ ਵਿੱਚ ਵੰਡੀ ਗਈ, ਪਰਿਵਾਰਾਂ ਕਰਕੇ ਵੀ ਧੜਿਆਂ 'ਚ ਵੰਡੇ ਗਏ, ਜੇ ਉੱਪਰ ਗੁਰਦੁਆਰੇ ਨੇ ਕਮੇਟੀਆਂ ਨੇ ਉਹਨਾਂ 'ਚ ਵੀ ਧੜੇ ਆ ਗਏ, ਜੇ ਬਾਬੇ ਡੇਰੇ ਨੇ ਉਹਨਾਂ 'ਚ ਵੀ ਧੜੇ ਆ ਗਏ, ਔਰ ਇਕੱਠੇ ਕਿੱਥੇ ਹੋਵਾਂਗੇ? ਪ੍ਰਾਣੀ ਇੱਕੋ ਨਾਮ ਤੇ ਆਵੋ, ਜਦ ਜਿੰਨੀ ਦੇਰ ਤੱਕ ਆਪਾਂ ਸਾਰੇ ਰਲ ਕੇ ਨਾਮ ਨਹੀਂ ਨਾ ਜਪਦੇ, ਨਾਮ ਜਪ ਕੇ ਅੰਦਰ ਦੀ ਖੋਜ ਨਹੀਂ ਕਰਦੇ ਵੀ ਆਪਾਂ ਆਏ ਕਿੱਥੋਂ ਆ, ਭੇਜਣ ਵਾਲਾ ਇੱਕ ਆ ਉਹਦੇ ਵਿੱਚ ਵਾਪਸ ਜਾਣਾ ਅਤੇ ਮਾਣਸ ਜਾਮਾ ਵੀ ਤਾਂ ਹੀ ਮਿਲਿਆ, ਉਹਨਾਂ ਕੀ ਇੱਥੇ ਖੇਡਣਾ, ਉਹਨਾਂ ਕੀ ਇੱਥੇ ਕਮਾਉਣਾ, ਉਹਨਾਂ ਕੀ ਵਿਚਾਰ ਕਰੋ ਇੱਕ ਦੂਜੇ ਦੇ ਨਾਲ ਵੀ ਜਿਹਦੇ ਨਾਲ ਮਨ ਨੂੰ ਮੈਲ ਨਾ ਲੱਗੇ। ਆਪਾਂ ਸਵਾਸਾਂ ਦਾ ਧੰਨ ਪੂਰਾ ਵੀ ਕਰਕੇ ਮੁੜ ਕੇ ਵੀ ਜ਼ਿਆਦਾ ਇੱਥੇ ਗੱਲਾਂ ਬਾਤਾਂ ਕਰਾਂਗੇ, ਮਨ ਨੂੰ ਮੈਲ ਚੜੂਗੀ, ਮੈਲ ਚੜ ਜੂਗੀ, ਫਿਰ ਵਿਚਾਰ ਆਉਣਗੇ, ਫਿਰ ਇੱਕ ਦੂਜੇ ਦੀ ਦੁਬਧਾ ਕਰਾਂਗੇ, ਫਿਰ ਵਾਪਸ ਕਿਵੇਂ ਜਾਓਗੇ? ਧਿਆਨ ਤਾਂ ਇੱਕ ਦੂਜੇ 'ਚ ਰਹਿ ਜੂਗਾ, ਉਹਨਾਂ ਕੁ ਗੱਲਬਾਤ ਕਰੋ, ਉਨੀ ਕੁ ਇੱਥੇ ਵਰਤੋ, ਉਹਨਾਂ ਕੁ ਖੇਡੋ, ਉਹਨਾਂ ਕੁ ਖਾਓ, ਵੀ ਜਿਹੜਾ ਪਿਆਰ ਸ਼ਬਦ ਦੇ ਨਾਲ ਬਣਿਆ ਰਹੇ, ਫਿਰ ਆਪਾਂ ਵਾਪਸ ਚਲੇ ਜਾਈਏ। ਠੀਕ ਹੈ ਨਾ ਜੀ? ਜਦੋਂ ਆਪਾਂ ਇੱਥੇ ਰਹਿਣਾ ਨਹੀਂ ਜਾਂ ਰਹਿਣਾ ਨਾ ਹੀ ਐਤ ਜੱਗ, ਤਾਂ ਕਾਇਤ ਗਰਭ ਹੰਡੀਆ, ਫਿਰ ਕਾਹਦੀ ਹੋਮ ਹੈ, ਕਿਆ ਕਾਹਦਾ ਹੰਕਾਰ ਆ? ਉਹਨਾਂ ਕੁ ਰਹਿ ਲਾ, ਉਹਨਾਂ ਕੁ ਖਾ ਪੀ ਲਾ, ਉਹਨਾਂ ਕੁ ਜੋੜ ਲਾ, ਦੂਜਿਆਂ ਨੂੰ ਵੀ ਦੱਸ ਦੇ, ਤੈਨੂੰ ਵੀ ਰੱਬ ਨੇ ਦਿੱਤਾ, ਤੇਰੇ ਬੱਚਿਆਂ ਨੂੰ ਵੀ ਰੱਬ ਨੇ ਦੇਣਾ। ਸਾਡੇ ਮਾਂ ਬਾਪ ਦਾਦੇ ਦਾਦੀਆਂ ਜਿਹੜੇ ਵੱਡੇ ਬਜ਼ੁਰਗ ਚਲੇ ਗਿਆ, ਉਹਨਾਂ ਦੇ ਜਾਣ ਤੋਂ ਪਿੱਛੋਂ ਕਿਹੜਾ ਆਪਣੀ ਰੋਟੀ ਰੁਕ ਗਈ? ਉਹਨਾਂ ਦੇ ਜਾਣ ਤੋਂ ਪਿੱਛੋਂ ਕਿਹੜਾ ਜ਼ਮੀਨਾਂ ਆਪਣੀਆਂ ਆਕਾਸ਼ 'ਚ ਚੜ੍ਹ ਗਈਆਂ? ਉੱਥੇ ਹੀ ਆ ਸਾਰਾ। ਇਹ ਤਾਂ ਇੱਕ ਭਰੋਸਾ ਸੀਗਾ ਵੀ ਮਾਂ ਬਾਪ ਬੈਠੇ ਆ, ਚਲੋ ਜਦੋਂ ਉਹ ਚੱਲ ਗਏ ਆਪਣੇ 'ਤੇ ਆ ਗਈ, ਆਪਾਂ ਚੱਲ ਜਾਂਗੇ ਇਹਨਾਂ 'ਤੇ ਆ ਜਾਣੀਆਂ। ਬਾ ਇੰਨੀ ਖੇਡ ਆ, ਚਲਾਉਣ ਵਾਲਾ ਚਲਾਈ ਜਾਂਦਾ, ਖਿਡਾਉਣ ਵਾਲਾ ਖਿਡਾਈ ਜਾਂਦਾ। ਸਾਡੇ ਵਹਿਮ ਖਤਮ ਕਰ ਲਓ, ਉਹ ਵਹਿਮ ਖਤਮ ਹੋਣਾ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕਿ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਸਭ ਦਾ ਅਭਿਆਸ ਕਰੋ, ਤੁਹਾਨੂੰ ਪਤਾ ਲੱਗੇਗਾ ਤੁਹਾਡੇ ਦੁਸ਼ਮਣ ਕੌਣ ਨੇ, ਜਿਹੜੇ ਤੁਹਾਨੂੰ ਆਪਸ 'ਚ ਉਲਝਾਉਂਦੇ ਸੀ, ਜਿਹੜੇ ਤੁਹਾਨੂੰ ਤ੍ਰਿਸ਼ਨਾ ਦਿੰਦੇ ਸੀ। ਜਦੋਂ ਸਿਮਰਨ ਕਰੀਏ, ਫਿਰ ਦੁਸ਼ਮਣ ਸਾਹਮਣੇ ਆ ਜਾਂਦੇ ਆ ਵੀ ਹੁਣ ਇਹ ਨਿਕਲਣ ਲੱਗਾ, ਬੜੇ ਚਿਰਾਂ ਦਾ ਸਾਡੇ ਵੱਸ ਆਇਆ ਹੋਇਆ ਸੀ, ਅਸੀਂ ਇਹਨੂੰ ਜੂਨਾਂ 'ਚ ਪਾ ਰਹੇ ਸੀ, ਕਦੇ ਪਸ਼ੂਆਂ ਦੀ ਜੂਨਾਂ 'ਚ ਲੈ ਜਾਂਦੇ, ਕਦੇ ਮਾਨਸ ਜਾਮੇ 'ਚ ਲੈ ਜਾਂਦੇ, ਉੱਥੋਂ ਹਰਾ ਕੇ ਫਿਰ ਜੂਨਾਂ 'ਚ ਲੈ, ਵੀ ਹੁਣ ਨਿਕਲਣ ਲੱਗਾ, ਕਿਉਂਕਿ ਉਹ ਗੁਰਮੰਤਰ ਕਰੂ, ਕਿਵੇਂ ਕੂੜਾ ਤੁੱਟੈ ਪਾਲ, ਕੂੜ ਦੀ ਪਾਲ ਤੋੜੂਗਾ, ਅੱਗੋਂ ਨਾਮ ਚੱਲੂ ਰਾਸ ਆਊ ਮੁਕਤ ਹੋਊਗਾ। ਉਹ ਕਹਿੰਦੇ ਮਾਰੋ ਜ਼ੋਰ, ਹੁਣ ਜਿੰਨਾ ਜ਼ੋਰ ਮਾਰ ਸਕਦੇ ਇਹਨੂੰ ਨਿਕਲਣ ਨਹੀਂ ਦੇਣਾ। ਫਿਰ ਉੱਥੇ ਹਉਮੈ ਕ੍ਰੋਧ ਦੁਬਧਾ ਜੋ ਸਾਡੇ ਨੈਗੇਟਿਵ ਪੁਆਇੰਟ ਆ ਉਹ ਸਾਹਮਣੇ ਆ ਜਾਂਦੇ, ਜਦੋਂ ਅਭਿਆਸ ਕਰਨ ਲੱਗਦੇ ਨਾ ਸਾਹਮਣੇ ਆ ਜਾਂਦੇ ਆ। ਇੱਧਰੋਂ ਮਨ ਆ ਗਿਆ, ਉੱਧਰੋਂ ਫੁਰਨੇ ਆ ਗਏ, ਜਿਨ੍ਹਾਂ ਨੇ ਸਾਨੂੰ ਅੱਜ ਤੱਕ ਬਲੇਟਿਆ ਸੀਗਾ, ਮਾਇਆ ਸਾਹਮਣੇ ਆ ਗਈ। ਅਤੇ ਫਿਰ ਮਹਾਰਾਜ ਕਹਿੰਦੇ ਹੁਣ ਪੱਕਾ ਰਹੀ, ਖੇਤ ਜੋ ਮੰਡਿਓ ਸੂਰਮਾ ਅਬ ਜੂਝਣ ਕੋ ਦਾਓ, ਸਮਾਂ ਆ ਗਿਆ। ਪਹਿਲਾਂ ਤੈਨੂੰ ਕਿਸੇ ਨੇ ਦੱਸਿਆ ਸੀ ਵੀ ਲੜਨਾ, ਸੰਗਤ ਵਿੱਚ ਬੁਲਾ ਕੇ ਗੱਲ ਕਹਿੰਦੇ, ਦੇਖੀ ਹੁਣ ਸਮਾਂ ਆ ਗਿਆ। ਇਹੀ ਸੋਚ ਚਾਰ ਯੁੱਗਾਂ ਦਾ ਹੁਣ ਨਿਬੇੜਾ ਕਰਨਾ, ਅੱਜ ਹੀ ਕਰਨਾ, ਇਸੇ ਟਾਈਮ ਕਰਨਾ, ਅੱਜ ਸੰਗਤ 'ਚ ਕਰਕੇ ਜਾਣਾ ਨਿਬੇੜਾ। ਸੰਗਤ 'ਚ ਜਦੋਂ ਕਬੀਰ ਸਾਹਿਬ ਨੇ ਕਿਹਾ ਨਾ ਹੁਣ ਸਮਾਂ ਸੰਭਾਲ ਲਿਓ, ਤੁਹਾਨੂੰ ਕਿਸੇ ਨੇ ਕਿਹਾ ਵੀ ਨਾਮ ਜਪੋ, ਜਪਾਇਆ, ਦੱਸਿਆ, ਕਬੀਰ ਸਾਹਿਬ ਕਹਿੰਦੇ ਅੱਜ ਅਸੀਂ ਤੁਹਾਨੂੰ ਦੱਸਦੇ ਪਏ, ਕਬੀਰ ਸਾਹਿਬ ਕਹਿੰਦੇ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ, ਲੈ ਬੋਲੋ ਜਪਾਉਂਦੇ ਹਾਂ, ਆਓ ਸ਼ਬਦ ਦਾ ਜਹਾਜ਼ ਬਣਾਓ। ਪੰਜਵੇਂ ਪਾਤਸ਼ਾਹ ਕਹਿੰਦੇ ਆ ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਆ ਜਾਓ ਸਾਰੀਆਂ ਸੁਰਤੀਆਂ ਮਿਲ ਕੇ ਕਹਿੰਦੇ ਆਓ ਸ਼ਬਦ ਦਾ ਅਭਿਆਸ ਕਰੀਏ, ਅਤੇ ਬੇਨਤੀ ਕਰੀਏ ਸਤਿਗੁਰ ਜੀ ਸਾਨੂੰ ਪ੍ਰਵਾਨ ਕਰ ਲਓ, ਸਾਡੇ 'ਚ ਐਬ ਬਹੁਤ ਨੇ, ਕੋਈ ਨਸ਼ਿਆਂ 'ਚ ਪਿਆ ਹੋਇਆ, ਕੋਈ ਵਿਕਾਰਾਂ ਦੇ ਵਿੱਚ ਪਿਆ ਹੋਇਆ, ਕੋਈ ਕਾਮ ਦੇ ਵਿੱਚ ਪਿਆ ਹੋਇਆ, ਨਿਕਲਣ ਨਹੀਂ ਦਿੰਦੇ। ਪਾਂਚ ਪੱਚੀਸ ਮੋਹ ਮਦ ਮਤਸਰ, ਆਡੀ ਪ੍ਰਬਲ ਮਾਇਆ, ਜਨ ਗਰੀਬ ਕੋ ਜ਼ੋਰ ਨਾ ਚੱਲਾ, ਕਹਾਂ ਕਰੂ ਰਗੜਾਇਆ। ਇਹ ਪੰਜ, ਪੰਜਾਂ ਤੋਂ ਪੱਚੀ ਹੋ ਜਾਂਦੇ ਆ, ਇਹ ਬੜੀ ਵੱਡੀ ਮਾਇਆ ਹੈ, ਮੇਰੇ ਗਰੀਬ ਦਾ ਜ਼ੋਰ ਨਹੀਂ ਚੱਲਦਾ, ਇਹ ਸੱਚੇ ਪਾਤਸ਼ਾਹ ਮੈਂ ਕਰਾਂ ਕੀ? ਕਿਸੇ ਦਾ ਦਿਲ ਥੋੜ੍ਹਾ ਨਾ ਕਰਦਾ ਨਸ਼ਾ ਕਰਨ ਲਈ, ਪਹਿਲਾਂ ਸ਼ੌਂਕ ਸ਼ੌਂਕ 'ਚ ਕਰ ਲੈਂਦੇ ਨੇ, ਫਿਰ ਸ਼ਾਮ ਨੂੰ ਜਦੋਂ ਟਾਈਮ ਜਾਂਦਾ ਕਹਿੰਦਾ ਚੱਲ ਬਈ ਕਰੀਏ, ਫਿਰ ਕੰਟਰੋਲ ਨਹੀਂ ਹੁੰਦਾ, ਕਹਿੰਦਾ ਜੀ ਪਤਾ ਨਹੀਂ ਜੀ ਕੀ ਹੋ ਗਿਆ, ਮੈਂ ਦਿਲ ਤਾਂ ਬਹੁਤ ਕਰਦਾ ਨਸ਼ਾ ਛੱਡ ਦਈਏ, ਪਰ ਛੱਡਿਆ ਨਹੀਂ ਜਾਂਦਾ। ਉਹ ਕਾਬੂ ਕਰ ਲਿਆ, ਕਿਵੇਂ ਕਾਬੂ ਕੀਤਾ? ਕਹਿੰਦੇ ਜਾਲ ਵਿਸਤਾ, ਜਾਲ ਵਿਸਾਰ ਚੋਗ ਵਿਸਥਾਰੀ, ਪੰਖੀ ਜੋ ਭਾਵਤ ਹੈ, ਜਿਵੇਂ ਕਿਸੇ ਕਬੂਤਰ ਨੂੰ ਫੜਨਾ ਹੁੰਦਾ ਨਾ, ਦਸ ਦਾਣੇ ਤਾਂ ਸ਼ਿਕਾਰੀ ਆਪ ਪਾਸੋਂ ਪਾ ਦਿੰਦਾ ਫਰੀ ਦੇ, ਕਬੂਤਰ ਦੇ ਦਾ ਵੀ ਦਾਣੇ ਪਏ ਆ, ਇੱਕ ਦਾਣਾ ਚੁੱਗਦਾ ਦੂਜਾ ਚੁੱਗਦਾ,
ਖੱਬੇ ਸੱਜੇ ਦੇਖਦਾ, ਤੀਜਾ ਚੁੱਕਦਾ ਖੱਬੇ ਸੱਜੇ ਦੇਖਦਾ, ਕਹਿੰਦਾ ਫਰੀ ਦੇ ਹੀ ਆ। ਜਦੋਂ ਖੱਬੇ ਸੱਜਣਾ ਦੇਖਣਾ ਹਟ ਗਿਆ, ਦਾਣਾ ਚੁੱਕਿਆ, ਫਿਰ ਗਾਹਾਂ ਫਿਰ ਗਾਹਾਂ ਫਿਰ ਗਾਹਾਂ, ਉੱਡਣ ਲੱਗਦਾ, ਉੱਤੇ ਜਾਲ ਪੈ ਜਾਂਦਾ। ਠੀਕ ਹੈ ਨਾ। ਪਿੰਡ ਦੇ ਵਿੱਚ ਜਿਹੜੇ ਅਮਲੀ ਹੁੰਦੇ ਆ ਨਾ, ਉਹਨਾਂ ਨੂੰ ਪਤਾ ਵੀ ਅਸੀਂ ਨਸ਼ਾ ਖਾਂਦੇ ਹਾਂ, ਨਾਲ ਦੋ ਚਾਰ ਹੋਰ ਸੰਗੀ ਸਾਥੀ ਜੋੜੀਏ ਵੀ ਨਸ਼ਾ ਲਿਆਉਣਾ ਸੌਖਾ ਹੋ ਜੂ, ਮਿਲ ਵੰਡ ਕੇ ਖਾ ਲਿਆ ਕਰਾਂਗੇ। ਉਹਨਾਂ ਜਦੋਂ ਨਸ਼ਾ ਲਾਉਣਾ ਹੁੰਦਾ, ਕੁਛ ਦਿਨ ਉਹ ਫਰੀ ਖਵਾਉਂਦੇ ਆ, ਫਰੀ ਪਿਆਉਣਗੇ ਫਰੀ ਖਵਾਉਣਗੇ। ਜਦੋਂ ਦੇਖਿਆ ਵੀ ਹੁਣ ਲੈ ਵੀ ਹੁਣ ਸੈੱਟ ਜਿਹਾ ਹੋ ਗਿਆ ਵੀ ਹੁਣ ਹੱਲਦਾ ਨਹੀਂ, ਉਹਨੂੰ ਕਹਿੰਦਾ ਵੀ ਆਪਦੀ ਲੈ, ਹੁਣ ਤਾਂ ਮੈਂ ਤੈਨੂੰ ਕਿੰਨੇ ਦਿਨ ਖਵਾਊਂਗਾ। ਅਗਲਾ ਕਹਿੰਦਾ ਵੀ ਯਾਰ ਕਈ ਦਿਨ ਤਾਂ ਅਮਲੀ ਨੇ ਬੜੀ ਕਿਰਪਾ ਕੀਤੀ ਹੈ, ਹੁਣ ਤਾਂ ਕਹਿੰਦਾ ਆਪਦੀ ਲਿਆ ਲੱਗ ਗਿਆ। ਇਸੇ ਤਰ੍ਹਾਂ ਕਾਲ ਹੈ, ਕੁਛ ਦਿਨ ਤਾਂ ਤੁਹਾਡੀ ਵਡਿਆਈ ਕਰਾਓ, ਤੁਹਾਨੂੰ ਕਾਮ ਦੇ ਦੂ, ਤੁਹਾਡੇ ਔਗਣਾਂ ਨੂੰ ਪਤਾ ਨਹੀਂ ਲੱਗਣ ਦਿੰਦਾ, ਤੁਸੀਂ ਪਾਪ ਵੀ ਕਰੋਗੇ ਨਾ, ਪਰਦਾ ਪਾ ਦੂ, ਤੁਸੀਂ ਕਹੋਗੇ ਮੇਰੇ ਵਰਗਾ ਤਾਂ ਸਿਆਣਾ ਹੈ ਨਹੀਂ, ਆਪਾਂ ਤਾਂ ਐਸੀ ਕੰਮ ਕਰਦੇ ਹਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਵਿੱਚੋਂ ਵਿੱਚ ਹੀ ਪਾਪ ਕਰਾਊ ਤੁਹਾਡੇ ਤੋਂ, ਪਤਾ ਨਹੀਂ ਲੱਗਣ ਦਿੰਦਾ, ਤੁਹਾਨੂੰ ਵਡਿਆਈ ਦੇ ਦੂ, ਤੁਹਾਡੇ ਚਾਰ ਜੀ ਤੁਹਾਨੂੰ ਕਹਿਣਗੇ ਵੀ ਵਾਹ ਪ੍ਰਧਾਨ ਜੀ ਸਰਪੰਚ ਸਾਹਿਬ ਬਹੁਤ, ਮੈਂ ਕਹਿੰਦਾ ਜੀ ਤੁਹਾਡੀ ਤੁਹਾਡੀ ਅਗਵਾਈ 'ਚ ਤਾਂ ਪਿੰਡ ਇੰਨਾ ਸੁਖੀ ਹੈ ਨਾ, ਪ੍ਰਧਾਨ ਜੀ ਤੁਹਾਡੇ ਤਾਂ ਹਲਕਾ ਇੰਨਾ ਸੁਖੀ ਕੀਤਾ ਪਿਆ ਨਾ, ਆਪਾਂ ਵਡਿਆਈ 'ਚ ਆ ਗਏ ਵੀ ਇਹ ਗੱਲ ਤਾਂ ਠੀਕ ਆ, ਆਪਣੇ ਜਿਹੜੀ ਕੌਣ ਚਲਾ ਸਕਦਾ, ਅੱਜ ਤੱਕ ਕਿਸੇ ਨੇ ਨਹੀਂ ਚਲਾਈ ਜੋ ਮੈਂ ਚਲਾਤੀ। ਬਸ ਜਦੋਂ ਪ੍ਰਧਾਨ ਜੀ ਗੇਟ 'ਚ ਆ ਗਏ, ਉਹ ਤੋਂ ਬਾਅਦ ਬਸ ਫਿਰ ਫਸਾ ਲੈਂਦਾ, ਥੋੜ੍ਹੇ ਦਿਨ ਨਸ਼ਾ ਕਰਾਊ, ਨਸ਼ੇ ਦਾ ਆਨੰਦ ਬਹੁਤ ਆਊ। ਵੀ ਯਾਰ ਲੋਕ ਤਾਂ ਉਹੀ ਕਹਿੰਦੇ, ਨਸ਼ੇ ਨੂੰ ਨਿੰਦਦੇ ਆ ਵੀ ਨਸ਼ੇ ਵਰਗਾ ਤਾਂ ਆਨੰਦ ਹੀ ਨਹੀਂ, ਨੀਂਦ ਬਹੁਤ ਸੋਹਣੀ ਆਉਂਦੀ, ਭੁੱਖ ਬਹੁਤ ਲੱਗਦੀ ਆ, ਬੰਦਾ ਸਟ੍ਰੈਸ ਫਰੀ ਹੁੰਦਾ। ਜਦੋਂ ਕਰ ਗਿਆ ਬਾ ਫਿਰ ਕਹਿੰਦਾ ਹੁਣ ਆ ਗਿਆ ਕਾਬੂ 'ਚ, ਉਹ ਨਸ਼ਾ ਖਤਮ ਕਰ ਦਿੰਦਾ, ਫਿਰ ਛੱਡਿਆ ਨਹੀਂ ਜਾਂਦਾ, ਲੈ ਫਿਰ ਸਾਰੀ ਉਮਰ ਨਾਲੇ ਤਾਂ ਨਸ਼ਾ ਦੇਈ ਵੀ ਜਾਂਦਾ, ਨਾਲੇ ਉਹਨੂੰ ਝੋਰਾ ਕਰਾਈ ਜਾਂਦਾ ਵੀ ਪਤਾ ਨਹੀਂ ਮਿਲੂ ਕਿ ਨਾ ਮਿਲੂ, ਪਤਾ ਨਹੀਂ ਸੜਕਾਂ ਬੰਦ ਹੋ ਗਈਆਂ, ਕਰੋਨਾ ਹੋ ਗਿਆ, ਪੁਲਿਸ ਨਾ ਫੜ ਲਿਆ, ਨਾਲੇ ਤਾਂ ਉਹਨੂੰ ਡਰ ਦੇਈ ਜਾਂਦਾ, ਨਾਲੇ ਨਸ਼ਾ ਦੇਈ ਜਾਂਦਾ, ਫਸਾ ਲੈਂਦਾ ਮਨ ਨੂੰ। ਹੁਣ ਸੰਗਤ ਵਿੱਚ ਆ ਕੇ ਸਾਰੇ ਔਗਣ ਛਡਾਉਣੇ ਹੈ, ਨਸ਼ਾ ਵੀ ਛਡਾਉਣਾ, ਜੋ ਮਨ 'ਚ ਵਿਕਾਰ ਡਰ ਪੈ ਗਏ ਉਹ ਵੀ ਛਡਾਉਣੇ ਆ। ਕਹਿੰਦੇ ਸਾਰਾ ਹੀ ਗੁਰਮੰਤਰ ਕਰ ਦੂ ਤੁਹਾਡਾ, ਸਾਰਾ ਕੰਮ ਕਰ ਦੂ ਗੁਰਮੰਤਰ, ਜੇ ਤੁਸੀਂ ਵਿਸ਼ਵਾਸ ਰੱਖ ਲਿਆ ਵਾਹਿਗੁਰੂ ਗੁਰਮੰਤਰ 'ਤੇ ਵਿਸ਼ਵਾਸ ਰੱਖ ਲਿਆ ਨਾ, ਲੈ ਮਹਾਰਾਜ ਗੁਰਬਾਣੀ ਕਹਿੰਦੇ ਦਾਅਵਾ ਕਰਦੇ ਹਾਂ ਤੁਹਾਡਾ ਨਸ਼ਾ ਵੀ ਛੁੱਟ ਜੂ, ਤੁਹਾਡਾ ਸਾਰਾ ਕੁਝ ਹੋ ਜੂ, ਇੱਥੋਂ ਤੁਹਾਨੂੰ ਜੀਵਨ ਮੁਕਤ ਵੀ ਕਰ ਦਾਂਗੇ, ਕਹਿੰਦੇ ਅੰਮ੍ਰਿਤ ਰਸ ਦੇ ਕੇ ਭਗਤ ਬਣਾ ਦਾਂਗੇ ਤੁਹਾਨੂੰ। ਕੌਡੇ ਰਾਕਸ਼ਸ ਨੂੰ ਬਣਾਇਆ, ਸੱਜਣ ਠੱਗ ਨੂੰ ਬਣਾਇਆ, ਕੌਡਾ ਰਾਕਸ਼ਸ ਤਾਂ ਆਪਣੇ ਤੋਂ ਕਿਤੇ ਵੱਡਾ ਪਾਪੀ ਸੀ, ਉਹ ਤਾਂ ਬੰਦੇ ਹੀ ਤੜਕੇ ਖਾ ਜਾਂਦਾ ਹੁੰਦਾ ਸੀਗਾ, ਗੁਰੂ ਨਾਨਕ ਦੇਵ ਨੇ ਉਹਨੂੰ ਭਗਤ ਬਣਾ ਤਾ। ਆਪਣੇ ਤਾਂ ਪਾਪ ਕੋਈ ਮਾੜੇ ਮੋਟੇ ਘੱਟ ਹੋਣਗੇ, ਜਿਹੜਾ ਬਾਲਮੀਕ ਸੀਗਾ ਉਹ ਜਾਂਦੇ ਆਉਂਦੇ ਨੂੰ ਛੱਡਦਾ ਨਹੀਂ ਸੀ ਹੁੰਦਾ, ਡਾਕੇ ਮਾਰਦਾ ਸੀਗਾ, ਲੁੱਟ ਲੈਂਦਾ ਹੁੰਦਾ ਸੀ, ਉਹਨੂੰ ਕੱਢ ਕੇ ਲੈ ਗਏ। ਜਿਹੜਾ ਸਧਨਾ ਜੀ ਸੀਗੇ, ਉਹਨਾਂ ਦਾ ਸਾਰੀ ਉਮਰ ਕੰਮ ਸੀਗਾ, ਬੱਕਰੇ ਵੱਢ ਕੇ ਮਾਸ ਵੇਚਦੇ ਹੁੰਦੇ ਸੀਗੇ, ਉਹਨਾਂ ਨੂੰ ਮੁਕਤ ਕਰਤਾ। ਜਿਹੜਾ ਸੈਣ ਨਾਈ ਸੀਗਾ, ਉਹ ਸਾਰਿਆਂ ਦੀ ਹਜਾਮਤ ਕਰਦਾ ਸੀਗਾ, ਕਿਸੇ ਦੀ ਮਾਲਿਸ਼ ਕਰਦਾ ਸੀਗਾ, ਉਹਨੂੰ ਮੁਕਤ ਕਰਤਾ। ਵਿਸ਼ਵਾਸ ਰੱਖ ਲਿਆ ਗੁਰਮੰਤਰ 'ਤੇ, ਵਿਸ਼ਵਾਸ ਰੱਖ ਕੇ ਬੇਨਤੀ ਕਰੋ, ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ, ਆਪਣਾ ਕੀ ਆ ਆਪੇ ਮੰਨ, ਆਪੇ ਮੰਨਦਾ। ਸਾਨੂੰ ਜਦੋਂ ਅੰਦਰੋਂ ਨਾਮ ਦੇਤਾ, ਅਨਹਦ ਧੁਨ ਸੁਣਾਈ ਦੇਣ ਲੱਗ ਗਈ, ਅੰਮ੍ਰਿਤ ਰਸ ਆਉਣ ਲੱਗ ਗਿਆ, ਅਤੇ ਸਮਝੋ ਫਿਰ ਸਾਡਾ ਖਲਾਸੀ ਹੋ ਗਈ, ਬੰਦ ਖਲਾਸੀ ਪਾਉਣਾ ਹੋਏ। ਆਓ ਫਿਰ ਆਪਾਂ ਹੁਣ ਪੰਜਿਆਂ ਨਾਲ ਕਰੀਏ ਯੁੱਧ, ਜਿਹੜੇ ਵਿਚਾਰ ਸਾਨੂੰ ਘਰ ਵਿੱਚ ਬੈਠਣ ਨਹੀਂ ਦਿੰਦੇ, ਸਾਡਾ ਟਿਕਾਓ ਨਹੀਂ ਬਣਨ ਦਿੰਦੇ। ਅੱਜ ਤੱਕ ਇਹਨਾਂ ਨੇ ਸਾਨੂੰ ਭਰਾਵਾਂ ਭਰਾਵਾਂ ਦੇ ਵਿੱਚ ਆਪਸ 'ਚ ਲੜਾਇਆ, ਪਿੰਡ ਵਿੱਚ ਲੜਾਇਆ, ਅੰਦਰੋਂ ਵਿਚਾਰ ਦਿੱਤੇ, ਕ੍ਰੋਧ ਦਿੱਤਾ, ਕੰਟਰੋਲ ਨਹੀਂ ਹੋਇਆ, ਕਾਮ ਵਿੱਚ ਫਸਾ ਲਿਆ ਕਦੇ ਕਿਤੇ। ਆਓ ਆਪਾਂ ਗੁਰਮੰਤਰ ਨਾਲ ਯੁੱਧ ਕਰੀਏ। ਅੱਖਾਂ ਬੰਦ ਕਰਕੇ, ਸਭ ਤੋਂ ਵੱਡੀ ਰੁਕਾਵਟ ਹੁੰਦੀ ਹੈ ਲੋਕ ਲੱਜਾ, ਵੀ ਆਪਾਂ ਅਭਿਆਸ ਤਾਂ ਨਹੀਂ ਕਰਦੇ, ਪਤਾ ਨਹੀਂ ਮੇਰੇ ਨਾਲ ਦੇ ਮੈਨੂੰ ਕੀ ਕਹਿਣਗੇ, ਪਿੰਡ ਵਾਲੇ ਮੈਨੂੰ ਕੀ ਕਹਿਣਗੇ। ਦੂਜੀ ਰੁਕਾਵਟ ਹੁੰਦੀ ਹੈ ਹਉਮੈ, ਵੀ ਮੇਰੇ 'ਚ ਤਾਂ ਗਿਆਨ ਬਹੁਤ ਆ, ਮੈਨੂੰ ਤਾਂ ਕਰਨ ਦੀ ਲੋੜ ਹੈ ਨਹੀਂ। ਇਹ ਦੋਨੋਂ ਚੀਜ਼ਾਂ ਛੱਡ ਗਏ, ਇਹ ਨਹੀਂ ਸੋਚਣਾ ਵੀ ਕੋਈ ਕੀ ਕਹੂਗਾ, ਇਹ ਨਾ ਸੋਚੋ ਵੀ ਮੈਂ ਬਹੁਤ ਵੱਡਾ ਗਿਆਨੀ ਹਾਂ, ਮੈਨੂੰ ਨਾਮ ਜਪਣ ਦੀ ਲੋੜ ਨਹੀਂ। ਨਾਮ ਜਪਣ ਦੀ ਲੋੜ ਗਿਆਨੀਆਂ ਨੂੰ ਵੀ ਆ, ਅਗਿਆਨੀਆਂ ਨੂੰ ਵੀ ਆ। ਆਓ ਨਿੱਤਰ ਬੰਦ ਕਰਕੇ ਗੁਰਮੰਤਰ ਦਾ ਅਭਿਆਸ ਉੱਚੀ ਆਵਾਜ਼ ਦੇ ਵਿੱਚ, ਕਬੀਰ ਸਾਹਿਬ ਦੇ ਕਹਿਣ ਤਰ੍ਹਾਂ, ਖੇਤ ਜੋ ਮੰਡਿਓ ਸੂਰਮਾ ਅਬ ਜੂਜਣ ਕੋ ਦਾਓ, ਸੂਰਾ ਸੋ ਪਹਿਚਾਨੀਆਂ, ਜੋ ਲਰਾ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰਾ ਕਬੂ ਨਾ ਛੱਡੇ ਖੇਤ। ਸੋ ਆਓ ਸਾਰੇ ਨਗਰ ਨਿਵਾਸੀ ਸੰਗਤ ਰਲ ਮਿਲ ਕੇ ਗੁਰਮੰਤਰ ਦਾ ਸਹਾਰਾ ਲਈਏ, ਅਤੇ ਸਾਡੀ ਵੀ ਚਾਰ ਯੁਗਾਂ ਦੀ ਸੱਚੇ ਪਾਤਸ਼ਾਹ ਟੁੱਟੀ ਹੋਈ ਗੰਢ ਲਓ, ਜੋ ਬੇਦਾਵੇ ਤੁਹਾਨੂੰ ਲਿਖੇ ਹੈ, ਜੋ ਤੁਹਾਡੇ ਉੱਪਰ ਬੇਵਿਸ਼ਵਾਸੀਆਂ ਕੀਤੀਆਂ ਨੇ, ਸੱਚੇ ਪਾਤਸ਼ਾਹ ਮਾਫ਼ ਕਰ ਦਿਓ, ਸਾਨੂੰ ਵੀ ਅੰਮ੍ਰਿਤ ਰਸ ਦੇ ਦਿਓ ਜੀ, ਸਾਨੂੰ ਵੀ ਉਹ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇ ਦਿਓ, ਜਿਹੜਾ ਦੇਹੀ ਦੇ ਵਿੱਚ ਅੰਦਰ ਹੈ, ਸਾਡੇ 'ਤੇ ਵੀ ਕਰ ਦਿਓ ਕਿਰਪਾ। ਇਹ ਬੇਨਤੀ ਰੂਪ ਵਿੱਚ ਆਓ ਆਪਾਂ ਸਿਮਰਨ ਕਰੀਏ। ਅੱਖਾਂ ਬੰਦ ਕਰਕੇ
सारे गुरमुख प्यारियां ने बीबिया ने भाइयों ने भैणों ने सब ने बोल के उची आवाज करना जी आओ करिए शुरू वाह गुरु वाह गुरु वाह गुरु वाह गुरु वाह गुरु वाह गुरु गुरु वाह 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 सारे बोल बोल के करो वाहेगुरु शर्माना नहीं किसी ने लोग लज्जा संग शर्म तो उपर उठ के करो अखा बंद करके वाह गुरु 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 Ah!
Roof, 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 roof
ਬਿਲਕੁਲ ਸਹਿਜ ਹੋ ਜਾਓ, ਅੱਖਾਂ ਬੰਦ ਰੱਖੋ ਸਾਰੇ।
जी का खालसा। ये हुंदा गुरमंत्र द्वारा युद्ध करना। आपां इन्नी उच्ची उच्ची अभ्यास किया, तेज तेज किया, तां कि साडे रोमां दे विच एक बार शब्द की ताकत वस जाए। गुरबाणी कहती है, जेता समुद्र सागर नीर भरिया तेते उगण हमारे। अपना रोम रोम मलीन है, मन का तन का रोम रोम पापा दे विच मलीन होया होया, बहुत ज़्यादा मैला होया होया, विचार अंदर वसे हुए है, अग्ञानता पाप अज तक बहुत आप देखिए आपके जीवन झाती मार के किन्ने क चंगे कर्म किए, आप कि नाम जपया, वह मैल ही है सारी अंदर। फिर वह मैल न साफ करन दा तरीका दसिया, जह प्रसाद तुझ को ना पहुँचै मन सास सास सिमरो प्रभ ऊचे। उच्ची वाच अभ्यास करो कट्ठे हो गए। हुण आपां दुनियावी माया दे जदों कार्ज हुंदे ने उच्ची उच्ची गीत ला के आपां नचदे हाँ गाउंदे हाँ, वह मैल ही है ना सारी। तो गुरु का नाम देखो लैंदे आपां नूं संग आउंदी है, वार वार कहण दे बावजूद आपां जपदे नहीं, आपां शरमाउंदे हाँ, लोक लज्जा आउंदी, हौमे आउंदी है। क्यों? क्योंकि अग्ञानता की मैल अंदर है, गुरु के पारों माया संग शर्म महसूस कराउंदी है। तो संगत में बैठ के हुण सारे गुरमुख ने, कोई गुरसिख है, कोई संत अवस्था का है, कोई हजे नवा है, कोई पुराना है, जो अभ्यास किया तो गुरु का ही नाम जपया, जिहड़ा आपां नूं गुरु नानक ने उन्हें दिता है। तो पंज प्यारे भी कहिंदे भी वाहिगुरु जपना। तो तरीका किहड़ा लाया? उच्ची सिमरन का। गुरु ग्रंथ साहिब विच बहुत जुगतियां ने उच्ची अभ्यास करन दीआं, वक्रियां मध्यम दीआं, वक्रियां सहज दीआं, वक्रियां अंतरगत दीआं वक्रियां। आपां उच्ची लाई क्योंकि पहली स्टेज है बहुते गुरमुखां। फिर सहज करते करते देखो भी अपना शरीर बिल्कुल फुल वर्गा हो गया। क्यों? एक बारी पाप जिहड़े है संगत विच आके पाप साढ़े तो पिछे हट के छड़ के मन लो, नाम की ताकत लाई और इन्ना जपया कि रोम दे रोमा दे विचों दी कढ़ता एक बारी पार बोल बोल के। क्योंकि उन्होंने कहा ना, पुरजा पुरजा कट मरै, भी शरीर की फिक्र ना करी, कितने नाम जपण वेले विन के रख दे एक बारी। सारे देखो विचार भज गए, उवें घेरा मारी रखते आ सारा दिन, पासे नहीं हटते। देखो गुरमंत्र का अभ्यास किया, सारे ने रल के भज गए दूर, शब्द सुने तो दूरों भागे, पंज भज गए, मन साफ हो गया। हुण जदों सहज हो गया फिर बिल्कुल अंतर्गत जाके समाध विच बैठ जाना, एकाग्रता च बैठना है, शरीर नूं ढिला छड के जिवें सिमन करके सहज च बैठोगे थोनों ऐ लगू भी शरीर च हो के भी तुसी है नहीं, मस्था मस्तक भी ढिला, मथा ढिला हो गया, अखां ढिलियां, शरीर ढिला, ज्ञान इंद्रिय नौ दरवाजे ढिले हो गए, तो कला ध्यान रह गया। उन्हूं की कहिंदे, सगल द्वार को छाड़ के गहियो तुहारो द्वार। सारे द्वारे छड़ते शरीर दे, सहज दे द्वारे ते चलिया गया। हुण जदों बैठोगे फिर इत्थे बैठण ते पंजां ने कोशिश करनी आ भी इह गाहां ना जावे, भी युद्ध करके विचारां तों तां पासे हट गया, शरीर तों भी उपर उठ गया, सानू विचार देने दे लई इत्थे सहज च बैठे नूं विचार देने की कोशिश करनगे। जे लगदा कि विचार आउंदा, जे नहीं आउंदा तां बैठे रहो आनंद च, अखा बंद मुख उपर आनंद च, शरीर हिलाउणा सहज। जे विचार आउंदा थोड़ा सिमन कर लैणा, नहीं तां आनंद आउगा बैठे रहो। फिर इन्हां कन्नां दे अंदरले पासों तुहानूं आवाज़ शुरू होएगी नाम दी, जिहड़ी ब्रह्मंड च चल रही है, अनहद नाम की आवाज़ चलू अंदर लगातार। जेडे को गुरमुख नाम जपते आ बाणी पढ़ते आ, हो सकता उन्होंने अंदर चल भी रही होगी, उन्होंने पता नहीं अग्ञानता बस कई बार, क्योंकि गल नहीं ना हुई यदि कदे। फिर एक तिखी जी आवाज़ चलती है, थोनू पता लग गया कि अंदर को आवाज़ चलती है। उत्थे जो चलती है उत्थे फिर थोड़ा थोड़ा सिमन करना, वाह गुरु वाह गुरु, अंदरों सुन
ਉਹ ਚੱਲਦੇ ਚੱਲਦੇ ਉਹਦੇ ਨਾਲ ਹੋਰ ਵੀ ਵਾਜੇ, ਪੰਚ ਸ਼ਬਦ ਹੋਰ ਵਾਜਾਂ ਚੱਲਣਗੀਆਂ। ਅੰਦਰ ਦੇਹੀ ਸਹਿਜ ਆ, ਅੰਦਰਲੇ ਪਾਸੇ ਹੋਰ ਕਦੇ ਘੁੰਗਰੂ, ਕਦੇ ਤਬਲਾ, ਕਦੇ ਕੋਈ, ਕਦੇ ਕੋਈ। ਉੱਥੇ ਜਦੋਂ ਫਿਰ ਤੁਹਾਡਾ ਅਭਿਆਸ ਬਣੂਗਾ ਹੌਲੀ ਹੌਲੀ ਹੌਲੀ, ਸਰੀਰ ਨੂੰ ਸਹਿਜ ਕੀਤਾ, ਅੰਦਰੋਂ ਆਵਾਜ਼ਾਂ ਆਈਆਂ, ਆਵਾਜ਼ਾਂ ਨੂੰ ਸੁਣਦੇ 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 ਆਹ ਦੇਹੀ ਭੁੱਲ ਜੂ, ਅੰਦਰ ਜਾ ਕੇ ਜਿੱਥੇ ਲਗਾਤਾਰ ਅਨਹਦ ਆਵਾਜ਼ ਬੜੀ ਉੱਚੀ ਉੱਚੀ, ਜਿਵੇਂ ਆਪਾਂ ਦੇਹੀ ਨੂੰ ਭੁੱਲ ਜਾਂਦੇ ਹਾਂ, ਸੁਪਨੇ 'ਚ ਚਲਿਆ ਜਾਂਦਾ ਮਨ, ਸੁਪਨਾ ਦੇਖੀ ਜਾਂਦਾ ਨਾ, ਸੁਪਨੇ 'ਚ ਦੇਖੀ ਜਾਂਦਾ, ਚਾਨਣ ਦੇਖਦਾ, ਸਾਰਾ ਲੋਕ ਦੇਖਦੇ ਆ, ਗੱਲਾਂ ਵੀ ਕਰਦਾ, ਦੇਹੀ ਭੁੱਲੀ ਹੁੰਦੀ ਆ, ਉਹ ਭਵਜਲ ਹੈ। ਪਰ ਇਸੇ ਤਰ੍ਹਾਂ ਜਦੋਂ ਨਾਮ ਨੂੰ ਸੁਣਦੇ ਸੁਣਦੇ ਜਾਓਗੇ, ਦੇਹੀ ਭੁੱਲ ਜੂ, ਅੰਦਰ ਆਵਾਜ਼ਾਂ ਚੱਲਣੀਆਂ ਪੂਰੀਆਂ। ਮੂੰਦ ਲਈਏ ਦਰਵਾਜ਼ੇ ਬਾਜੀਲੇ ਅਨਹਦ ਬਾਜੇ, ਉੱਥੇ ਫਿਰ ਤੁਹਾਡਾ ਆਇਆ ਪ੍ਰਵਾਨ ਹੋ ਗਿਆ, ਜਿਵੇਂ ਆਵਾਜ਼ਾਂ ਚੱਲਣੀਆਂ, ਮੁੱਖ 'ਚ ਅੰਮ੍ਰਿਤ ਆਉਣਾ, ਕੁਛ ਵੀ ਨਹੀਂ, ਦੇਹੀ 'ਚ ਹੀ ਸਾਰੀ ਖੇਡ ਪ੍ਰਗਟ ਹੋ ਗਈ, ਦੇਹੀ 'ਚ ਹੀ ਗੁਰਦੁਆਰਾ ਪ੍ਰਗਟ ਹੋ ਗਿਆ। ਅਸੀਂ ਅੱਜ ਤੱਕ ਬਾਹਰ ਲੱਭਦੇ ਸੀ, ਕਦੇ ਗੁਰਦੁਆਰੇ, ਕਦੇ ਮੰਦਰ, ਕਦੇ ਕਿਸੇ ਨੂੰ ਪੁੱਛਣਾ, ਕਦੇ ਗਿਆਨ ਵਿੱਚ ਜਾਣਾ, ਕਦੇ ਜਦੋਂ ਖੋਜਤ ਖੋਜਤ ਹਰ ਰਸ ਪਾਇਆ, ਜਦੋਂ ਖੋਜਦਿਆਂ ਖੋਜਦਿਆਂ ਅੰਦਰ ਹੋਏ, ਸਾਰਾ ਦੇਹੀ 'ਚ ਹੀ ਸੀ। ਹੁਣ ਕਹਿ ਤਾਂ ਦਿੰਦੇ ਆ ਦੇਹੀ 'ਚ ਹੈ, ਪਰ ਖੋਜਣਾ ਕਿਵੇਂ? ਗੁਰਮੰਤਰ ਨਾਲ ਜਦੋਂ ਅੰਤਰਗਤ ਜਾ ਕੇ ਸਹਿਜ 'ਚ ਬੈਠੇ, ਸਾਰਾ ਖਜ਼ਾਨਾ ਚੱਲ ਰਿਹਾ ਸੀ, ਉਹਨੂੰ ਸੁਣਨਾ ਸ਼ੁਰੂ ਕੀਤਾ, ਸ਼ਬਦ ਸਤ ਸਤ ਪ੍ਰਭ ਬਖਤਾ, ਸੁਰਤ ਸਤ ਸਤ ਜਸ ਸੁਣਤਾ। ਉਹਨੂੰ ਜਦੋਂ ਸੁਰਤੀ ਸੁਣਦੀ ਹੈ, ਖੇੜੇ 'ਚ ਆਉਂਦੀ ਹੈ, ਫਿਰ ਹੋਰ ਅਭਿਆਸ ਬਣਦਾ, ਤੁਰਦੇ ਫਿਰਦੇ ਵੀ ਸਿਮਰਨ ਕਰੀ ਜਾਓ, ਨਾਲ ਨਾਲ ਕਰਮ ਕਰੀ ਜਾਓ, ਹੋਰ ਅਭਿਆਸ ਬਣਿਆ। ਜਦੋਂ ਸਹਿਜ 'ਚ ਬੈਠੋਗੇ, ਫਿਰ ਉਹਨਾਂ ਨੂੰ ਨਿਸ਼ਾਨੀ ਦੱਸਦੀ ਆ, ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਨ ਤ੍ਰੈ ਭਵਨ ਧਣੀ, ਪੰਚ ਸ਼ਬਦ ਨਿਰਮਾਇਲ ਵਾਜੇ, ਢੁਲ ਕੇ ਚਵਰ ਸੰਕਣ ਵਾਜੇ। ਫਿਰ ਆ ਮਸਤਕ ਦੇ ਥੱਲੇ ਤੁਹਾਨੂੰ ਐਂ ਪ੍ਰਕਾਸ਼ ਦੀ ਜਿਵੇਂ ਝਿਲਮਿਲ ਹੁੰਦੀ ਹੈ, ਝਿਲਮਿਲ ਦੀਆਂ ਲਾਟਾਂ ਪੈਣ ਲੱਗ ਜਾਣੀਆਂ। ਜਦੋਂ ਇਹ ਅਵਸਥਾ ਸਿਮਰਨ ਕਰਕੇ ਹੌਲੀ ਹੌਲੀ ਪ੍ਰਗਟ ਹੋਣਗੀਆਂ, ਰਸ ਆਇਆ, ਸ਼ਬਦ ਚੱਲਿਆ, ਆਹ ਦੁਨਿਆਵੀ ਜਿਹੜੀ ਬਾਹਰਲੇ ਔਗਣ, ਨਸ਼ੇ ਆ, ਫਾਲਤੂ ਦੀਆਂ ਗੱਲਾਂ, ਦਵਦਾ ਇਹ ਸੰਕੋਚੀਆਂ ਜਾਣੀਆਂ, ਆਪੇ ਕ੍ਰੋਧ ਆਉਣਾ ਵੀ ਘੱਟ ਜੂ, ਕਾਮ ਦੇ ਵਿਚਾਰ ਆਉਣੇ ਘੱਟ ਜਾਣੇ ਆ, ਜਿਵੇਂ ਜਿਵੇਂ ਅੰਦਰੋਂ ਕਿਰਪਾ ਹੋਣੀ ਸ਼ਬਦ ਨਾਲ। ਜਿਹੜਾ ਸੰਗਤ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਦਿਲ ਹੀ ਸੰਗਤ ਕਰਨ ਨੂੰ ਕਰਿਆ ਕਰਨਾ, ਵੀ ਆਨੰਦ ਤਾਂ ਇੱਧਰ ਆ, ਅਸੀਂ ਤਾਂ ਬਾਹਰ ਲੱਭਦੇ ਫਿਰੇ, ਅਜੇ ਤੱਕ ਆਹ ਆਨੰਦ ਤਾਂ ਕਿਤੇ ਮਿਲ ਜਾਏ, ਮਿਲਦਾ ਹੀ ਨਹੀਂ ਗਾ। ਦੇਖੋ ਆਪਾਂ 2 ਘੰਟੇ ਦੇ ਕਰੀਬਨ ਹੋ ਗਿਆ ਆਪਾਂ ਸਿਮਰਨ ਕਰੀ ਜਾਂਦੇ ਹਾਂ, ਦੇਖੋ ਗੱਲਾਂ ਸੁਣ ਸੁਣ ਕੇ ਮਨ ਸਹਿਜ 'ਚ ਜਾਈ ਜਾਂਦਾ, ਸਰੀਰ ਹੌਲਾ ਹੋਈ ਜਾਂਦਾ, ਅਤੇ ਦੁਨਿਆਵੀ ਕਿਤੇ ਮਰਜ਼ੀ ਬੈਠ ਜਾਓ, ਵਿਆਹ 'ਚ ਬਹਿ ਜਾਓ, ਯਾਰਾਂ ਦੋਸਤਾਂ ਕੋਲ ਬਹਿ ਜਾਓ, ਉੱਥੇ ਤਾਂ ਗੱਲਾਂ ਸੁਣ ਸੁਣ ਕੇ ਹੋਰ ਹੀ ਮਨ ਮੈਲਿਆ ਹੋਈ ਜਾਊ, ਉੱਥੇ ਇੰਨਾ ਆਨੰਦ ਨਹੀਂ ਆਉਂਦਾ ਜਿੱਥੇ ਜਿੰਨਾ ਇੱਥੇ ਆਉਂਦਾ। ਫਿਰ ਜਿਹੜਾ ਗੁਰਮੁਖ ਸੰਗਤ ਵਿੱਚ ਬੈਠ ਕੇ ਇੱਕ ਵਾਰ ਆਇਆ ਆਨੰਦ ਆਇਆ, ਦੂਜੀ ਵਾਰ ਤੇ ਜੀਵਨ ਆਨੰਦ ਵੱਧਦਾ ਜਾਂਦਾ, ਅਤੇ ਕੀ ਕਹਿੰਦੇ ਸੱਚੇ ਨਾਮ ਕੀ ਲੱਗੇ ਭੂਖ, ਫਿਰ ਭੁੱਖ ਲੱਗਦੀ ਵੀ ਨਾਮ ਜਪੀਏ, ਜਦ ਗੁਰਮੁਖਾਂ ਕੋਲ ਬੈਠੀਏ, ਸੰਗਤ ਦੀਆਂ ਗੱਲਾਂ ਸੁਣਦੇ ਹਾਂ, ਇਹ ਤਾਂ ਬਥੇਰੀ ਉਮਰ ਸੁਣ ਲਈ ਆ। ਜਦੋਂ ਇਹ ਪਲਟਾ ਦੇ ਗਿਆ ਮਨ, ਸਮਝੋ ਕਿਰਪਾ ਹੋ, ਭੁੱਖ ਲੱਗਣ ਲੱਗ ਗਈ ਨਾ ਨਾਮ ਦੀ, ਸੱਚੇ ਨਾਮ ਕੀ ਲੱਗੇ ਭੂਖ, ਤਿੱਤ ਭੁੱਖ ਖਾਏ ਚੱਲੀਏ ਦੂਖ, ਫਿਰ ਬਸ ਉਹ ਭੁੱਖ ਨੂੰ ਪੂਰਾ ਕਰਨ ਲਈ ਨਾਮ ਜਪੂ, ਨਾਮ ਜਪੂ ਅਤੇ ਦੁੱਖ ਖਤਮ। ਮਨ ਉਲਟ ਗਿਆ, ਪਤਾ ਲੱਗ ਗਿਆ ਵੀ ਇੱਥੇ ਤਾਂ ਕੁਛ ਨਹੀਂ, ਨਾਮ ਦਾ ਸੁੱਖ ਸੀ ਅੱਜ ਤੱਕ ਪਤਾ ਨਹੀਂ ਲੱਗਿਆ। ਫਿਰ ਸਤਸੰਗਤ ਵਿੱਚ ਗਏ, ਉੱਥੇ ਸਾਨੂੰ ਗੁਰਸਿੱਖਾਂ ਨੇ ਭੇਤ ਦਿੱਤਾ, ਤਾਂ ਕਹਿੰਦੇ ਸਤਸੰਗਤ ਮਿਲੇ ਸੋ ਤਰਿਆ, ਤਰ ਗਏ, ਅਸੀਂ ਵੀ ਤਰ ਗਏ, ਨਹੀਂ ਤਾਂ ਪਹਿਲੋਂ ਰਸਕਸ ਦੇ ਵਿੱਚ ਹੀ ਲੱਭਦੇ ਫਿਰਦੇ ਸੀ ਆਪਦੇ ਆਨੰਦ। ਜਦੋਂ ਦੇ ਸੰਗਤ ਵਿੱਚ ਪਤਾ ਲੱਗਿਆ ਵੀ ਇਹ ਨਾਮ ਆ, ਸੱਚ ਆ, ਆਪਦੀ ਦੇਹੀ ਦੇ ਵਿੱਚ ਖੋਜ ਸ਼ੁਰੂ ਕਰ ਦਿੱਤੀ, ਅਤੇ ਦੇਹੀ ਦੇ ਵਿੱਚੋਂ ਹੀ ਮਤ ਵਿੱਚ ਰਤਨ ਜਵਾਹਰ ਮਾਣਕ, ਇਸ ਮਤ ਵਿੱਚੋਂ ਹੀ ਜਵਾਹਰ ਮਾਣਕ ਪ੍ਰਗਟ ਹੋਏ, ਕਿਵੇਂ ਜੇ ਗੁਰ ਕੀ ਇੱਕ ਸਿੱਖ ਸੁਣੀ। ਸਿੱਖ ਦਿੱਤੀ ਹੈ ਤੁਹਾਨੂੰ ਅੱਜ ਗੁਰੂ ਗ੍ਰੰਥ ਸਾਹਿਬ ਨੇ, ਕਿਹੜੀ? ਵਾਹਿਗੁਰੂ ਗੁਰਮੰਤਰ ਦੀ ਸਿੱਖ ਹੈ, ਬਸ ਇਸੇ ਨੂੰ ਮਨ 'ਚ ਵਸਾਈ ਜਾਏ। ਉਹ ਕਲਯੁੱਗ 'ਚ ਹੋਰ ਕੋਈ ਭਗਤੀ ਨਹੀਂ ਹੈਗੀ ਸ਼ਬਦ ਤੋਂ ਬਿਨਾਂ। ਆਪਾਂ ਸ਼ਬਦ ਗੁਰੂ ਦੇ ਸਿੱਖ ਹੈ, ਪਰ ਇਕੱਲਾ ਕਹਿਣ ਨਾਲ ਨਹੀਂ, ਵੀ ਤੁਰਦੇ ਫਿਰਦੇ ਜਪਿਆ ਵੀ ਕਰੋ। ਆਪਾਂ ਨੂੰ ਤਾਂ ਸੰਗ ਆ ਜਾਂਦੀ ਆ ਵੀ ਕੀ ਜਪਣਾ, ਪਰਿਵਾਰ ਕੀ ਕਹੂ, ਹੋਰ ਕੀ ਕਹੂ, ਆਪਦਾ ਜੀਵਨ ਵੱਖਰਾ ਕਰ ਲਓ ਇਹਨਾਂ ਤੋਂ, ਫਿਰ ਜਪਿਆ ਜਾਓ।
जे मनमुखां दे नाल ज्यादा रल के रहोगे थोनू लोक लज्जा आई जानी है, सियाण पाई जानी है, नाम नहीं जपया जाना। और सब तो वड्डी रुकावट जीवन दे विच मनमुख है। महाराज की बाणी च कहा, छाड़ मन हर विमुखन को संग, जेड़े हरी तो बेमुख ने मनमुखां दे नाल ज्यादा ना बैठिया कर। मनमुख कोई भी हो सकता, साढ़े परिवार च भी हो सकता, साढ़े रिश्तेदारी च हो सकता, साढ़ा यार दोस्त भी हो सकता। मनमुख वह होंगे जोड़ा यह जे बचन करता भी जिन्हों बचना सुन के आप रब तो रब के नाम तो दूर हो जाने, कमाई करने दिल नहीं करता। हुण तुसी दो घंटे टिकाओ बना के बैठे हो किसी मनमुख के कोल, हुण दो मिनट भी खड़ के उन्हें कहना छड्ड जा रहा, तू भी इन्हां कम्मां च पै गया, की फायदा है वाहगुरु वाहगुरू करन च। थोड़ी दो घंटिया की आ भगती आ लाहा, पता नहीं वह किहे जिहा बचन करे दो मिनटां खत्म कर दूगा, थोड़ा मन मुड़ गया। जिहड़ा इत्थों ज्ञान लिया भी किवें आए हैं, मन की है, किवें जूना दे विचों आए, किवें संजोग बनिया, किवें असीं जूना च जाने हैं, किवें साढ़े ते तरस होया, आपां सारी आपदे मन की कहानी की है, ना किसी की आपां साखी सुनाई है, ना इतिहास, ना किसी देही नाल थोनू जोड़िया, ना मैं किसी डेरे की उस्तत की है, मन की कहानी थोनू दसी है भी मन किवें बनिया, कित्थों चलिया, किवें जूना च गए, फिर तरस होया, फिर इत्थे आए, फिर अभ्यास किया, नाद किवें चलना, रस ये गल हुई है भी, ता कि तुसी हुण इहनू दृढ़ करो भी थोड़े अंदर भी ये चले, तो आप गुरु नानक दे सच्चे सिख बनीए, शब्द गुरु की पूजा करिए, किसी नू लोड़ नहीं मड़िया मसाणिया बारे भी आप विचार की है, आकारा बारे भी की है, भरम किवें दूर हो। पर मनमुखां दे कोल जो असी बैठ गए उन्होंने यह जे बचन दृढ़ कराने भी आप कहेंगे भी छड्ड परां की अभ्यास नहीं करना, साढ़े मन से मैल चढ़ाउणगे, साढ़ा धन लुट लैणगे। इस करके मनमुखा तो मनमुखा सेती दोस्ती माया का संबंध, जिचर पहनण खामने, तिचर रखण गंढ, जिन्ना चिर तक उन्होंने खाण पीण नूं देई जाऊंगे उन्नी देर तक तो तुहाडे नाल उह गंढ रखणगे, रिश्ता रखणगे, क्योंकि माया दे संबंध करके तुहाडे नाल दोस्ती है। जिन्ना चिर पैण पाण खाण नूं देई जाऊंगे, तिचर रखण गंढ, तो जिस दिन खाण पीण तो पैण खाण तो एक भी चीज़ उन्हें मंग ली तुसी ना करती तुहानू छड़ जूगा, ये उन्हां दी दोस्ती है। माया करके हैगी है भी जिदन उन्हां दा माया दा भाव, जिहड़े माया तो भाव आ पैसा हो गया, थोड़ियां जरूरतां सहूलतां, अज्ञानता दी दोस्ती है। तुसी घर दे विच इक छोटा मोटा कोई फंक्शन कर लो, आपदे एक रिश्तेदार खास जिन्हों समझने बुलायो ना, लै थोड़े नाल बोल जे तां कह दिओ भी तां मैनूं बुलाया सीगा, तां मैनूं भुला किवें दित्ता। माया दा संबंध ही है, होर की है। एक बार चंगा रिश्तेदार घर आ जाए उन्हूं सादी रोटी दे दिओ, पहलां उन्हूं चंगी दिंदे उन्हूं सादी दे के देखियो, एक बार वह कहूगा भी यार की गल, ये रिश्ता नहीं है। इत्थों तक साढ़े माँ बाप का रिश्ता भी साढ़े नाल जिहड़ा है ना, वह भी लौटदा है। माँ बाप भी बच्चों ता पालदा भी कल सानू खुआऊगा, साडा वडेपा सौखा हो जू, साना सहारा दऊ। तो जे बच्चा कमावे ना, बच्चा बड़ा हो गया, माँ बाप कहे भी कम कर, वह कम ना करेगा, मैं तो नहीं करता जी, मैं तो थोड़ा लाडना। जे बच्चे कह भी चल तू हूँ कमा के सानू खुआ, बच्चा आपकी मर्जी का जीवन जीव, वह माँ बाप भी वह बच्चे बेदखल कर देंगे भी जे तो साढ़े कम नहीं आना, तेनू कह नहीं पाया। माँ बाप का रिश्ता भी मतलब है, तो यही बच्चा। तो जे माँ बाप कहते हूँ तेरे ना जमीन नहीं लवाते, तो साड़ी सेवा करती खा पी लिया ठीक है, बच्चा माँ बाप को गाला कटेगा, तैं मेरा कहता माँ बाप की है, मतलब का रिश्ता है। माँ बाप का बच्चा तो ही मतलब है, बच्चों का माँ बाप का ही मतलब है, फिर कहते रिश्ते ने यह है बनन। जे मतलब पूरा ना हो उल्ट हो गया काम, नाले तो जीवन गवा जाते हैं, मतलब दे रिश्ते आ फिर किसी ने मिलना गलना भी नहीं। सो इस करके ये दुनियावी संबंधा तो उन्ना ही इन्हों वरतना चाहिए जिनी क लोड़ आ, कोई सगा नहीं, कोई पराया नहीं, आप सारे संजोगी हैं। गुरमंत्र का अभ्यास करके आपकी देही की साधना करके ये नाद का नाम का धन जोड़ा है प्राप्त कर लो। सो जिन्ना गुरमुखा ने समा दिता सी, दिता होया समा समाप्त है। आपने इस तरह जो गुरमंत्र की विधि सीखी है घरां विच जाके भी अभ्यास करना, और ऑनलाइन टैलीग्राम नाम की ऐप है,
जिस तरह व्हाट्सएप है, इस तरह टैलीग्राम नाम का सॉफ्टवेयर है, उन्दे ते अपनी एक घंटा सवेरे 5 to 6 और शाम नू 1.25 घंटा 7 to 8 ऑनलाइन सिमरन भी करवाया जाता। टैलीग्राम नाम की ऐप है, वो ऐप नू डाउनलोड करके तुसी प्रभ मिलने का चाओ टोहाणा, प्रभ मिलने का चाओ टोहाणा नाम सर्च कर लियो। यूट्यूब ते भी अपनियां कथा विचार, फेसबुक ते, इंस्टाग्राम ते, सारे पासे ऑनलाइन ये प्रभ मिलने का चाओ टोहाणा नाम तो पिया। और ऑनलाइन क्लास सवेरे 5 to 6 शामी 7 to 8 अभ्यास करवाया जाता है, ध्यान दियाँ जुगतियाँ तरीके दसे जाते हैं। सो आप सारे गुरमुखा ने लाहा लेना जी। सो आप सारे नगर निवासियों का इन्ना समा कढ़ण दे लई, विचारा सुनने दे लई बहुत बहुत धन्यवाद है। गुरद्वारा साहिब जी की प्रबंधक कमेटी का, संगत का, गुरमुखा ने जिन्होंने रल मिल के उपराला किया, और आप जी के नाल बचन सांझे करदे आ, गुरबाणी गुरु की विचार करदे, कुखर वाधा घाटा हो गया होवे, संगत गुरु बख्शन योग बख्श देना जी। वाहिगुरु जी का खालसा, वाहिगुरु जी की फतेह।